अस्सलाम वालेकुम, सत श्री अकाल। ते पहला तो तुसी साडे नंबर नोट करो ताकि जेडे चढ़ते पंजाब दे लोग ने जे साडी गलबात सुनन ते साडे नाल राबता करन। नंबर साडा जेडे पाकिस्तान चो राबता करना चाहते ने 03454771464, यही नंबर वट्सअप ते वे। ते जेडे भारत तो दोस्त राबता करना चाहते ने वह पहला 00923454771464 मोबाइल नंबर भी है ते वट्सअप नंबर भी है। ते बेसिकली ये जरा शुरू से रिकॉर्डिंग कर रहे हैं, बाद चे जरा सेकंड पार्ट है उहदे नाल असी मर्ज कर देंगे। जरा इंटरव्यू है बाबा रहमत दा प्रॉपर असा इंटरव्यू किया, क्योंकि अनप्लान इंटरव्यू सी, बाद चे सानू एहसास होया कि ये दोस्तां वास्ते फायदेमंद हो सकता है। ਤੇ ਇਹਨੂੰ ਅਸੀਂ ਜਿਹੜੀਆਂ ਕੁਛ ਕਮੀਆਂ ਰਹਿ ਗਈਆਂ ਨੇ। ਅੱਜ ਸਾਡੇ ਨਾਲ ਮੌਜੂਦ ਨੇ ਮੇਰੇ ਵਾਲਦ, ਮੇਰਾ ਨਾਮ ਮਲਕ ਹਮਾਦ ਹੈ ਅਤੇ ਮਲਕ ਆਦਲ ਸਾਹਿਬ, ਅਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਨੇ ਹਾਂ। ਅਤੇ ਉਮੀਦ ਹੈ ਕਿ ਤੁਹਾਨੂੰ ਸਾਡੀ ਕਾਫ਼ੀ ਅੱਛੀ ਲੱਗੇਗੀ। ਅਸਲਾਮੁਅਲੈਕਮ, ਕੀ ਹਾਲ ਹੈ ਜੀ ਤੁਹਾਡਾ? ਅਲਹਮਦੁਲਿਲਾ ਜੀ। ਮਲਕ ਆਦਲ ਸਾਹਿਬ, ਤੁਸੀਂ ਪਹਿਲਾਂ ਆਪਣੇ ਬਾਰੇ 'ਚ ਦੱਸੋ ਜੀ, ਕਦੋਂ ਦੀ ਪੈਦਾਇਸ਼ ਹੈ ਤੁਹਾਡੀ ਅਤੇ ਕਿਹੜਾ ਪਿੰਡ ਹੈ ਤੁਹਾਡਾ? ਮੇਰੀ ਪੈਦਾਇਸ਼ ਪੁੱਤਰ 1948 ਦੀ ਦੱਸਦੇ ਮੇਰੇ ਵਾਲਦੈਨ। ਅੱਛਾ, ਪਿੰਡ ਕਿਹੜਾ ਤੁਹਾਡਾ? ਪਿੰਡ ਗੁਨਾਊਰ, ਤਹਿਸੀਲ ਅੱਜ ਕੱਲ ਤੇ ਕਾਮੋ ਕੀ ਉਦੋਂ ਤਹਿਸੀਲ ਜ਼ਿਲ੍ਹਾ ਗੁਜਰਾਂਵਾਲਾ ਹੁੰਦਾ ਸੀ। ਅੱਛਾ, ਤਹਿਸੀਲ ਜ਼ਿਲ੍ਹਾ ਗੁਜਰਾਂਵਾਲਾ ਸੀ। ਤੁਹਾਨੂੰ ਥਾਣਾ ਕਿਹੜਾ ਲੱਗਦਾ ਸੀ ਉਦੋਂ? ਵਾਂਡੋ ਲੱਗਦਾ ਸੀ, ਬੜਾ ਮਸ਼ਹੂਰ ਥਾਣਾ ਸੀ ਉਹ। ਅੱਛਾ, ਤੇ ਜਿਹੜਾ ਪੋਸਟ ਆਫਿਸ ਜਿਹੜਾ ਡਾਕਖਾਨਾ ਉਹ ਕੋਈ ਖਾਸ ਗੁਨਾਊਰ ਹੀ ਸੀ? ਗੁਨਾਊਰ ਜਿਹੜਾ ਪਿੰਡ ਸੀ ਨਾ, ਇਹਦੇ ਇਰਦ ਗਿਰਦ ਜਿੰਨੇ ਪਿੰਡ ਸਨ 8-9, ਉਹ ਸਾਰਿਆਂ ਦੇ ਬੱਚੇ ਵੀ ਇੱਥੇ ਪੜ੍ਹਦੇ ਹੁੰਦੇ ਸਨ। ਅੱਛਾ, ਤੇ ਯੂਨੀਅਨ ਕੌਂਸਲ ਵੀ ਇੱਥੇ ਹੀ ਹੁੰਦੀ ਸੀ। ਅੱਛਾ, ਹਾਂਜੀ ਦੱਸੋ। ਇੱਥੇ ਬੜਾ ਵੱਡਾ ਗੁਰਦੁਆਰਾ ਹੁੰਦਾ ਸੀ ਸਿੱਖਾਂ ਦਾ, ਜਿਹਨੂੰ ਜੱਜ ਘਰ ਬਣਾਇਆ ਗਿਆ ਬਾਅਦ ਚ ਪਾਰਟੀਸ਼ਨ ਤੋਂ ਬਾਅਦ। ਅੱਛਾ, ਪਹਿਲਾਂ ਤੁਸੀਂ ਸਾਨੂੰ ਦੱਸੋ ਕਿ ਇਰਦ ਗਿਰਦ ਦੇ ਜਿਹੜੇ ਮੇਨ ਪਿੰਡ, ਵੱਡਾ ਪਿੰਡ ਸੀ ਇਹ ਗੁਨਾਊਰ? ਸਭ ਤੋਂ ਵੱਡਾ ਪਿੰਡ ਗੁਨਾਊਰ ਸੀ, ਇਹਦੇ ਨਾਲ ਸੀ ਕਾਜ਼ੀ ਕੋਟ, ਨਿਠਾ ਵਾਰੀ, ਫਿਰ ਤਮੋਲੀ, ਅੱਗੇ ਸਾਧੂ ਕਹਿਣ ਦਾ ਮੇਨ ਲਾਈਨ ਦੇ ਦੂਸਰੇ ਪਾਸੇ ਜਿਹੜੇ ਪਿੰਡ ਪਾਸੇ ਪੁਰਸ਼ਦੌਲਾ, ਹੰਝਾ ਵਾਲੀ, ਕਾਜ਼ੀ ਕੋਟ, ਜਾਤੀਆਂ ਵੀ ਇਧਰ ਕਰੀਬ ਹੀ ਸ਼ਮੀਰ, ਉਸ ਤੋਂ ਬਾਅਦ ਦੂਸਰੇ ਪਾਸੇ ਸ਼ਮੀਰ, ਸਹੀ ਢੋਲਨ, ਨੰਗਲ, ਦੁਨਾ ਸਿੰਘ ਤਕਰੀਬਨ ਆਖਰੀ ਹੱਦ ਸਾਡੀ ਪੈਂਦੇ ਸੀ। ਉਸ ਤੋਂ ਪਾਸੇ ਧੁੱਪ ਸੜੀ, ਮਿਆਂ, ਤੇ ਇਹ ਤਕਰੀਬਨ ਸਾਰੇ ਪਿੰਡ। ਉਧਰ ਟਪਿਆਲਾ ਪੈਂਦਾ ਸੀ ਦੂਸਰੇ ਪਾਸੇ, ਇਹ ਵੀ ਵੱਡਾ ਪਿੰਡ ਸੀ? ਉਹ ਵੀ ਵੱਡਾ ਪਿੰਡ ਸੀ ਟਪਿਆਲਾ। ਅੱਛਾ ਜੀ, ਇਹ ਜ਼ਬਰਦਸਤ ਹੋ ਗਿਆ। ਅੱਛਾ, ਸਾਨੂੰ ਇਹ ਦੱਸੋ ਕਿ ਤੁਸਾਂ ਵੀ ਆਪਣੇ ਵੱਡਿਆਂ ਕੋਲੋਂ ਕੁਛ ਗੱਲਾਂ ਸੁਣੀਆਂ ਹੋਣੀਆਂ ਨੇ। ਉਸ ਵਕਤ ਜਿਹੜੇ ਸਿੱਖ ਸਨ, ਜਦੋਂ ਵੰਡ ਹੋਈ ਏ, ਵਿਛੋੜੇ ਹੋਏ ਨੇ, ਉਜਾੜੇ ਪਏ ਨੇ, ਤੇ ਉਦੋਂ ਜਿਹੜੇ ਮਸ਼ਹੂਰ ਜਿਹੜੇ ਸਿੱਖ ਸਨ, ਉਹਨਾਂ ਦੇ ਔਲਾਦ ਜਿਹੜੇ, ਇਹ ਜਿਹੜੇ ਬੱਚੇ ਜਿਹੜੇ ਹੋਸ਼ ਸੰਭਾਲਣ ਵਾਲੇ ਬੱਚੇ ਹਨ, ਉਹਨਾਂ ਦੇ ਕੋਈ ਮੁਤਲਕ ਕੋਈ ਮਾਲੂਮਾਤ ਹੈ ਤੁਹਾਡੇ ਕੋਲ? ਤੇ ਉਹ ਦੱਸੋ ਜ਼ਰਾ। ਜੋ ਅਸਾਂ ਸੁਣਿਆ ਬਜ਼ੁਰਗਾਂ ਕੋਲੋਂ ਦੱਸਦੇ ਹਨ, ਇੱਥੇ ਜਿਹੜੇ ਮੇਨ ਬੰਦੇ ਸਾਡੇ ਏਰੀਏ ਸਨ, ਇੱਕ ਕਿਸੇ ਬੁੱਢਾ ਸਿੰਘ, ਅੱਛਾ, ਉਹਦੇ ਪੁੱਤਰ ਸਨ ਕੰਮਾ, ਧੰਨਾ, ਮਲੂਕਾ ਤੇ ਬੰਸੂ। ਅੱਛਾ, ਵਾਹ ਜੀ ਵਾਹ। ਇੱਕ ਸੀ ਖਜ਼ਾਨ ਸਿੰਘ, ਉਹ ਕਮੇਟੀ ਦਾ ਮੈਂਬਰ ਵੀ ਸੀ। ਅੱਛਾ, ਗੁਨਾਊਰ ਚ ਕਮੇਟੀ ਦਾ ਮੈਂਬਰ ਸੀ? ਅੱਛਾ, ਤੇ ਉਹਦੇ ਪੁੱਤਰ ਸਨ ਦੋ, ਬੰਸੂ ਤੇ ਦਲੀਪਾ, ਸਹੀ ਹੋ ਗਿਆ। ਤੇ ਉਸ ਤੋਂ ਬਾਅਦ ਦਿਆਲ ਸਿੰਘ ਸੀ ਇੱਕ, ਅੱਛਾ, ਉਹਦਾ ਪੁੱਤਰ ਸੀ ਅੱਛਰ। ਅੱਛਰ, ਤੇ ਇੱਕ ਹੋਰ ਸੀ ਫਕੀਰ ਸਿੰਘ, ਉਹਦੇ ਪੁੱਤਰ ਸਨ ਸ਼ਰਮਾ ਤੇ ਧੰਨਾ। ਇਹ ਯਾਨੀ ਕਿ ਇਸ ਪਿੰਡ ਦੇ ਘਰੂ ਬੰਦੇ ਹਨ, ਪਰਿਆ ਦੇ ਬੰਦੇ ਇਹਨਾਂ ਨੂੰ ਆਖਿਆ ਜਾਂਦਾ ਹੈ, ਜਿਹੜੇ ਸਾਨੂੰ ਮਾਲੂਮਤ ਇਹ ਨਹੀਂ, ਕਿਉਂਕਿ ਉਸ ਤੋਂ ਪਹਿਲਾਂ ਹੋ ਸਕਦਾ ਮਾਲੂਮਤ ਹੋਈ ਹੋਣ। ਸਹੀ ਹੈ, ਤੇ ਠੀਕ ਹੋ ਗਿਆ। ਬਾਕੀ ਜਿਹੜੇ ਇਹਨਾਂ ਦੇ, ਅੱਛਾ, ਉਸ ਟਾਈਮ ਜਿਹੜੀਆਂ ਵੱਡੀਆਂ ਜ਼ਾਤਾਂ ਜਿਹੜੀਆਂ ਪਿੰਡ ਦੀਆਂ ਹਨ, ਮੁਸਲਮਾਨ ਜ਼ਾਤਾਂ, ਉਹ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਘਰ ਵੱਡੇ ਕਿਹੜੀਆਂ ਜ਼ਾਤਾਂ ਸਨ? ਕਸ਼ਮੀਰੀ? ਮੈਂ ਤਾਂ ਜ਼ਿਆਦਾ ਕਸ਼ਮੀਰੀਆਂ ਨੂੰ ਦੱਸ ਸਕਦਾ ਵਾ। ਅੱਛਾ, ਤੇ ਕਸ਼ਮੀਰੀਆਂ ਚੋ ਮਲਕ ਅਨਾਇਤੁੱਲਾ ਸੀ। ਪਹਿਲਾਂ ਤਾਂ ਤੁਸੀਂ ਆਪਣੇ ਜਰਾ ਲੜੀ ਦੱਸੋ ਨਾ, ਤੁਸੀਂ ਮਲਕ ਆਦਲ ਸਾਹਿਬ, ਤੁਸੀਂ ਪਹਿਲਾਂ ਆਪਣੇ ਵਾਲਦ ਦੇ ਮੁਤਲਕ ਦੱਸੋ। ਮੇਰੇ ਵਾਲਦ ਸਾਹਿਬ ਸਨ ਗੁਲਾਮ ਅਹਿਮਦ ਮਲਕ, ਉਹਨਾਂ ਦੇ ਵਾਲਦ ਦੱਸਦੇ ਹੁੰਦੇ ਸਨ, ਉਹਨਾਂ ਦੇ ਵਾਲਦ ਦਾ ਨਾਮ ਸੀ ਗੁਲਾਮ ਨਬੀ। ਗੁਲਾਮ ਨਬੀ, ਇਹ ਪਾਰਟੀਸ਼ਨ ਤੋਂ ਪਹਿਲਾਂ ਇਹਨਾਂ ਦੀ ਵਫਾਤ ਹੋ ਜਾਂਦੀ ਹੈ, ਗੁਲਾਮ ਮੁਹੰਮਦ ਜਿਹੜੇ ਨੇ ਇਹ ਪਾਰਟੀਸ਼ਨ ਦੇ ਟਾਈਮ ਮੌਜੂਦ ਸਨ ਉਦੋਂ। ਹਾਂਜੀ ਹਾਂਜੀ, ਸਹੀ ਹੈ। ਤੇ ਦੱਸਦੇ ਹੁੰਦੇ ਨੇ ਬਕਾਇਦਾ ਕਿ ਉਹਨਾਂ ਦਾ ਦੋਸਤ ਸੀ ਇੱਕ ਸਿੱਖ, ਨਾਮ ਮੈਨੂੰ ਯਾਦ ਨਹੀਂ ਹੁਣ। ਅੱਛਾ, ਉਹ ਕਹਿੰਦੇ ਨੇ ਮੈਂ ਇੱਕ ਦਫਾ ਪਿੰਡੋਂ ਨਰਾਜ਼ ਹੋ ਕੇ ਚਲਾ ਗਿਆ, ਕਾਫੀ ਦਿਨਾਂ ਬਾਅਦ ਆਇਆ ਤੇ ਜਦੋਂ ਮੈਨੂੰ ਮਿਲਿਆ ਨਾ ਉਹ, ਤੇ ਉਹ ਤੇ ਬੜੀ ਮੁਹੱਬਤ ਨਾਲ ਮਿਲਿਆ, ਹੱਥ ਚ ਡੰਡਾ ਸੀ ਛੋਟਾ ਜਿਹਾ ਡੰਗਰ ਚਾਰਦੇ ਨੇ, ਤੇ ਉਹ ਡੰਡਾ ਉਹਨੇ ਸਮਝੋ ਮੇਰੀ ਵੱਖੀ ਖੁੱਬ ਗਿਆ ਸਾਰਾ। ਅੱਛਾ, ਮੈਨੂੰ ਬੜੀ ਦਰਦ ਹੋਈ, ਬਾਅਦ ਚਾਰਾ ਉਹ ਐਕਸਕਿਊਜ਼ ਹੀ ਕਰਦਾ ਰਿਹਾ,
لیکن ابو آتے میرے اکثر کے بڑے محبت والے لوگ یعنی کہ انہیں ناراضگی کا اظہار کیا کیوں غائب ہو گیا ہے ہاں یا ویسے محبت والے ملے اس دن بعد آیا جی ابو سن ان کے والدین فوت ہو گیا سن سڈے نانے نے ملک رمضان نے پالیا سی اور وہ بھی ماشاء اللہ ٹھیک ٹھاک چودہ چودہ بندے سن ملک رمضان دے والد کا نام سنیا جی کہ نتھا سنگھ نام دس دے انہوں کا ملک رمضان دے بھرا بھی سن کوئی میرے علم چ نہیں پتر وہ چونکہ کسی اور جگہ تو آئے سن اتنے اچھا ملک رمضان دے جڑے پتر نے وہ دسو کہڑے کہڑے ملک رمضان دا پتر سی اپنا محمد مالک فوت ہو گیا محمد فاضل وہ بھی فوت ہو گیا نور محمد وہ بھی فوت ہو گیا تے ملک منظور اجے زندہ ہے اچھا ادھے چ میرے خیال نا ملک منظور ہی جڑا ہے پارٹیشن تو بعد پیدا ہویا باقی شاید تین موجود سن جدوں پارٹیشن ہوئی نور محمد شاید بعد فوت ہویا مالک تے نہیں انہاں دی پیدائش تینا دی پارٹیشن تو پہلا دی ہے ملک منظور دی بعد دی پیدائش ہے لیکن جڑا سکول دے رجسٹر ویکھیا نا اچھا اوتھے جتھے سکھاں دے نام لکھے نا اچھا اوتھے ملک فضل مالک دا نام ویکھیا اوتھے آہا پہلی دوسری کلاس نا یہ مطلب ٹھیک ٹھاک ہو گیا اچھا ملک محمد علی سی ملک عنایت اللہ سی اچھا ملک محمد علی دے پتر سن ملک یوسف اچھا ملک اللہ دتا اچھا ملک صادق ملک صادق ٹھیک ہے ملک عنایت اللہ دے بیٹے سن ملک عبد الرحمان اچھا ملک اکرام ملک احمد اللہ اے انہاں دے تین ہو گئے نا ہاں جی تین سن عبد الرحمان اکرام تے احمد اللہ مظفر کدا ہے حاجی ابراہیم بھی کوئی دس دے نے حاجی ابراہیم جڑے نے بزرگ آدمی سن ماشاء اللہ اچھا انہاں دا بیٹا سی ایک ملک نذیر تے ایک ملک شیر اچھا تے اے فضل نانا فضل کدے ہن اے انہاں دا میرے علم چ نہیں شاید انہاں دے سکے بھرا تے نہیں سن تے اچھا انہاں دی لڑی ہور سی اچھا اچھا اے تو جی اساں انٹرویو باقاعدہ کیتا ہے اے دا رحمت ڈار دا رحمت ڈار دے والد دا نام کی دس سکدے تسی بدر دین بدردین تے انہاں دے جڑے بدردین دے منڈے نے انہاں دے نام دے رحمت ڈار ہی سی اچھا تے اس تو بعد عطا اللہ ثناء اللہ امان اللہ تے اسلم یا اسلامہ انہوں آندے سن تفیل تے چھوٹا سی انہاں دا اکرام تے ایک چھوٹا سی اپنا نعمت نعمت اے سارے بیٹھے ہیں صحیح ہو گیا یہ بٹا سی اپنا رحمت ڈار جہاں انٹرویو تسا کیتا ہے صحیح ہے صحیح ہے ٹھیک ہو گیا بابا رحمت ڈار صاحب دا انٹرویو کیتا ہے اودے وچ جسے دادا ابو دا لفظ استعمال ہویا ہے اودے تو مراد ساڈے دادا ابو یعنی کہ ملک عدل دے والد غلام محمد دا ذکر ہو رہا ہے جتھے او پردادے دا ذکر آندا ہے اوتھے اونوں راشا وی آندے سن اودے تو مراد غلام نبی انہاں دا وی ایک واقعہ سکھاں دے نال انہاں دسیا کہ او ایک واری کوئی مسئلہ ہویا سی او وی بڑا ایک یادگار جا ایک واقعہ ساڈے واسطے تے باقی ادھروں جدوں جڑے بابے نو بابا خان کہہ کے بلایا جا رہا ہے اودے تو مراد ہے یعنی کہ ملک عادل دا یعنی کہ ساڈا پڑنانا سمجھ لو ساڈے والدین دا جڑا نانا سی نا او ملک رمضان تے اونوں بابا خان آندے سن تے باقی جڑیاں چیزاں نے او تسی بابا رحمت دا تسی انٹرویو سنو گے تے چیزاں واضح ہو جان گیاں تے مقصد اے کہ اے تسی انٹرویو جے سنو تے گناور تو جڑے لوگ مائیگریٹ کر کے اوتھے گئے نے انڈیا دے چڑھ دے پنجاب چے تے انہاں دے بچے وغیرہ اج موجود ہون گے انہاں اپنے والدین کولوں جویں ساڈے والا سانوں اکثر کہانیاں سناندے نے تے انہاں وی سنیاں ہونیاں نے تے او انہاں نمبراں تے ساڈے نال رابطہ کرو پھر جڑے انہاں اپنے والدین کولوں انہاں دے گھراں دے بارے چ شیواں سنیاں نے تے اسی انہاں نوں ایتھوں ویڈیو بنا کے کلاں گے جڑے کوئی انہاں دے بابیاں دے انہاں نا اپنے والدین کو سنے ہونگے انہاں بابیاں دے متعلق سانوں دسو اسی جے اج او بابے زندہ نے تے کسے نال انہاں دی گل بات کراواں گے تے امید ہے کہ انہاں نوں بڑا اچھا لگے گا اج تے سوشل میڈیا دی وجہ تو چیزاں بڑی آسان ہو گئی نے کھوکھراں دے وچوں ملک رحمت سی ایک اچھا سر کٹ بندہ سی اوہ اچھا اوہ دا پتر سی اگوں نظر اچھا تے تفیل اچھا اے ملک کھوکھر اے وی یعنی کہ کھوکھر برادری سی صحیح ہے
ਸਹੀ ਹੈ। ਇਹ ਉਪਲਾ ਕਿਲਾ ਮਸ਼ਹੂਰ ਸੀ, ਉਧਰ ਰਹਿੰਦੇ ਹੁੰਦੇ ਹਨ। ਸਹੀ ਹੈ, ਸਾਡਾ ਜਿਹੜਾ ਕਸ਼ਮੀਰੀ ਸਭ ਥੱਲੇ ਦੇ ਕਿਲੇ ਰਹਿੰਦੇ ਹਨ। ਸਹੀ, ਜਿਹੜਾ ਸਾਡਾ ਪੜਦਾਦਾ ਸੀ ਗੁਲਾਮ ਨਬੀ, ਉਹ ਵੀ ਉਪਲੇ ਕਿਲੇ ਰਹਿੰਦਾ ਹੁੰਦਾ ਸੀ ਖੋਖਰ ਵਾਲੇ ਪਾਸੇ। ਸਹੀ ਹੈ, ਸਹੀ। ਇਹ ਮੁਕਾਮੀ ਲੋਕ ਸਨ, ਸਮਝ ਲੋ ਜਦੋਂ ਪਾਰਟੀਸ਼ਨ ਹੋਇਆ ਨਾ ਸਾਰੇ ਮੌਜੂਦ ਸਨ ਸਾਰੇ। ਸਹੀ ਹੈ, ਸਹੀ। ਚਲੋ ਜੀ ਠੀਕ ਹੈ, ਬਾਕੀ ਅਸੀਂ ਉਮੀਦ ਕਰਨੇ ਕਿ ਜਦੋਂ ਤੁਸੀਂ ਦੋਸਤ ਸਾਡੇ ਨਾਲ ਰਾਬਤਾ ਕਰਦੇ ਹੋ ਤੇ ਫਿਰ ਗੱਲ ਨੂੰ ਅਸੀਂ ਅੱਗੇ ਵਧਾਵਾਂਗੇ। ਤੁਸੀਂ ਹੋਰ ਦੱਸਦੇ ਪਏ ਉਹ ਕਿਹੜਾ ਬਾਬਾ ਸੀ ਤੇ ਕਿਹੜੀ ਸ਼ਾਹਮਤ ਖੋਖਰ ਸੀ, ਇਹ ਵੀ ਖੋਖਰ ਸੀ। ਅੱਛਾ, ਉਹਦਾ ਪੁੱਤਰ ਸੀ ਇੱਕ ਸ਼ਰੀਫ, ਅੱਛਾ, ਉਹ ਬੇਚਾਰਾ ਢਿੱਲਾ ਮੱਠਾ ਸੀ, ਇੱਕ ਰਹੀਮ ਹੁੰਦਾ ਸੀ ਖੋਖਰ, ਬੜਾ ਲੰਮਾ ਜਿਹਾ ਰਹੀਮ ਲੰਮਾ। ਅੱਛਾ, ਤੇ ਉਸ ਤੋਂ ਬਾਅਦ ਇਹ ਸਾਡੇ ਖੂਹ ਹੁੰਦੇ ਨਜ਼ਦੀਕ ਨਜ਼ਦੀਕ ਪਿੱਪਲ ਵਾਲਾ ਖੂਹ, ਮੀਆਂ ਦੀ ਖੂਹ। ਬਾਬਾ ਸ਼ਾਹ ਮੁਹੰਮਦ ਤੇ ਬਾਬਾ ਮੇਰੇ ਨਾਲ ਜੋਟਾ ਰਿਹਾ, ਇਹਦੇ ਨਾਲ ਕਸ਼ਮੀਰੀਆਂ ਨਾਲ ਬਹੁਤ ਰਿਹਾ ਅਟੈਚਮੈਂਟ ਉਹਦੀ, ਯਾਨੀ ਕਿ ਆਪਣੀ ਬਰਾਦਰੀ ਨਾਲ ਇਹਨਾਂ ਨੇ ਰਿਹਾ, ਆਪਣੀ ਬਰਾਦਰੀ ਨਾਲ ਰਿਹਾ। ਸਹੀ, ਸਹੀ। ਪਿੱਪਲ ਵਾਲਾ ਖੂਹ ਨਾਮੀਆਂ ਵਾਲਾ, ਜਿਹੜੇ ਖੂਹ ਜਿਹੜੇ ਮਸ਼ਹੂਰ ਰਹੇ ਨੇ ਇਰਦ ਗਿਰਦ ਉਹ ਕਿਹੜੇ ਨੇ ਜੀ? ਪਿੱਪਲ ਵਾਲਾ ਬਿਲਕੁਲ ਸਾਡੇ ਨਜ਼ਦੀਕ ਹੁੰਦਾ ਸੀ ਪਿੰਡ ਦੇ, ਬਿਲਕੁਲ ਜਿੱਥੇ ਸਾਡਾ ਘਰ ਨਜ਼ਦੀਕ ਸੀ, ਅਸੀਂ ਚੱਲਦਾ ਵੇਖਿਆ ਖੁਦ ਬਾਅਦ। ਸਹੀ, ਤੇ ਉਸ ਤੋਂ ਮੀਆਂ ਦੀ ਖੂਹ ਸੀ ਨਜ਼ਦੀਕ। ਅੱਛਾ, ਉਸ ਤੋਂ ਬਾਅਦ ਦੂਸਰੇ ਪਾਸੇ ਨਾਮੀਆਂ ਵਾਲਾ ਸੀ, ਫਿਰ ਰੋੜੀ ਵਾਲਾ ਸੀ, ਪਿੰਡੋਂ ਬਾਹਰ ਕਰਕੇ ਜਿੱਥੇ ਪੱਥਰ ਵਰਤਾ ਕੋਲ ਕਰਕੇ ਰੋੜੀ ਵਾਲਾ ਸੀ, ਥੋੜਾ ਦੂਰ ਸੀ ਅੱਗੇ ਬੰਨ ਵਾਲਾ, ਬੈਰਨ ਵਾਲਾ, ਇਹ ਮਸ਼ਹੂਰ ਮਸ਼ਹੂਰ ਜਿਹੜੇ ਨਾਂ। ਜਿਹੜਾ ਦੂਰ ਸੀ ਉਹ ਰਾਈਆਂ ਵਾਲਾ ਖੂਹ ਜਿੱਥੇ ਨਾਲਿਆਂ ਦੀ ਸਾਡੀ ਜ਼ਮੀਨ ਹੁੰਦੀ ਸੀ। ਸਹੀ ਹੈ, ਤੇ ਅਕਸਰ ਨਾਮੀਆਂ ਵਾਲੇ ਖੂਹ ਜਿਹੜੇ ਸਿੱਖ ਹੁੰਦੇ ਸਨ ਨਾ, ਨਾਂ ਲੱਗ ਜਾਂਦਾ ਸੀ ਤੇ ਉਹਨਾਂ ਉਹਨੂੰ ਪੁੱਤਰ ਨੂੰ ਭੇਜਣਾ ਚਾਹ, ਉਹਨੂੰ ਚਾਚੇ ਨੂੰ ਫੜ ਕੇ ਲਿਆ, ਤੇ ਨਾਨੇ ਨੇ ਕਹਿਣਾ ਮੈਨੂੰ ਜਲਦੀ ਹੈ, ਉਹਨੇ ਕਿਹਾ ਮੈਂ ਫਿਰ ਚਾਚਾ ਤੇਰੇ ਰੁਕੇ ਨੂੰ ਹੱਥ ਲਾ ਦੇਣਾ, ਤੇ ਉਹ ਮਜੂਬ ਸਮਝਦੇ ਸਨ ਨਾ। ਸਹੀ, ਪੱਥਰ ਸੀ ਬੜਾ ਪੁਰਾਣਾ ਪਿੰਡੋ ਬਾਹਰ ਇੱਕ ਪੱਥਰ ਹੁੰਦਾ ਸੀ, ਉਹ ਵੀ ਅਸਾਂ ਅੱਖੀ ਵੇਖਿਆ ਜਦੋਂ ਕਿਸੇ ਬੀਬੀ ਜਿੱਥੇ ਅੱਜ ਕੱਲ ਸਟਾਪ ਅੱਡਾ ਜਿੱਥੇ ਰਕਸ਼ਾ ਰੁਕਸ਼ਾ ਤੋਂ ਬਹਿਦਾ। ਅੱਛਾ, ਪਿੰਡੋ ਬਾਹਰ ਹੁੰਦਾ ਸੀ। ਅੱਛਾ, ਤੇ ਬਾਬਾ ਵੱਡਾ ਪੱਥਰ ਸੀ। ਅੱਛਾ, ਮੇਰੇ ਆਈਡੀਆ ਮੈਨੂੰ ਜ਼ਬਾਨੀ ਹੋਏਗਾ ਤਕਰੀਬਨ ਕੋਈ 2.5-3 ਫੁੱਟ ਚੌੜਾ ਹੋਏਗਾ ਉਹ, ਤੇ ਕੋਈ 4-5 ਫੁੱਟ ਉੱਚਾ ਹੋਏਗਾ, ਮੁਸਤਤੀਲ ਸ਼ਕਲ ਦਾ ਸੀ। ਤੇ ਉੱਥੋਂ ਜਾ ਕੇ ਘੋੜੀ ਜਾਂ ਘੋੜੇ ਤੇ ਜਾਂ ਸਵਾਰੀ ਤੇ ਬਹਿੰਦੇ ਹਨ ਲੋਕ ਜਾ ਕੇ, ਉੱਥੇ ਵੀ ਪੱਥਰ ਕੋਲ ਪਹੁੰਚ ਜਾ ਬਾਈ। ਸਹੀ ਹੈ, ਤੇ ਬੀਬੀਆਂ ਲਬਾਣੇ ਆ, ਬੱਚਿਆਂ ਨੇ ਘੋੜੀ ਕੋਲ ਖੜੀ ਕਰਨੀ ਪੱਥਰ ਦੇ, ਤੇ ਉੱਥੋਂ ਜਾ ਕੇ ਉੱਥੇ ਬਾਣਾ ਉਹਨਾਂ ਨੂੰ। ਇੱਕ ਹੋਰ ਸ਼ਾਇਦ ਮੈਨੂੰ ਯਾਦ ਆਉਣ ਡੀ, ਉਹ ਕਬਰਸਤਾਨ ਅਸਾਂ ਵੇਖੇ ਨੇ ਦੋ, ਮੇਰਾ ਖਿਆਲ ਹੈ ਸ਼ੁਰੂ ਤੋਂ ਦੋ ਹੀ ਕਬਰਸਤਾਨ ਸਨ। ਕਬਰਸਤਾਨ ਤਿੰਨ ਹੁੰਦੇ ਸਨ। ਅੱਛਾ, ਇੱਕ ਸਾਈਆਂ ਦਾ ਕਬਰਸਤਾਨ ਮਸ਼ਹੂਰ ਸੀ, ਉਹ ਹਲੇ ਵੀ ਸ਼ਾਇਦ ਉਹ ਹੈ, ਲੇਕਿਨ ਬਿਲਕੁਲ ਬਰਾਏ ਨਾਮ। ਸਹੀ ਹੈ, ਤੇ ਇੱਕ ਬਿਲਕੁਲ ਜਦੋਂ ਅੱਡੇ ਤੋਂ ਸ਼ੁਰੂ ਤੋਂ ਸਟਾਪ ਦੇ ਉੱਤੇ ਇੱਕ ਪਿੰਡ ਵੜਦੇ ਹੀ ਇੱਕ ਘੁਮਿਆਰਾਂ ਵਾਲਾ ਕਬਰਸਤਾਨ ਜਿਹੜਾ ਅਸਾਂ ਸੁਣਿਆ। ਅੱਛਾ, ਤੇ ਇਹ ਜਿਹੜਾ ਖੋਖਰ ਤੇ ਕਸ਼ਮੀਰੀ ਜਿਹੜੇ ਮੇਨ ਸਨ ਉਹ ਸਾਰੇ ਇਧਰ ਹੀ ਹੁੰਦੇ ਸਨ, ਉਹ ਯਾਨੀ ਕਿ ਉਤਲੇ ਕਿਲੇ ਦੇ ਥੱਲੇ ਨਾਲ ਹੀ ਨਾ, ਬਿਲਕੁਲ ਨਾਲ। ਤੇ ਇਹ ਜਿਹੜਾ ਪਹਿਲੇ ਇੱਕ ਜੇ ਇਹ ਬਿਲਕੁਲ ਪਿੰਡ ਵੜਦੇ ਨਾਲ ਹੀ ਪਹਿਲਾਂ ਕਬਰਸਤਾਨ ਹੁੰਦਾ, ਫਿਰ ਪਿੰਡ ਸ਼ੁਰੂ ਹੁੰਦਾ ਸੀ। ਬਿਲਕੁਲ ਬਿਲਕੁਲ, ਇਹ ਦੋ ਕਬਰਸਤਾਨ ਵੀ ਜੀ ਆ ਗਏ ਜ਼ਿਹਨ ਚ। ਸਹੀ ਹੈ, ਤੇ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕੋਈ ਮੰਜ਼ਰਕਸ਼ੀ ਕਰ ਸਕੀਏ ਗੁਨਾਉਰ ਪਿੰਡ ਦੀ, ਜ਼ਿਲ੍ਹਾ ਗੁਜਰਾਂਵਾਲਾ ਚ ਜਿਹੜਾ। ਤੇ ਠੀਕ ਹੈ ਜੀ, ਇੱਕ ਤੋਂ ਅਸੀਂ ਜ਼ਰੂਰੀ ਸੀ ਕਿ ਅਸੀਂ ਮਲਕ ਰਮਜ਼ਾਨ ਦੇ ਵਾਲਦ ਦਾ ਨਾਂ ਨੱਥਾ ਸਿੰਘ ਬੋਲ ਗਏ ਹਾਂ, ਕਿਉਂਕਿ ਉਦੋਂ ਸਰਦਾਰ ਫੈਮਿਲੀ ਦਾ ਜ਼ਿਕਰ ਹੋ ਰਿਹਾ ਸੀ, ਜਿਹਦੀ ਵਜ੍ਹਾ ਤੋਂ ਤੇਜ਼ੀ 'ਚ ਅਸੀਂ ਇਹਨਾਂ ਦਾ ਨਾਮ ਵੀ ਨੱਥਾ ਸਿੰਘ ਬੋਲ ਗਏ, ਜਦਕਿ ਉਹਨਾਂ ਦਾ ਨਾਂ ਨੱਥੇ ਖਾਂ ਸੀ। ਉਹਨਾਂ ਦੇ ਛੋਟੇ ਬੇਟੇ ਮਲਕ ਰਮਜ਼ਾਨ ਦੇ ਛੋਟੇ ਬੇਟੇ ਮਲਕ ਮਨਜ਼ੂਰ, ਮਾਸ਼ਾਅੱਲਾ ਯਾਦ ਨੇ, ਉਹਨਾਂ ਨਾਲ ਮੇਰੀ ਇੱਕ ਵਾਰੀ ਗੱਲ ਹੋਈ ਸੀ, ਅਤੇ ਉਹਨਾਂ ਦੱਸਿਆ ਕਿ ਮਲਕ ਮਨਜ਼ੂਰ ਦੇ ਦਾਦਾ ਅੱਬੂ ਦਾ ਨਾਂ ਨੱਥੇ ਖਾਂ ਸੀ। ਅਤੇ ਪਿੰਡੋਂ ਬਾਹਰ ਇੱਕ ਟਾਬ ਹੁਣ ਵੀ ਮੌਜੂਦ ਹੈ, ਹੁਣ ਤਾਂ ਬਕਾਇਦਾ ਇੱਕ ਛੋਟੀ ਜਿਹੀ ਨਹਿਰ ਦੀ ਸ਼ਕਲ ਇਖਤਿਆਰ ਕਰ ਗਈ, ਉਹਦੀ ਖੁਦਾਈ ਕੀਤੀ ਗਈ ਹੈ ਬਕਾਇਦਾ। ਉਦੋਂ ਬਾਰਿਸ਼ਾਂ ਵਗੈਰਾ 'ਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਸੀ ਅਤੇ ਕਾਫੀ ਜ਼ਿਆਦਾ ਫਸਲਾਂ ਨੂੰ ਨੁਕਸਾਨ ਹੀ ਪਹੁੰਚਦਾ ਸੀ। ਜਦੋਂ ਵੰਡ ਹੋਈ ਹੈ ਉਦੋਂ ਜਦੋਂ ਕਤਲੋ ਗਾਰਤ ਹੋਈ ਲੋਕਾਂ ਨੂੰ, ਉਹਦੇ 'ਚ ਜ਼ਿਬਾ ਕਰਕੇ ਸੁੱਟਿਆ ਗਿਆ, ਅਤੇ ਕਾਫੀ ਪੁਰਾਣੀ ਤਾਰੀਖ ਇਸ ਟਾਪ ਦੀ ਵੀ, ਅਸਾਂ ਤਾਂ ਉਹਦਾ ਨਾਂ ਟਾਪ ਹੀ ਸੁਣਿਆ ਜਦੋਂ ਦੀ ਅਸਾਂ ਹੋਰ ਸੰਭਾਲੀਏ, ਸਾਡੇ ਵੱਡਿਆਂ ਨੇ ਸੰਭਾਲੀਏ। ਪਹਿਲਾਂ ਪਾਰਟੀਸ਼ਨ ਦੇ ਵਕਤ ਉਹਨੂੰ ਕੀ ਕਿਹਾ ਜਾਂਦਾ ਸੀ, ਅਤੇ ਇੱਕ ਨਹਿਰ ਟਾਈਪ ਸਮਝ ਲਵੋ ਕਿ ਇੱਕ ਚੀਜ਼ ਮੌਜੂਦ ਸੀ, ਪਾਣੀ ਬੜਾ ਬਹਿੰਦਾ ਰਿਹਾ ਨਾ, ਹੁਣ ਵੀ ਬਹਿੰਦਾ ਉੱਥੇ। ਅਤੇ ਕਰੀਬ ਦੇ ਪਿੰਡ ਪੁਲਿਸ਼ ਦੋਲਾ ਦੇ ਵਿੱਚ ਡੇਕ ਵੀ ਬਹੁਤ ਪੁਰਾਣੀ, ਇਹਦੀ ਤਾਰੀਖ ਡੇਕ ਦੀ ਵੀ ਬੜੀ ਮਸ਼ਹੂਰ ਹੈਗੀ ਹੈ। ਡੇਕ ਅਸੀਂ ਜਾ ਕੇ ਵੇਂਦੇ ਰਹੇ ਹਾਂ, ਵੱਡਿਆਂ ਕੋਲੋਂ ਵੀ ਸੁਣਦੇ ਰਹੇ ਹਾਂ, ਅਤੇ ਇੱਕ ਇਹ ਬੜੀ ਮਸ਼ਹੂਰ ਹੈ ਨਾਲ ਦੇ ਪਿੰਡ 'ਚ ਡੇਕ, ਪੁਲਿਸ਼ ਦੋਲਾ ਪਿੰਡ ਦਾ ਨਾਂ ਹੈ। ਅੱਛਾ, ਇਹ ਹੁਣ ਇਹਦੇ ਬਾਅਦ ਜਿਹੜਾ ਰਹਿਮਤ ਡਰ ਦਾ ਇੰਟਰਵਿਊ ਸ਼ੁਰੂ ਹੋ ਜਾਂਦਾ, ਜਿਹਨਾਂ ਦੀ ਪਾਰਟੀਸ਼ਨ ਦੇ ਵਕਤ ਜਦੋਂ ਵਿਛੋੜਾ ਹੋਇਆ, ਉਹਨਾਂ ਦਾ 18 ਸਾਲ ਉਮਰ ਸੀ। ਹੁਣ ਮਾਸ਼ਾਅੱਲਾ ਉਹ ਦੱਸਦੇ ਨੇ ਕਿ 90-92 ਦੇ ਕਰੀਬ ਉਹਨਾਂ ਦੀ ਉਮਰ ਹੈਗੀ ਹੈ, ਅਤੇ ਅੱਲਾ ਉਹਨਾਂ ਨੂੰ ਹਯਾਤੀ ਦੇਵੇ,
ਬੜਾ ਅੱਛਾ ਇੰਟਰਵਿਊ ਉਹਨਾਂ ਦੇ ਨਾਲ ਰਿਹਾ, ਬੜਾ ਮਜ਼ਾ ਆਇਆ, ਬੜੀਆਂ ਗੱਲਾਂ ਅਸਾਂ ਉਹਨਾਂ ਕੋਲ ਪੁੱਛੀਆਂ, ਨਵੀਆਂ ਚੀਜ਼ਾਂ, ਆਪਣੇ ਪਿੰਡ ਦੀ ਤਾਰੀਖ ਦਾ ਪਤਾ ਚੱਲਿਆ ਉਹਨਾਂ ਕੋਲੋਂ, ਗੁਨਾਉਰ ਦੀ ਤਾਰੀਖ ਦਾ। ਅਤੇ ਅਗਲੀ ਜਿਹੜੀ ਆਵਾਜ਼ ਹੈ ਤੁਸੀਂ ਰਹਿਮਤ ਡਾਰ ਦੀ ਸੁਣੋਗੇ। ਜੀ, ਇਹ ਜਿਹੜਾ ਵੱਡਾ ਸੀ ਨਾ ਇਹਨਾਂ ਦਾ ਭਾਈ ਜੀ, ਇਹਨਾਂ ਪੁੱਛੇ ਪੁੱਛੇ ਇੱਥੇ ਆ ਨਾਮੀ ਖੂਹ ਜਿਹੜਾ ਨਾ ਕੋਲ ਹੀ। ਅੱਛਾ, ਦਾਦਾ ਅਬੂ ਦੀ ਗੱਲ ਸੁਣਾਉਣ ਡਏ ਹੋ? ਆਹੋ, ਦਾਦੇ ਅਬੂ ਦੀ। ਆਹੋ, ਉਹਨੇ ਆਖਿਆ ਲਾ ਲਓ ਹੱਥ। ਅੱਛਾ, ਇਹਨਾਂ ਕੋਈ ਵੀ ਮੱਘਰ ਚ ਨਾ, ਅੱਜ ਕੱਲ ਅੱਗੋਂ ਹੁਣ ਮੱਘਰ ਕੱਤੇ ਮੱਘਰ ਆ ਗਈ। ਸਹੀ ਹੈ, ਇਹਨਾਂ ਕੋ ਦੋ ਢਾਈ ਗੱਲਾਂ ਪੱਠੇ ਚਾਰ ਲਾਇਆ। ਸਹੀ, ਚਾਰ ਲਾ ਜਾ ਸਕਦਾ ਤੇ ਚੇਤਰੇ ਚ ਜਾ ਕੇ ਤੇ ਭਾਵੇਂ ਕਿੱਥੋਂ ਵੜ ਲਈਏ ਆਮਾਂਦੇ ਪੱਠੇ। ਸਹੀ ਹੈ, ਉਹਨੇ ਪੁੱਛਿਆ ਇਹਨਾਂ ਨੂੰ ਪੱਠੇ ਤੇ ਮੈਂ ਮੈਨੂੰ ਕੋ ਪੱਠੇ ਹੈ ਤੇ ਦਿਓ ਤੁਹਾਡੇ ਦਾਦੇ ਬੋਲ। ਸਹੀ ਹੈ, ਇਹਨਾਂ ਬੁੱਚਿਆਂ ਵਾਲੇ ਪੱਠੇ ਉੱਥੇ ਰਾਜਾਂ ਵਾਲੇ ਦਿੱਤੇ ਜਾ ਕੇ, ਉਹ ਡਾਗਲਾ ਖੂਹ ਗਏ ਉੱਥੋਂ ਦਿੱਤੇ, ਨਾ ਮਨਜ਼ੂਰ ਰਹਿੰਦਾ ਜਿਹੜਾ। ਆਹੋ ਆਹੋ, ਉੱਥੇ ਜੇ ਸਾਡੇ ਪੱਠੇ ਦਿੱਤੇ ਨਾ, ਉਹ ਸਾਕੇ ਪੱਠੇ ਚਕਾ ਚਕਾ ਮੈਨੂੰ, ਉਹ ਪੱਠੇ ਚਕਾਉਣ ਤੋਂ ਉਹਦੇ ਨਾਲ ਗੱਲ ਪੈ ਗਿਆ ਤੇਰੇ ਦਾਦੇ ਅਬੂ ਦੇ। ਅੱਛਾ, ਝਗੜ ਪਾਇਆ ਉੱਥੇ ਅੱਲਾ ਜਾਣਿਆ, ਉਹਨੇ ਉਸ ਮਾਰਿਆ ਕਿ ਇਸ ਮਾਰਿਆ, ਕਿਸੇ ਛਡਾਇਆ ਜਾਂ ਆਪਣੇ ਆਪ ਹਟੇ। ਵੱਡੇ ਦੇ ਸਵੇਰੇ ਤੇਰਾ ਦਾਦਾ ਜਿਹੜਾ ਖੂਹੀ ਤੇ ਖੁਰਲੀ ਹੁੰਦੀ ਸੀ, ਖੂਹੀ ਬੈਠਕ ਦੇ ਨਾਲ ਹੁੰਦੀ ਸੀ। ਆਹੋ, ਇਸ ਖੂਹੀ ਦਾ ਮੈਨੂੰ ਵੀ ਪਤਾ, ਜਿਸੇ ਨਾਲ ਨਹਾਉਣ ਵਾਲਾ ਟੂਟਾ ਜਿਹਾ ਵੀ ਹੁੰਦਾ ਸੀ। ਇੱਥੇ ਨਾਲ ਖੁਰਲੀ ਵੀ ਹੁੰਦੀ। ਅੱਛਾ, ਉੱਥੇ ਪਾਣੀ ਭਿਆਜਾ ਹੁੰਦਾ ਡੰਗਰਾਂ ਨੂੰ ਦਾਦਾ ਅਬੂ। ਇਹ ਭਰਿਓ ਆਇਆ, ਇਹ ਫੇਰ ਹੱਥੋਂ ਪਾਈ ਹੋਊਗਾ। ਅੱਛਾ, ਹੱਥੋਂ ਪਾਈ ਆਊਗਾ ਜੇ ਸਾਡੇ ਤੇ ਮੈਂ ਭੱਜ ਕੇ ਜਾ ਕੇ ਛੱਡਾਨਾ। ਤੁਹਾਡੀ ਉਮਰ ਕੀ ਸੀ ਉਦੋਂ? ਮੇਰੀ ਉਮਰ ਉਸ ਵੇਲੇ ਸੀ ਕੋਈ 35-36 ਸਾਲ 40 ਸਾਲ। ਅੱਛਾ, ਹੁਣ ਮਾਸ਼ਾਅੱਲਾ ਕਿੰਨੀ ਹੋ ਗਈ ਜੇ? ਮੇਰੀ ਹੁਣ 92 ਸਾਲ। ਅੱਛਾ, ਮਾਸ਼ਾਅੱਲਾ। ਅੱਛਾ ਜੀ, 42 ਸਾਲ ਦੇ ਹਰ ਫੇਰੇ। ਸਹੀ ਹੈ, ਮੈਂ ਢਾਇਆ ਢੋਇਆ ਉਹਦੇ, ਉਹਨੇ ਇਹਦੀ ਦਾੜੀ ਨੂੰ ਦੋਵੇਂ ਹੱਥ ਪਾ ਕੇ ਟੱਕਰਾ ਮਾਰਦਾ ਇਹਨੂੰ। ਅੱਛਾ, ਉਹ ਮੈਂ ਉਹਦੇ ਹੱਥ ਜਦ ਪੁੱਟ ਕੇ ਤੁਹਾਨੂੰ ਪਿਛਾ ਢਾਇਆ, ਉਧਰੋਂ ਚਾਚਾ ਦਰਮਾਨ ਵੀ ਹੈਗਾ ਆਇਆ। ਸਹੀ ਹੈ, ਅਸਾਂ ਦੋਵਾਂ ਜਣਿਆਂ ਨੂੰ ਛੱਡਾ ਛੱਡੋ ਦਿੱਤਾ ਇਹਨੂੰ, ਮੌਲਵੀ ਨੂੰ ਰੱਖਿਆ, ਪੰਜਾ ਵੇਲੀ ਨੂੰ, ਇਹ ਇੱਧਰ ਵੇਲੀ ਨੂੰ ਆਇਆ। ਸਹੀ ਹੈ, ਉਹ ਵੇਲੀ ਉਹ ਕਹਿੰਦੇ ਫੇਰ ਪਤਾ ਨੀ ਘਰ ਤੇ ਇਸੇ ਗਲੀ ਚ ਸੀ ਨਾ ਉੱਥੇ। ਸਹੀ ਹੈ, ਉਹ ਘਰ ਆ ਨੀ ਜਾਂਦਾ ਤੇ ਅੱਗੋਂ ਉਹ ਫੇਰ ਆ ਗਿਆ, ਫੇਰ ਗੱਲ ਪੈ ਗਿਆ ਜੇ। ਅੱਛਾ, ਅਸੀਂ ਫੇਰ ਢਾਨੇ ਆ। ਅੱਛਾ, ਉਹ ਹਟਦਾ ਨੀ। ਅੱਛਾ, ਅਸੀਂ ਵਾਹ ਵਾਹ ਢਾਇਆ ਕੋਸ਼ਿਸ਼ ਨਾਲ, ਮੈਂ ਤੇ ਚਾਚੇ ਅਬਦਰਮਾਨ ਨੇ ਉਹਨੂੰ ਢਾਇਆ, ਉਹ ਨਾ ਖਲੋਵੇ। ਉਹ ਪਿਆ ਜਨਾਬ ਕਦੀ ਕੋਈ ਸ਼ਾਇਦ ਲੈ ਕੇ ਘਰੋਂ ਭੱਜਾ ਵੇ ਆਣ ਕੇ ਮਾਰਨ ਵਾਸਤੇ ਉਹਨੂੰ, ਕਦੀ ਕੋਈ ਅਸੀਂ ਛਡਾਈਏ ਤੇ ਉਹ, ਮੈਂ ਕਿਹਾ ਜਾ ਤੇਰੀ ਮੌਤ ਵਾਜਾ ਮਾਰ ਦਈਏ, ਬੰਦੇ ਦਾ ਪੁੱਤਰ ਬਣ ਜਾ। ਉਹ ਨਹੀਂ ਖਲੋਤਾ, ਉਹ ਘਰੋਂ ਜਾ ਕੇ ਤੇ ਕੁਹਾੜੀ ਲੈ ਆਇਆ। ਅੱਛਾ, ਰਿਹਾ ਨੇ ਤੁਹਾਡੇ ਖਾਲੂ ਨੇ ਅੱਜ ਬਹੁਤ ਫੜ ਕੇ ਤੇ ਅੱਗੇ ਜਾ ਕੀਤਾ, ਭਾਈ ਸ਼ਰਮ ਕਰੇਗਾ। ਸਹੀ ਹੈ, ਉਹਨੇ ਘੱਪ ਦਿੱਤੀ ਇੱਥੇ ਇਲਾਕੇ ਚ, ਉਹ ਉੜਿਆ ਸੀ ਤੇਰਾ ਦਾਦਾ, ਉਹਨੇ ਤੇ ਥੱਲੇ ਸਨ 2 ਸਵਾਟਰ ਬਣਾਉਣ ਛਲਾਣ ਕੁੜਤਾ ਸਿਆਲ ਦੇ ਦਿਨ, ਉਹ ਕੁਹਾੜੀ ਫੇਰ ਵਾਹਵਾ ਆਈ ਤੇ ਉਹ ਜ਼ਖਮ ਨਹੀਂ ਹੋਇਆ। ਅੱਛਾ, ਜੇ ਸਾਡੇ ਜ਼ਖਮ ਨਾ ਹੋਇਆ ਤੇ ਮੈਂ ਕਿਹਾ ਰਿਆ ਚੰਗੀ ਅਕਲ ਕੀਤੀ ਆ, ਮੈਂ ਇਸ ਤਰ੍ਹਾਂ ਬੰਦੇ ਮਰਵਾ ਦੇਈਦੇ ਨੇ ਜਿਹੜੀ ਅਕਲ ਤੂੰ ਕੀਤੀ। ਉਹ ਕੁਹਾੜੀ ਉਹਦੇ ਕੋਲ ਖੁੱਥੀ, ਉਹ ਫੇਰ ਪਿੱਛੋਂ ਜਾ ਕੇ ਫੇਰ ਡਾਂ ਕੱਢ ਲਿਆ। ਸਹੀ ਹੈ, ਡਾਂ ਕੱਢ ਕੇ ਆਣ ਕੇ ਤਾਂ ਮਾਰਦਾ ਹੈ, ਮੈਂ ਅੱਗੇ ਹੋ ਗਿਆ। ਸਹੀ ਹੈ, ਡਾਂਗ ਬਚਾ ਲਿਆ ਮੈਂ ਉਹਨੂੰ, ਮੈਂ ਮੌਲੇ ਤੇ ਛਾੜ ਜਾ ਕੇ ਮੈਂ ਉਹ ਡਾਂਗ ਜਿਹੜੀ ਹੈ ਨਾ ਉਹਦੇ ਕੋਲ ਖੋਹ ਲੈਣਾ। ਅੱਛਾ, ਖੋਹ ਕੇ ਤੇ ਮੈਂ ਤੇਰੇ ਨਾ ਆੜਾ ਜੂੜੇ ਤੋਂ ਵੱਡਾ ਸੀ ਨਾ ਫਾਜਲ, ਇਹਨੂੰ ਦਿੱਤੀ। ਅੱਛਾ, ਮੈਂ ਕਿਹਾ ਠੋਕ ਇੱਕ ਭੈਣ ਚੋਦ ਨੂੰ। ਸਹੀ, ਉਹ ਮਰ ਲੱਗਾ, ਅੱਲਾ ਜਾਣੇ ਉਹਦੇ ਪੈਰ ਕਿਸਾ ਉਹ ਗੋਡਿਆਂ ਪਰ ਥੱਲੇ ਡਿੱਗ ਪਿਆ, ਡਾਂਗ ਉਹਦੇ ਹੱਥੋਂ ਪਰ ਜਾ ਪਈ। ਅੱਛਾ, ਉਹ ਮੈਂ ਕਿਹਾ ਕੰਮ ਖਰਾਬ ਹੋਇਆ, ਉਹ ਜਰਾ ਨਾ ਫਿਰ ਕੁੜੀ ਵੱਲ ਮੈਂ ਪਤਾ ਨੀ ਕਿਹੜੀ ਸ਼ਾਇਦ ਫਿਰ ਕਰਵਾ ਪਾੜ ਲੈ ਕੇ ਭੱਜਾ ਲਗਾ। ਅੱਛਾ, ਹਾਂਜੀ, ਉਹਦੀ ਮਾਂ ਵੀ ਕੰਧ ਨਾਲ ਖੜੀ ਹੋਈ ਹੈ ਉਹ ਬੰਦੇ ਦੀ। ਆਹੋ, ਅੱਛਾ, ਉਹ ਮਾਂ ਜੇ ਖੜੀ ਹੈ ਤੇ ਮੈਂ ਉਹਨੂੰ ਨਾ ਅੱਜ ਮਾਰਿਆ ਹਲਫਾ, ਉਹ ਮਾਂ ਉਹਦੀ ਵੱਜੀ ਕੰਧ ਨਾਲ।
ਉਹਨੂੰ ਇੱਥੋਂ ਥੋੜਾ ਜਿਹਾ ਲਹੂ ਵਗ ਗਿਆ। ਸਹੀ ਹੈ। ਉਹ ਪਰ ਉਹ ਫੇਰ ਵੀ ਨਹੀਂ ਖਲੋਤਾ। ਅੱਛਾ। ਉਹਨੂੰ ਜੇ ਸਾਡੇ ਨਹੀਂ ਨਾ ਖਲੋਂਦਾ ਤਾਂ ਮੈਂ ਉਹਦੀ ਡਾਂਗ ਸੀ ਨਾ ਉਹਦੇ, ਸਹੀ ਹੈ, ਉਹ ਮੈਂ ਫੜ ਦੇਣਾ, ਫੜ ਕੇ ਤਾਂ ਫਿਰ ਮੈਂ ਇੱਕੋ ਹੀ ਮਾਰੀ ਹੈ ਲੱਕ ਚ, ਇੱਕੋ ਹੀ ਛੱਡੀ ਡਿੱਗ ਪਿਆ। ਸਹੀ ਹੈ। ਮੈਂ ਉਹਦਾ ਉੱਠ ਪੁੱਤਰ ਇੱਕ ਇੱਕ ਹੋਰ ਖਾਲਾ। ਸਹੀ ਹੈ। ਉਹ ਨਹੀਂ ਉੱਠਿਆ ਫਿਰ, ਉਹ ਬੰਦਿਆਂ ਬਹੁਤ ਫੜ ਖੜਿਆ। ਮੈਂ ਕਿਹਾ ਤੈਨੂੰ ਵੱਡੇ ਕਹਿੰਦਾ ਤੈਨੂੰ ਡੇਢ ਘੰਟਾ ਹੋ ਗਿਆ ਲੜਾਈ ਕਰਦੇ ਨੂੰ, ਤੈਨੂੰ ਹਜ਼ਾਰ ਨਹੀਂ ਆਇਆ। ਉਹ ਮੈਂ ਇੱਕੋ ਹੀ ਜਿਸ ਛੱਡੀ ਤੋਂ ਡਿੱਗ ਪਿਆ, ਮੂੰਹ ਪਰ ਜਾ ਪਿਆ। ਲਓ ਜੀ ਹਟਾ ਟੂ ਦਿੱਤਾ, ਬੜਕਾਂ ਲੱਗੇ ਮਰਨ, ਮੈਂ ਖਲੋ ਜੇ ਇੱਥੇ ਹੀ ਆਉਣੇ। ਇਧਰੋਂ ਮੇਰੇ ਤੋਂ ਛੋਟਾ ਸੀ ਉਹ ਵੀ ਆ ਗਿਆ, ਉਹ ਤੋਂ ਛੋਟਾ ਸੀ ਉਹ ਦੋਵੇਂ ਉਹ ਵੀ ਆ ਗਿਆ। ਅੱਛਾ। ਉਹਦੇ ਭਰਾ? ਮੇਰੇ ਭਰਾ। ਅੱਛਾ, ਤੁਹਾਡੇ ਭਰਾ। ਸਹੀ। ਇਹ ਲੱਗੇ ਇਕੱਠੇ ਹੋਣ ਰਾਜ, ਮੈਂ ਉਹ ਜਿਸ ਆਉਣਾ ਉਹ ਅਸੀਂ ਖੜੇ ਹਾਂ ਤਰ੍ਹਾਂ। ਸਹੀ। ਮੈਂ ਅੱਗੇ ਤਾਂ ਮੈਂ ਇੱਥੇ ਇਕੱਲਾ ਹਾਂ ਤੇ ਹੁਣ ਅਸੀਂ ਤਰ੍ਹਾਂ। ਸਹੀ। ਉਧਰੋਂ ਮੇਰਾ ਇੱਕ ਭਰਾ ਬਾਬੇ ਦਾ ਪੁੱਤਰ ਸੀ। ਸਹੀ। ਉਹਦਾ ਨਾਮ ਮਾਮਾ ਸੈਨ ਸੀ। ਸਹੀ। ਉਹ ਵੀ ਨਿਕਲ ਪਿਆ, ਇਹਨਾਂ ਨੂੰ ਫਿਰ ਚੱਲਣ ਦੇ ਥੱਲਣ ਫੁੱਲਣ ਗਿਆ। ਸਹੀ। ਉਹ ਫੇਰ ਇਹ ਟੁਰ ਗਏ ਠਾਣੇ। ਅੱਛਾ। ਇਹ ਜਾਂਦੇ ਨੇ ਉਹ ਬੀਬੀ ਨੂੰ ਜਿਹੜੀ ਰਗੜ ਲੱਗੀ ਸੀ ਨਾ ਕੰਧ ਨਾਲ, ਉਹਦਾ ਲੈਣ ਨਤੀਜਾ ਨਤੀਜਾ ਉਹ ਨਤੀਜਾ ਲੈਣ ਗਿਆ ਜੇ ਸਾਡੇ, ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਇਹਨਾਂ ਮੁੜਨਾ ਕੋਈ ਨਹੀਂ, ਤੇ ਐਵੇਂ ਇਹਨਾਂ ਦਾ ਤਰਲੇ ਨਾ ਕਰੀਏ, ਅਸੀਂ ਵੀ ਕੋਈ ਨਤੀਜਾ ਬਣਾ ਲਈਏ। ਵਾਹ। ਐ ਨਹੀਂ ਲਓ ਜੀ, ਇੱਥੇ ਆੜਾ ਮਾਮਦੇ ਵੀ ਸੀ ਇਹਦਾ ਪਿਓ, ਦੋ ਤਰ੍ਹਾਂ ਬੰਦੇ ਹੋਰ ਕੱਲੇ ਮਲ ਕੱਲਾ ਤਾਂ ਗਿਆ। ਅੱਛਾ। ਸਾਨੇ ਦਾ ਬਾਪ ਸੀ, ਇਹਨਾਂ ਜਾ ਕੇ ਕੋਈ ਰਾਲੇ ਮੋੜ ਮਾੜ ਕੇ ਆਉਂਦਾ, ਤਰੇ ਵਾਰੀ ਮੋੜ ਕੇ ਆਉਂਦਾ ਕੋਈ ਰਾਲੇ। ਅੱਛਾ ਅੱਛਾ। ਚੌਥੀ ਵਾਰੀ ਰਾਤ ਨੂੰ ਨਾ ਇਹ ਲਾਹੌਰ ਨੂੰ ਟੁਰ ਗਏ, ਉਹ ਸਾਨੂੰ ਵੀ ਦੱਸਣ ਵਾਲਿਆਂ ਦੱਸ ਦਿੱਤਾ, ਚਿਕਣੇ ਸਨ ਦੋ ਤਰ੍ਹਾਂ ਬੰਦੇ, ਸ਼ੈਤਾਨ ਸਨ ਉਹ, ਚਿਕਣੇ ਸਨ ਦਿੰਦੇ। ਅੱਛਾ। ਇਹ ਜੇ ਲਾਹੌਰ ਟੁਰ ਗਏ ਤਾਂ ਮੈਂ ਕਿਹਾ ਹੁਣ ਨਾ ਹੁਣ ਕੋਈ ਬੰਦਾ ਨਾ ਮਗਰ ਜਾਏ। ਉਹ ਮੇਰਾ ਭਰਾ ਸੀ ਬਾਬੇ ਦਾ ਪੁੱਤਰ, ਉਹਦਾ ਨਾਂ ਨਾਇਆ ਸੀ। ਅੱਛਾ। ਮੈਂ ਨਾਇਆ ਤਾਂ ਮੈਂ ਆਂਜਾਂ ਚ ਚੱਕਰ ਏ, ਤੇ ਪਰਚੇ ਚ ਮੈਂ ਵੀ ਆਉਣਾ, ਮਾਲਕ ਅਬਦਰਮਾਨ ਵੀ ਆਉਣਾ, ਤੇ ਅਸੀਂ ਕੋਈ ਨਤੀਜਾ ਬਣਵਾ ਲਈਏ। ਉਹਨੇ ਆਖਿਆ ਕੋਈ ਨੀ ਗੱਲ ਬਣਾ ਲਈਏ। ਆਹ ਮੌਲਵੀ ਨੂੰ ਲੈ ਲਿਆ ਨਾਲ ਫਿਰ ਦਾਦੇ ਅੱਬੂ ਨੂੰ। ਸਹੀ। ਅਸੀਂ ਇੱਥੋਂ ਘੋੜੇ ਦੋ ਫੜੇ, ਚੜ ਗਏ ਉੱਤੇ, ਗਏ ਵਾਂਡੋ, ਡਾਕਟਰ ਨਾਲ ਜਾ ਕੇ ਗੱਲ ਕੀਤੀ, ਉਸ ਅੱਗੇ ਜੋ ਆਉਂਦੇ ਬਣਾ ਦੇਣਾ। ਅੱਛਾ। ਵਾਕਫ ਸੀ ਹੁਣ ਜੀ? ਨਹੀਂ, ਜਦੋਂ ਪੈਸੇ ਦੇ ਰੁਪਈਏ ਦਿੱਤੇ, ਨੱਬੇ ਰੁਪਈਏ ਉਹਨੂੰ ਕਾਫੀ ਹੁੰਦੇ, 90 ਰੁਪਈਏ ਉਹਨੂੰ ਦਿੱਤੇ, ਉਹਦੇ ਕੋਲ ਨਤੀਜਾ ਬਣਾਇਆ 324 ਦਾ। ਅੱਛਾ। ਤੇ ਘਰ ਕੁਹਾੜੀ ਸਹੀ, ਸੱਤ ਸੱਟਾਂ ਉਸ ਤਰ੍ਹਾਂ ਵੱਜੀਆਂ ਨੇ, ਇੱਕ ਖੋਚੇ ਚ ਦਿੱਤਾ ਚਾਹੀਦਾ ਉਸਰੇ ਨਾਲ, ਛੂਟ ਦੇ। ਅੱਛਾ। ਉੱਥੇ ਦੇ ਕੇ ਚੀਰਿਆ ਉਹ ਜਨਾਬ, ਫਿਰ ਸਾਨੂੰ ਆਉਂਦਾ ਗੱਲ ਇਹ ਵੇ ਪਈ, ਜੇ ਮੈਂ ਕਿਹਾ ਯਾਰ ਸਾਡੀ ਸੋਲਾ ਮਗਰ ਬੰਦੇ ਭੱਜੇ, ਫਿਰ ਉਸ ਕਿਹਾ ਜੇ ਸੋਲਾ ਕਰਨੀ ਜੇ ਤਾਂ ਤੁਸੀਂ ਟੁਰ ਜਾਓ, ਤੇ ਇਹਨੂੰ ਬੰਦੇ ਨੂੰ ਮੇਰੇ ਕੋਲ ਲੈ ਜਾਓ, ਇਹਨੂੰ ਕਦੇ ਲਾਂਭੇ ਕਰ ਲਓ। ਉਹ ਜਿਸ ਵੇਲੇ ਮੈਂ ਘੱਲਿਆ ਨਾ ਨਤੀਜਾ ਠਾਣੇ ਚ, ਤੇ ਪੁਲਿਸ ਉਸ ਵੇਲੇ ਚੜ ਪੈਣਾ, ਤੇ ਤੁਸਾਂ ਬਿਆਨ ਦੇ ਕੇ ਪਰਚਾ ਹੋ ਗਿਆ। ਅੱਛਾ। ਤੇ ਜੋ ਤੁਹਾਨੂੰ ਸੋਲਾ ਦਿਨ ਇੰਤਜ਼ਾਰ ਹੈ ਤੇ ਫਿਰ ਬਿਆਨ ਨਾ ਦਿਓ, ਇਹਨੂੰ ਇੱਥੋਂ ਮੇਰੇ ਕੋਲ ਲਾਂਭੇ ਕਰ ਲਵੋ। ਸਹੀ ਹੈ। ਅਸੀਂ ਉਹਨੂੰ ਪਾਇਆ ਘੋੜੇ ਤੇ, ਦਾਦੇ ਦਰ ਨੂੰ ਰਾਣਾ ਪਿੰਡ ਇੱਥੇ ਲਿਆ ਪਾਇਆ। ਸਹੀ ਹੈ। ਉੱਥੇ ਅਸੀਂ ਛੱਡ ਕੇ ਰਾਣੇ ਨੂੰ, ਤੇ ਅਸੀਂ ਪਿੰਡ ਆ ਜਾਂਦੇ ਹਾਂ, ਤਰੇ ਜਾਣੇ ਹਾਂ ਅਸੀਂ, ਇਹ ਤਰੇ ਦੇ ਪਿੰਡ ਨੂੰ ਆ ਗਏ ਜਨਾਬ, ਸਾਡੇ ਮਗਰ ਹੀ ਪੁਲਿਸ ਘੰਟਾ ਕੋ ਲੰਘ ਗਿਆ ਤੇ ਪੁਲਿਸ ਆ ਗਈ। ਸਹੀ ਹੈ। ਅੱਛਾ। ਉਹਨੇ ਘਰ ਰਾਜਾਂ ਨੂੰ ਕੱਟਿਆ ਲਿਆ। ਸਹੀ ਹੈ। ਗੱਲ ਕਰੋ, ਹੁਣ ਤਰੇਈ ਦਾ ਨਤੀਜਾ ਸੀ ਰੇਮੁਕੀ ਦਾ, ਉਹਨਾਂ ਦਾ ਸਾਡਾ 324 ਦਾ ਨਤੀਜਾ ਸੀ। ਇੱਥੇ ਉਹ ਮਨੇਰਾ ਡਾਕਟਰ ਤੋਂ ਸੀ, ਉਹ ਸਾਧੋਕੀ ਹੁੰਦਾ ਹੁਣ, ਉਹਨੇ ਲਿਆ 500 ਰਾਜਾਂ ਕੋਲੋਂ ਰੋਟੀ ਪਕਾਉਣ ਦਾ। ਸਹੀ। ਅੱਛਾ। ਕੁੰਜ ਵੀ 1000 ਚਾੜ ਦਿਆ। ਸਹੀ। ਇਹ ਰਾਈ ਫੇਰ ਤਰਲੇ ਕਰ ਰਹੇ, ਮੈਂ ਕਿਹਾ ਨਹੀਂ ਖਲੋ ਜਾਓ ਘੜੀ। ਸਹੀ ਹੈ। ਮੈਂ ਅੱਜ ਦੀ ਦਿਹਾੜੀ ਕੱਢੋ, ਕੱਲ ਨੂੰ ਕਰਾਂਗੇ ਸੋ, ਮੈਂ ਲੱਤਾਂ ਦੇ ਭਾਰ ਪਾਓ। ਸਹੀ। ਉਹ ਜਨਾਬ ਕਿੱਥੇ ਫਿਰ ਲੱਤਾਂ ਦੇ ਭਾਰ ਪਵੇ, ਕੋਈ ਇਧਰੋਂ ਮੇਲਾ ਲਗਾਵੇ, ਕੋਈ ਇਧਰੋਂ ਲਗਾਵੇ, ਇਧਰੋਂ ਅੱਗੋਂ ਬਜ਼ੁਰਗ ਵੀ ਸਨ, ਬਾਬੇ ਵੀ, ਉਹ ਸਾਡੇ ਕੋਲੋਂ ਹਟ ਰਹੇ ਬਾਬਿਆਂ ਕੋਲ, ਬਾਬੇ ਸਾਨੂੰ ਸੱਦ ਕੇ ਆਖਣ ਲੱਗੇ ਛੱਡ ਦਿਓ ਦਫ਼ਾ ਕਰੋ, ਉਹੀ ਸੁਲਾ ਫਿਰ ਫਿਰ ਸੁਲਾ ਕੀਤੀ। ਅੱਛਾ। ਮੈਂ ਕਿਤੇ ਤੁਸੀਂ ਮੈਨੂੰ ਦੱਸੋ ਕਿ ਜਿਹੜੇ ਮੇਰੇ ਦਾਦਾ ਅੱਬੂ ਦੇ ਅੱਬੂ ਸਨ, ਹਾਂਜੀ, ਰਾਸ਼ਾ ਰਾਸ਼ਾ ਉਹਨੂੰ ਆਉਂਦੇ ਸਨ, ਆਹੋ, ਉਹਨਾਂ ਦੇ ਮੁਤਲਕ ਕੁਛ ਪਤਾ ਜੇ?
ਜਾਂ ਕਿਸੇ ਕੋਲ ਕੁਝ ਸੁਣਿਆ ਹੋਵੇ? ਮੈਂ ਜਦੋਂ ਉਹ ਫੌਤ ਹੁੰਦੇ ਨੇ ਮੈਂ ਛੋਟਾ ਜਿਹਾ। ਕਿੰਨੇ ਦੇਰ ਦੇ ਸੋਦੋ ਤੁਸੀਂ? ਮੈਂ ਕੋ ਉਦੋਂ 2-3 ਸਾਲਾਂ ਦਾ ਸਾਂ। ਅੱਛਾ, ਜਦੋਂ ਦੀ ਇਹ ਗੱਲ ਏ? ਜਦੋਂ ਉਹਨਾਂ ਦੇ ਮੇਰੇ ਦਾਦਾ ਮੇਰਾ ਪੜਦਾਦਾ ਫੌਤ ਹੋਇਆ ਜਦੋਂ। ਆਹੋ ਆਹੋ ਸਹੀ ਹੈ। ਉਦੋਂ ਮੈਂ ਇਹ ਸੰਵਾਰੇ ਚ ਹੋਵਾਂਗਾ 2-3 ਸਾਲਾਂ ਦਾ। ਮੈਂ ਐਵੇਂ ਤੈਨੂੰ ਪਿਆ ਖਾਂ। ਤੇ ਕਿਸੇ ਨੇ ਤੁਹਾਨੂੰ ਬਾਅਦ ਚ ਕਿਸੇ ਨੇ ਕੋਈ ਉਦੋਂ, ਕਿਉਂਕਿ ਤੁਸੀਂ ਉਹ ਮੈਂ ਸੁਣੀਆਂ ਨੇ ਸਾਰੀਆਂ ਗੱਲਾਂ, ਉਹ ਮੈਂ ਤੈਨੂੰ ਦੱਸ ਦੇ। ਉਹ ਕੋਈ 2-4 ਅਹਿਮ ਅਹਿਮ ਦੱਸੋ। ਉਹ ਮੈਂ ਤੈਨੂੰ ਦੱਸਣਾ ਤੇਰੇ ਪੜਦਾਦੇ ਦੀ ਗੱਲ। ਅੱਛਾ, ਸਾਡੇ ਇੱਥੇ ਇੱਕ ਹੁੰਦਾ ਸੀ ਮਾਂ ਬੀਨ ਮਾਛੀ। ਅੱਛਾ, ਇੱਧਰ ਦੇਖਦੇ ਕੰਡੇ ਖੂਹ ਸੀ। ਅੱਛਾ, ਹਿੰਦੂਆਂ ਦਾ। ਅੱਛਾ, ਉੱਥੇ ਉਹ ਭੇਡਾਂ ਚਾਰਦਾ ਦਾਦਾ ਮੇਰਾ ਪੜਦਾਦਾ। ਨਹੀਂ, ਉਹ ਮਾਛੀ। ਮਾਛੀ? ਅੱਛਾ, ਮਾਛੀ। ਮਾਛੀ ਚਾਰਦਾ ਜੇ ਸਾਡੇ ਭੇਡਾਂ ਪਿਆ ਜੀ, ਉਹਦੇ ਕੋਲੋਂ ਛਤਰਾ ਲੈਂਦੇ ਨੇ 2 ਰੁਪਈਆਂ ਦਾ। ਉਦੋਂ ਮੁੱਲ ਹੀ ਇਹਨਾਂ ਦਾ। ਸਹੀ ਸਹੀ, 2 ਰੁਪਏ ਦਾ ਛਤਰਾ ਲੈ ਕੇ ਉਹਨਾਂ ਤੇ ਉਹ ਪਰਾਂ ਲੈ ਗਿਆ, ਉਹਨਾਂ ਛਤਰਾ ਉੱਥੇ ਬੰਨ ਲਿਆ। ਸਹੀ ਹੈ। ਉਹਨੇ ਪਰਾਂ ਭੇਡਾਂ ਕਰਕੇ ਚਾਰਦਾ ਪਿਆ ਡੇ ਕੱਲ ਦੀਨਦਾਰਾਂ ਦੇ ਬਾਲ ਨੇ, ਕੋਈ ਐਡਾ ਕੋਈ ਐਡਾ ਕੋਈ ਐਡਾ। ਸਹੀ ਹੈ। ਇਹ ਚਲਾਕ ਬੜੇ ਹੁੰਦੇ ਨੇ ਦੀਨਦਾਰਾਂ ਦੇ। ਸਹੀ ਹੈ। ਉਹ ਜਿਸ ਵੇਲੇ ਜਨਾਬ ਖੇਡਦੇ ਨੇ ਪਏ ਉੱਥੇ ਤੇ ਅੱਲਾ ਦੇ ਬੰਦਿਆ ਉਹਨਾਂ ਫੜਿਆ ਟੋਕਾ। ਅੱਛਾ, ਪੱਠੇ ਕੁੱਤਰਨ ਵਾਲਾ ਬੱਚਿਆਂ ਨੇ। ਆਹੋ, ਜਿਵੇਂ ਬੁਗਦਾ ਹੁੰਦਾ। ਸਹੀ ਹੈ, ਸਹੀ ਹੈ। ਇਵੇਂ ਮਾਰਿਆ ਧੌਣ ਤੇ ਧੌਣ ਉਹ ਜਾ ਪਈ। ਅੱਛਾ, ਉਹਨੂੰ ਝਟਕਾ ਆਉਂਦੇ ਸਾਂ। ਅੱਛਾ, ਉਹ ਛਤਰਾ ਇਧਰ ਡਿੱਗ ਪਿਆ ਧੌਣ ਅਗਲੇ ਪਾਸੇ, ਉੱਥੇ ਤੇ ਭੁੜ ਕੇ ਛਤਰਾ ਇਧਰ ਭੁੜ ਕੇ। ਅੱਛਾ, ਉਹ ਬਾਹਰ ਦੀਨਦਾਰਾਂ ਦੇ ਜਾ ਕੇ ਆਪਣੇ ਡੇਰੇ ਇੰਜ ਗੱਲਾਂ ਕਰਦੇ ਨੇ। ਅੱਛਾ, ਤੇ ਛਤਰਾ ਵੀ ਭੁੜ ਕੇ ਤੇ ਧੌਣ ਸਿਰੀ ਵੀ ਭੁੜ ਕੇ। ਅੱਛਾ, ਹੁਣ ਕਿਸੇ ਨੂੰ ਦੱਸਦੇ ਕੋ ਨੀ, ਆਪਸੇ ਚ ਗੱਲਾਂ ਕਰਦੇ ਨੇ ਨਿੱਕੇ ਨਿੱਕੇ ਬਾਲ ਜੋ ਸਾਨੂੰ। ਸਿੱਖ ਨੇ ਕੀਤਾ ਸੀ ਕੰਮ ਹੈ? ਆਹੋ, ਸਿੱਖਾਂ ਨੇ ਕੀਤਾ। ਸਹੀ ਹੈ। ਉਹ ਗੱਲ ਜਿਹੜੀ ਸੀ ਉਹ ਖਿਲਰ ਗਈ। ਅੱਛਾ, ਉਹ ਗੱਲ ਖਿਲਰ ਗਈ। ਤੁਹਾਡਾ ਜਿਹੜਾ ਪੜਦਾਦਾ ਸੀ ਨਾ, ਅੱਛਾ, ਉਹਦਾ ਇੱਕ ਹੱਥ ਆ ਜਿਹੜਾ ਸੀ ਨਾ, ਇਹ ਸੀ ਇੱਥੋਂ ਲੱਥਾ ਮਸਲਾ ਸੀ ਉਹਨਾਂ ਦਾ ਉਂਗਲਾਂ ਕੋਲ। ਆਹ ਜਿਹੜਾ ਹੱਥ ਹੈ ਇਹਦੀਆਂ 2 ਉਂਗਲਾਂ ਤੇ 1 ਅੰਗੂਠ ਹੈ ਸੀ। ਅੱਛਾ, ਦੂਸਰੇ ਹੱਥ ਦੀ? ਦੂਸਰੇ। ਅੱਛਾ, ਅੱਲਾ ਜਾਣੇ ਉਹ ਕਿਸ ਤਰ੍ਹਾਂ ਲੱਥੀਆਂ ਲੱਥੀਆਂ। ਮੈਂ ਝੂਠ ਮਾਰੀ ਜਿਹੜੀ ਜਿੰਨੀ ਜੇ ਸਾਡੇ ਕੋਲ ਅਸੀਂ ਉਹ ਕਰਾਂਗੇ। ਸਹੀ ਹੈ। ਉਹ ਜਿਸ ਵੇਲੇ ਰੱਬ ਤੇਰਾ ਭਲਾ ਕਰੇ, ਇਹ ਸਾਰੀ ਦਾ ਕੰਮ ਕਰਦਾ ਜਿਹੜਾ ਮਿਸਤਰੀ ਕਰਦਾ। ਸਹੀ ਹੈ। ਅੱਛਾ, ਉਹਨੇ ਜਿਸ ਵੇਲੇ ਗੱਲ ਸੁਣੀ ਤੇ ਉਹ ਟੁਰ ਜਾਂਦਾ ਹੈ ਉੱਥੇ। ਸਹੀ ਹੈ। ਉੱਥੇ ਗਿਆ ਦੀਨਦਾਰਾਂ ਕੋਲ ਸਾਬਤ ਕੀਤੀ ਗੱਲ, ਪਰਿਓ ਪੁਲ ਦੇ ਬੰਦੇ ਹੁਣ ਉਹਨਾਂ ਕੋਲੋਂ ਸੱਦਿਆ, ਉਹਨਾਂ ਕੋਲ ਕੀਤੀ ਸਾਬਤ। ਸਾਬਤ ਕਰਕੇ ਨਾ ਗੱਲ ਤੇ ਪਿੰਡ ਆ ਜਾਂਦਾ। ਅੱਛਾ, ਗੱਲ ਉਸ ਕਿਸੇ ਬੰਦੇ ਨਾਲ ਨੇ ਕੀਤੀ, ਅੱਲਾ ਜਾਣੇ ਉਹਦੇ ਤਸਰੀਏ ਹਨ ਜਾਂ ਭਰਾ ਸਨ, ਉਹਨਾਂ ਨਾਲ ਕੋਈ ਕੀਤੀ ਵੀ ਹੋਵੇ ਕਹਿ ਨੀ ਸਕਦੇ। ਬਹਰਹਾਲ ਸਾਡੇ ਕਾਗਜ਼ਾਂ ਚ ਗੱਲ ਕੋਈ ਨਹੀਂ। ਸਹੀ ਹੈ। ਜਿਹੜੀ ਉਹਨੇ ਕੀਤੀ ਹੋਵੇ, ਉਹਨੇ 2-2.5 ਮਣ ਦੀ ਵੱਛੀ ਲਈ। ਅੱਛਾ, ਚਿੱਟੀ ਸਫੈਦ। ਸਹੀ ਹੈ। ਆ ਬਜਾਰੇ ਜਾਈਏ ਤਾਂ ਉਹ ਚੌਂਕ ਹੈ ਨਾ ਜਿੱਥੇ ਮਸਜਿਦ ਵਿਚਲੀ, ਇਹ ਕਾਂਜੇ ਤੇ ਇੱਕ ਭਰਾ, ਇਹ ਚੌਂਕ ਬੜਾ ਖੁੱਲਾ ਸੀ ਉਸ ਵੇਲੇ। ਇੱਥੇ ਅਰਾਈਆਂ ਦਾ ਮਕਾਨ ਉਹ ਵੀ ਕੋਈ ਸੀ, ਇੱਧਰ ਆਈ ਦੁਕਾਨ ਕੋਈ ਸੀ, ਉਰਲੀ ਵੀ ਕੋਈ, ਇੱਥੇ ਬੰਦਾ ਕੋ 100 ਬਹਿ ਜਾਂਦਾ ਸੀ। ਸਹੀ ਹੈ। ਉੱਥੇ ਬੰਦੇ ਬਹਿ ਕੇ ਫੈਸਲੇ ਹੁੰਦੇ ਨੇ। ਹਾਂ, ਉੱਥੇ ਉਸ ਵੇਲੇ ਜਾ ਕੇ ਨਾ ਨਮਾਜ਼ ਪੜ੍ਹ ਕੇ ਤੇ ਵੱਛੀ ਨੂੰ ਛੁਰੀ ਫੇਰ ਦਿੱਤੀ ਪੜਦਾਦੇ। ਪੜਦਾਦੇ? ਅੱਛਾ, ਛੁਰੀ ਫੇਰ ਕੇ ਤੇ ਮੁੰਡੇ 3-4 ਨਾਲ ਸਨ ਤੁਹਾਡੇ ਵਰਗੇ। ਸਹੀ ਹੈ। ਉਹਨਾਂ ਕੋਲ ਖਲ ਝਟਪਟ ਲਾ ਕੇ ਨਾ। ਸਹੀ ਹੈ। ਤੇ ਉਹਨੇ ਕਰਕੇ ਟੋਟਿਆਂ ਨੇ ਆਖਿਆ ਚੁੱਕੋ ਲੈ ਜਾਓ ਘਰਾਂ ਜਾ ਕੇ ਪਕਾਓ, ਸਾਰਿਆਂ ਚ ਵੰਡ ਦਿਓ। ਵਾਹ। ਅੱਛਾ, ਉਹ ਥੋੜੇ ਕਲੇ ਚ ਵੰਡੀ ਗਈ। ਸਹੀ ਹੈ। ਉਹ ਰੌਲਾ ਪੈ ਗਿਆ ਜੀ, ਗਾਊ ਮਾਤਾ ਦਾ ਹਾਲ ਹੋ ਗਈ, ਮਾਤਾ ਦੇ ਨੇ ਗਾਂ। ਸਹੀ ਹੈ। ਹਿੰਦੂ? ਅੱਛਾ, ਉਦੋਂ ਆਮ ਤੌਰ ਤੇ ਮੁਸਲਮਾਨ ਹਜਾ ਕਰਦੇ ਹਨ, ਨਹੀਂ ਸਨ ਕਰਦੇ ਜਾਨਵਰ? ਨਾ। ਅੱਛਾ, ਇੱਕ ਚੋਰੀ ਕਰਦੇ ਹਨ ਜੇ ਕਈ ਕਦੇ ਕਰਨਾ ਨਾ, ਕੋਈ ਨਹੀਂ ਕਰਦਾ, ਸਰੇਆਮ ਨਹੀਂ ਕੱਟਾ ਕਰਦੇ ਹਨ। ਤੇ ਉੱਥੇ ਇੱਕ ਸਪਰਾਵਾਂ ਦੀ ਕੋਹੜ ਹੁੰਦੀ ਸੀ, ਰਾਤ ਨੂੰ ਉਹਦੇ ਚ ਕਰਨਾ। ਸਹੀ ਹੈ। ਉੱਥੋਂ ਕਰਕੇ ਉਹਦੀਆਂ ਬੋਟੀਆਂ ਬਣਾ ਕੇ ਵੰਡ ਵੁੰਡ ਲੈਣੀਆਂ ਨੇ ਤੇ ਮੁੱਲ ਨਹੀਂ ਸਨ ਵੇਚ ਦੇ। ਅੱਛਾ ਅੱਛਾ, ਸਹੀ। ਉਹ ਵੰਡ ਕੇ ਤੇ ਖਲ ਜਿਹੜੀ ਜੋ ਕਦੇ ਲਿਜਾ ਪੈਲੀਆਂ ਚ ਕਲਰ ਕੋਲਰ ਦੱਬ ਛੱਡਣੀ। ਸਹੀ ਹੈ। ਇਹ ਕੰਮ ਕਰਦੇ ਚੋਰੀ ਛੱਪੀ ਹੋਈ। ਇੱਥੇ ਜ਼ੋਰ ਹੁੰਦਾ ਸੀ ਸਿੱਖਾਂ ਦਾ? 350 ਘਰ ਹੁੰਦਾ ਸੀ ਸਾਡਾ, ਮੁਸਲਮਾਨਾਂ ਦਾ 100 ਘਰ ਸੀ। ਅੱਛਾ ਅੱਛਾ, ਤੇ ਉਧਰ ਉਧਰ ਹੀ ਇਹ ਗੱਲ ਨੂੰ। ਅੱਛਾ, ਇੱਥੇ ਇਸੇ ਗੱਲ ਨੂੰ ਅੱਗੇ ਟੋਰਨੇ ਆ, ਪਹਿਲਾਂ ਮੈਨੂੰ ਨਾਲ ਦੱਸੋ ਕਿ ਇੱਥੋਂ ਦੇ ਮਸ਼ਹੂਰ ਵੱਡੇ ਸਿੱਖ ਕਿਹੜੇ ਰਹੇ ਨੇ ਜਿਹੜੇ ਇੱਥੋਂ ਟੁਰ ਗਏ ਸਨ ਉਦੋਂ, ਕੋਈ ਨਾਂ ਯਾਦ ਜੇ? ਹਾਂਜੀ, ਉਹ ਕੀ ਜੇ ਵੇ
ਸਿੱਖ ਜਿਹੜੇ ਸਨ ਨਾ ਉਹਨਾਂ ਚ ਸਾਰੇ ਹੀ ਮਸ਼ਹੂਰ ਸਨ, ਪੰਜ ਸੱਤ ਬੰਦੇ ਜਿਹੜੇ ਦਸ ਸਨ ਨਾ ਆਉਂਦੇ, ਖਜਾਨ ਸਿੰਘ ਸੀ ਇੱਕ, ਇੱਕ ਆਪਣਾ ਦਿਆਲ ਸਿੰਘ ਸੀ, ਕੁਝ ਸੀ ਕੁਝ ਸੀ, ਕਰਤਾਰ ਸਿੰਘ ਸੀ, ਅੰਜ ਦੇ ਨਾਂ ਸਨ ਉਹਨਾਂ ਦੇ। ਉਹ ਰੱਬ ਤੇਰਾ ਭਲਾ ਕਰੇ ਜੇ ਸਾਡੇ ਉਹ ਵੱਛੀ ਲਾਲ ਹੋ ਗਈ, ਗੋਦਾ ਗੋਸ਼ਤ ਉਤਾਂ ਟੁੱਟ ਗਿਆ, ਇਹ ਜੇ ਸਾਡੇ ਪਿੰਡ ਚਾਲਾ ਲਾਲਾ ਮੱਚ ਗਈ। ਤੇ ਖੋਖੜ ਵੀ ਸੋਟੇ ਸਾਟੇ ਫੜਨ ਲੱਗ ਪਿਆ ਮੁਸਲਮਾਨ, ਤੇ ਤੁਹਾਡਾ ਵੀ ਘਰ ਉੱਤੇ ਹੁੰਦਾ ਸੀ। ਸਹੀ ਹੈ। ਉਹ ਜਿਹੜੇ ਉਹਦੇ ਦੋ ਪਸਰੀਏ ਲੱਗਦੇ ਹਨ, ਇੱਕ ਦਾ ਨਾਂ ਸੀ ਨੂਰਦੀਨ, ਇੱਕ ਦਾ ਨਾਂ ਸੀ ਈਦਾ। ਕਿਹਦੇ ਪਤਰੀਏ ਸਨ? ਇਹਦੇ ਤੁਹਾਡੇ ਪੜਦਾਦੇ ਦੇ। ਅੱਛਾ, ਉਹਨਾਂ ਦੇ ਅੱਬੇ ਦਾ ਕੀ ਨਾਂ ਸੀ? ਅੱਲਾ ਜਾਣੇ ਹੁਣ ਅੱਬੇ ਦਾ। ਅੱਛਾ, ਪਤਰੀਏ ਦੋ ਲੱਗਦੇ ਸਨ, ਨਾਂ ਦੱਸਿਆ ਦੁਬਾਰਾ? ਦਸ ਨਾਂ, ਈਦਾ ਤੇ ਨੂਰਦੀਨ। ਅੱਛਾ, ਪਥਰੀਏ ਸਨ। ਅੱਛਾ, ਪਥਰੀਏ ਲੱਗਦੇ ਹਨ। ਅੱਛਾ, ਉਹਨਾਂ ਆਖਿਆ ਬੰਦਿਆਂ ਨੂੰ ਬਹਿ ਜਾਓ ਚੁੱਪ ਕਰਕੇ, ਜਿੰਨਾ ਚਿਰ ਨੂਰਦੀਨ ਤੇ ਈਦਾ ਜੀ ਹੁੰਦੇ ਨਾ, ਅੱਛਾ, ਉਹਨਾਂ ਚਿਰ ਤੁਹਾਡੀ ਲੋੜ ਕੋਈ ਨਹੀਂ। ਅੱਛਾ, ਜਦੋਂ ਅਸੀਂ ਡਿੱਗ ਪਾਵਾਂਗੇ ਫੇਰ ਤੁਸੀਂ ਆ ਜਾ। ਅੱਛਾ, ਪੜਦਾਦਾ ਹੁੰਦਾ? ਉਹ ਦਾਦੇ ਤੁਹਾਡੇ ਨੇ ਗੱਲ ਕੀਤੀ, ਉਹਨਾਂ ਦੋਵਾਂ ਕੀਤੀ, ਦੋਵਾਂ ਭਰਾਵਾਂ। ਅੱਛਾ ਅੱਛਾ, ਸਹੀ ਹੈ। ਉਹਨਾਂ ਖੋਖਰਾਂ ਨੂੰ ਆਖਿਆ ਕਿ ਤੁਹਾਡੀ ਲੋੜ ਨਹੀਂ, ਤੁਸੀਂ ਅਜੇ ਬਹਿ ਕੇ ਹੁੱਕਾ ਹੀ ਪੀਓ। ਉਹਨਾਂ ਐਡੇ ਐਡੇ ਨਾ ਚੁੱਗੇ ਜਾਂ ਕੜ ਲੈਣਾ ਕਿ ਕਰਦੇ ਮੋੜੇ ਪੈਸਾ ਸਨ। ਅੱਛਾ, ਉਹ ਫੜ ਕੇ ਦੋਵੇਂ ਭਰਾ ਖਲੋ ਗਏ ਨੇ। ਅੱਛਾ, ਉਹ ਜਿਵੇਂ ਸਿੱਖ ਉਤਾਂ ਚੜਦੇ ਗਏ ਨੇ, ਮਰ ਸੋਟਾ ਥੱਲੇ ਡਿੱਗ ਪਾਉਣ, ਮਰ ਜਿਹੜਾ ਉਹਨਾਂ ਕੋਲ ਪੰਜਾਹ ਸੱਠ ਅੱਠ ਨੌ ਵਜੇ ਤੋਂ ਲੱਗ ਕੇ ਨਾ, ਤੇ ਪੇਸ਼ੀ ਤਾਕਰ ਕੋ ਪੰਜਾਹ ਸੱਠ ਡੇਗ ਦਿੱਤੇ ਸਿੱਖ ਹਿੰਦੂ ਜਿੰਨੇ ਵੀ ਜਿਹੜਾ ਜਗ੍ਹਾ ਹੁੰਦਾ ਸੀ ਨਾ ਉਹਨੂੰ ਠੋਕਦੇ ਡਿੱਗ ਪੈਂਦਾ। ਸਹੀ ਹੈ। ਉਹ ਜੇ ਸਾਡੇ ਫੇਰ ਪਈ ਪੁਲਿਸ ਪਈ ਤੇ ਉਹਨਾਂ ਫੜ ਲਿਆ ਦੋਵਾਂ ਘਰਾਂ ਨੂੰ। ਅੱਛਾ, ਉਹ ਉਹਨਾਂ ਦੀਆਂ ਪੱਗਾਂ ਨਾਲ ਮੁਸ਼ਕਾਂ ਬੰਨੀਆਂ ਉਹਨਾਂ ਦੀਆਂ ਹੱਥ ਬੰਨ ਲੈ ਇਹਨਾਂ ਦੋਵਾਂ ਦੇ ਭਤੀਜਿਆਂ ਦੇ। ਉਹ ਯਾਰ ਦੂਜਿਆਂ ਦੇ ਸਿੱਖਾਂ ਦੇ, ਇਹਨਾਂ ਨੂੰ ਕੱਖ ਨਾ ਆਖਿਆ? ਉਹ ਸਿੱਖ ਇਹ ਵੀ ਦਿਨ ਦਸ ਹਨਾ, ਮੁਸਲਮਾਨ ਵੀ ਦਸ ਵੀ ਉਹਨਾਂ ਫੜੇ। ਅੱਛਾ, ਇਹਨਾਂ ਨੇ ਵੀ ਜੁੱਟ ਕਰ ਲਿਆ। ਅੱਛਾ, ਉਹਨਾਂ ਦੀਆਂ ਪੱਗਾਂ ਦੇ ਨਾਲ ਉਹਨਾਂ ਦੇ ਹੱਥ ਬੰਨ ਲਏ? ਆਹੋ। ਅੱਛਾ, ਵਾਹ। ਉਹ ਹੱਥ ਘੜੀਆਂ ਦੇ ਥਾਂ ਪੱਗਾਂ ਕੰਮ ਦੇ ਗਈਆਂ, ਘੜੀਆਂ ਦੇ ਉਹਨਾਂ ਦੇ। ਸਹੀ ਹੈ, ਸਹੀ। ਉਹ ਉਹਨਾਂ ਜਾ ਜਨਾ ਕੇ ਕੋਈ ਗੁਜਰਾਂ ਵਾਲੇ ਅੰਦਰ ਦੇ ਉੱਤੇ। ਅੱਛਾ, ਅੱਠ ਦਸ ਦਿਨ ਰਿਹਾ ਅੰਦਰ ਤੋਂ, ਸਿੱਖ ਸੀ 100-150 ਉੱਥੇ। ਸਹੀ। ਉਹਨਾਂ ਤਰਲੇ ਲੈ ਕੇ ਮੁਸਲਮਾਨਾਂ ਦੇ ਸਾਡੇ ਨਾਲ ਸੁਲਾਹ ਕਰੋ। ਸਹੀ ਹੈ। ਉਹਨਾਂ ਆਖਿਆ ਵੀ ਪਿੰਡੋ ਆਉਣਗੇ ਬੰਦੇ ਸੁਲਾਹ ਕਰ ਲੈਣਗੇ। ਸਹੀ ਹੈ। ਉਹ ਪਿੰਡੋ ਬੰਦੇ ਰੋਟੀ ਰਾਟੀ ਲੈ ਕੇ ਜਾਂਦੇ ਹਨ। ਸਹੀ ਹੈ। ਉੱਥੇ ਫਿਰ ਸੁਲਾਹ ਹੋ ਗਈ ਇਹਨਾਂ ਦੀ। ਅੱਛਾ, ਇਹ ਘਰ ਆ ਗਏ, ਲੈ ਪੜਦਾਦੇ ਤੁਹਾਡੇ ਤੇ ਮੇਰੇ ਕੋਲ ਇਹ ਗੱਲ ਹੈ। ਵਾਹ, ਇੱਕ ਗੱਲ ਦਾ ਹੀ ਪਤਾ ਜੇ? ਹਾਂਜੀ, ਇਸੇ ਗੱਲ ਦਾ ਪਤਾ ਜੇ ਬਸ। ਇਹ ਮੇਰੇ ਕੋਲ ਪੱਕੀ ਸਿੱਥੀ ਗੱਲ ਹੈ। ਨਹੀਂ, ਅੱਛਾ, ਹੁਣ ਮੈਨੂੰ ਦੱਸੋ ਕਿ ਤੁਸੀਂ ਦੱਸਦੇ ਹੋ ਕਿ ਉਹਨਾਂ ਦੇ ਦੋ ਭਤੀਜੇ ਸਨ, ਉਹ ਇਹ ਜਿਹੜੇ ਉੱਤੇ ਸਨ, ਇਹ ਸਾਰਾ ਢਿੱਡ ਪੇਟ ਇੱਕੋ ਹੀ ਸੀ, ਭਾਵੇਂ ਉਹ ਸੱਕੇ ਭਰੀ ਹਨ, ਭਾਵੇਂ ਚਾਚੇ ਬਾਬੇ ਦੇ ਭਰਾ ਲੱਗਦੇ ਹਨ। ਇੱਕ ਖਦਾਬ ਇੱਕ ਹੁੰਦਾ ਸੀ, ਇੱਥੋਂ ਨੰਗਲ ਟੁੱਟ ਗਿਆ ਸੀ, ਫੇਰ ਆਉਂਦਾ ਰਿਹਾ ਇੱਥੇ। ਅੱਛਾ, ਉਹ ਵੀ ਉਹਨਾਂ ਚੋ ਹੀ ਸੀ, ਇਹ ਜਦੋਂ ਬਿਮਾਰੀ ਪਈ ਇਹਦਾ ਮਰ ਗਏ ਨੇ। ਅੱਛਾ, ਤੇ ਇਹ ਨੂਰਦੀਨ ਤੇ ਈਦਾ ਜਿਹੜੇ ਹਨ, ਕਬਰਾਂ ਕੱਢ ਕੱਢ ਦੱਬਦੇ ਰਹੇ ਨੇ। ਅੱਛਾ, ਸਾਰਿਆਂ ਖੋਖਰਾਂ ਨੂੰ ਤੇ ਦੂਜਿਆਂ ਨੂੰ, ਸਾਰਾ ਪਿੰਡੋ ਤੋਂ ਬਿਮਾਰੀਆਂ ਪੈਂਦੀਆਂ, ਬੜੀ ਦੁਨੀਆਂ ਮਰੀ। ਇਹਨਾਂ ਦਾ ਨੀ ਪਤਾ ਕਿੱਥੇ ਨੇ ਨੂਰਦੀਨ ਤੇ ਨੀਦਾ ਦਾ ਕੀ? ਇਹ ਮਰ ਗਏ ਨੇ, ਇੱਥੇ ਹੀ ਮਰੇ ਨੇ। ਅੱਛਾ, ਇਸੇ ਪਿੰਡ ਚ? ਨਹੀਂ, ਇਹ ਤੁਹਾਡੀ ਹੋਸ਼ ਚ ਮਰੇ ਨੇ? ਨਹੀਂ, ਮੇਰੀ ਹੋਸ਼ ਤੋਂ ਪਹਿਲਾਂ ਮਰ ਗਏ ਨੇ, ਮੈਂ ਨੀ ਝੂਠ ਮਾਰ। ਅੱਛਾ, ਮੇਰੀ ਹੋਸ਼ ਚ ਮੇਰੇ ਹਾਲ ਮਰੇ ਨੇ। ਅੱਛਾ, ਮੇਰੀ ਹੋਸ਼ ਚ ਮਰੇ ਨੇ। ਅੱਛਾ, ਮੈਂ ਪੈਦਾ ਹੋਇਆ ਸਾਂ ਜਦੋਂ ਮਰੇ। ਸਹੀ ਹੈ। ਸਹੀ ਸਹੀ। ਅੱਛਾ, ਤੁਸੀਂ ਹੁਣ ਦੱਸੋ ਕਿ ਚਲੋ ਉਹ ਤੇ ਜ਼ਿਆਦਾ ਪੁਰਾਣੀ ਗੱਲ ਹੋ ਗਈ ਹੈ, ਉਹ ਤੁਹਾਨੂੰ ਇੱਕ ਵਾਕਿਆ ਹੀ ਪਤਾ ਸੀ, ਉਹ ਤੁਹਾਨੂੰ ਦੱਸ ਛੱਡਿਆ, ਤੇ ਇਹਦੇ ਇਲਾਵਾ ਕੋਈ ਵਾਕਿਆ ਹੈ ਜੇ ਜ਼ਿਹਨ ਚ ਉਹਨਾਂ ਦੇ ਬਾਰੇ ਚ ਕੋਈ ਗੱਲ ਸੁਣੀ ਜੇ ਪੜਦਾਦੇ ਦੇ ਬਾਰੇ ਚ? ਬਾਬੇ ਰਾਸ਼ਦ ਸੁਣਾਈ ਤੇ ਹੈ ਪੜਦਾਦੇ, ਇਹਦੇ ਤੋਂ ਇਲਾਵਾ? ਹੋਰ ਕੀ ਸੁਣਨੀਆਂ ਨੇ ਵੀ? ਉਹ ਕੰਮ ਕਰਦਾ ਸੀ ਜਿਹੜਾ ਆਪਣਾ ਮਿਸਤਰੀਆਂ ਦਾ, ਆਪਣੇ ਕੰਮ ਨਾਲ ਕਰੇ ਸੀ ਉਹਨੂੰ। ਅੱਛਾ, ਉਹ ਇੱਕ ਸੁਣਿਆ ਕਿ ਜਿਹੜੀ ਪੀਰ ਦੀ ਪੁਆਂਦੀ ਹੈ ਨਾ,
ਇਹ ਮਸਜਿਦ ਦੀ ਦੀਵਾਰ ਇਹ ਪੜਦਾਦੇ ਬਣਾਈ ਹੈ ਬਣਾਈ ਹੋਵੇਗੀ ਇਹ ਮੈਂ ਨੀ ਕਹਿ ਸਕਦਾ ਕਿਉਂ ਅਸੀਂ ਬਾਲ ਸਾਂ ਹੋ ਸਕਦੇ ਸਹੀ ਹੈ ਹੁਣ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ ਗੁਲਾਮ ਦਾਦਾ ਅਬੂ ਤੇ ਮੇਰੇ ਨਾਲ ਥੋੜਾ ਹੀ ਵੱਡਾ ਸੀ ਕੋਈ 10 ਸਾਲ ਵੱਡਾ ਹੋਵੇਗਾ ਉਹਨਾਂ ਦੇ ਮੁਤਲਕ ਉਹਨਾਂ ਦਾ ਜਿਹੜਾ ਬਚਪਨੇ ਦੇ ਬਾਰੇ ਚ ਕਿਉਂਕਿ ਅਸਾਂ ਜਦੋਂ ਦੀ ਹੋਸ਼ ਸੰਭਾਲੀਏ ਦਾਦਾ ਅਬੂ ਦਾ ਤਾਲਕ ਮਸਜਿਦ ਦੇ ਨਾਲ ਹੀ ਵੇਖਿਆ ਅਸਾਂ ਗੱਲ ਇਹ ਜਿਹੜਾ ਤੁਹਾਡਾ ਦਾਦਾ ਸੀ ਨਾ ਜੀ ਗੱਲ ਇਹ ਜਦੋਂ ਇਹਦਾ ਮਾਂ ਬਾਪ ਫੌਤ ਹੋ ਗਿਆ ਸਹੀ ਹੈ ਇਹ ਰਹਿ ਗਏ ਬੱਚੇ ਸਹੀ ਹੈ ਦੋ ਭੈਣ ਭਰਾ ਆਹੋ ਇਹ ਜਿਹੜਾ ਮਾਮਾ ਸਹਿਣ ਹੈ ਨਾ ਆਹ ਦੁਕਾਨ ਵਾਲਾ ਆਹੋ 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 ਮਲਕ ਮਾਮਾ ਬਸ਼ੀਰ ਦਾ ਭਰਾ ਆਹੋ ਇਹਨੂੰ ਇਹਨਾਂ ਦਾ ਜਿਹੜਾ ਬਾਬਾ ਸੀ ਨਾ ਉਹਦਾ ਨਾਂ ਇਬਰਾਹਿਮ ਸੀ ਇਬਰਾਹਿਮ ਬਿਲਕੁਲ ਸਹੀ ਹੈ ਅੱਛਾ ਉਸ ਕਹਿਰ ਬਸ਼ੀਰ ਦੇ ਮੁੰਡੇ ਦਾ ਨਾ ਵੱਡਾ ਬਸ਼ੀਰ ਦਾ ਮੁੰਡਾ ਉਸਾਮਾ ਆਹੋ ਉਹਦੇ ਘਰ ਮੁੰਡਾ ਹੋਇਆ ਉਹਨਾਂ ਉਹਦੇ ਤੇ ਨਾਂ ਰੱਖਿਆ ਇਬਰਾਹਿਮ ਨਾਂ ਰੱਖਿਆ ਨੇ ਅੱਛਾ ਉਹਨੇ ਆਖਿਆ ਰਮਜਾਨ ਇਹਨੂੰ ਲੈ ਜਾ ਘਰ ਅੱਛਾ ਬੱਚਾ ਤੇਰੇ ਡੰਗਰ ਡੁੰਗਰ ਨਾਲ ਚਾਰੇ ਕਰੇਗਾ ਸਹੀ ਹੈ ਤੇਰਾ ਬੱਚਾ ਅਜੇ ਕੋਈ ਵੀ ਨਹੀਂ ਸਹੀ ਹੈ ਤੇ ਇਹਨੂੰ ਬੱਚੇ ਨੂੰ ਲੈ ਜਾ ਇਹਨਾਂ ਉਹਨੇ ਫੜ ਕੇ ਬਹਿਣ ਦੇ ਅੱਛਾ ਰੱਬ ਤੇਰਾ ਭਲਾ ਕਰੇ ਇਧਰ ਆ ਗਿਆ ਅੱਛਾ ਇਹਨਾਂ ਸਕੂਲੇ ਵੀ ਪਾ ਤਾ ਉਹਨੂੰ ਸਹੀ ਹੈ ਸਕੂਲੇ ਕੋ ਦੋ ਜਮਾਤਾਂ ਪੜੀਆਂ ਨੇ ਉਸ ਸਹੀ ਹੈ ਯਾਤਰਾ ਪੜੀਆਂ ਨੇ ਇਹਨਾਂ ਹੀ ਪੜਿਆ ਪੰਜਾਬੀ ਪੰਜਾਬੀ ਉਰਦੂ ਪੜ ਲੈਂਦੇ ਹਨ ਦਾਦਾ ਆਹੋ ਸਹੀ ਹੈ ਇਹਨਾਂ ਕੋ ਸਕੂਲੋਂ ਪੜੇ ਸਹੀ ਹੈ ਉਸ ਤੋਂ ਬਾਅਦ ਜਨਾਬ ਇਹ ਗਾਈ ਸ਼ਾਈ ਲੱਗਦਾ ਕਰਨ ਉਹ ਡੰਗਰ ਬੱਚਾ ਚਾਰ ਲੈ ਰਿਹਾ ਨਾਲ ਹਾਲ ਫਲ ਵਾਹਣ ਲੱਗ ਪਿਆ ਸਾਰੇ ਕੰਮ ਜਵਾਨ ਹੋ ਗਿਆ ਜਵਾਨ ਹੋ ਕੇ ਤੇ ਇਹ ਵੀ ਫਿਰਨਾ ਸ਼ਾਦੀ ਦੇ ਮੁਤਾਲਕ ਗੱਲ ਹੋਈ ਤਾਂ ਬਾਬਾ ਇਬਰਾਹਿਮ ਜਿਹੜਾ ਸੀ ਨਾ ਜੀ ਉਸ ਆਖਿਆ ਉਹ ਰਮਾਨ ਕੀ ਕਰ ਅੱਛਾ ਇਹ ਤੇ ਫੇਰ ਇਹ ਨਹੀਂ ਕੋਈ ਕੀਤਾ ਉਸ ਆਖਿਆ ਕਦੇ ਨੀ ਕਰਨਾ ਇਸ ਮੁੰਡੇ ਨਾਲ ਨਿਕਾਹ ਕਰਨਾ ਅੱਛਾ ਇਸ ਮੁੰਡੇ ਨਾਲ ਨਿਕਾਹ ਕਰਨਾ ਕੁੜੀ ਦਾ ਅੱਛਾ ਲਾਂਬੇ ਨਾ ਕਦੇ ਵੀ ਨਾ ਕਰਨਾ ਉਹ ਫੇਰ ਕੋ 2-4 ਮਹੀਨੇ ਲੰਘੇ ਨਿਕਾਹ ਕਰ ਦਿੱਤਾ ਅੱਛਾ ਇਹ ਹੋ ਜਾਂਦਾ ਬਿਮਾਰ ਦਾਦਾ ਅਬੂ ਅੱਛਾ ਬਿਮਾਰ ਹੋ ਜਾਂਦਾ ਤੇ ਇਲਾਜ ਵੀ ਕਰਾਉਂਦਾ ਰਿਹਾ ਤੇ ਉਸੇ ਬਿਮਾਰੀ ਕਿੰਨਾ ਘਰੋਂ ਨਿਕਲ ਗਿਆ ਇਹ ਨਿਕਲ ਗਿਆ ਕਦੀ ਕਿਤੇ ਲਗਾ ਫਿਰਿਆ ਇਹ ਫਿਰ ਜਿੱਥੇ ਕਦੇ ਪੂਰਨ ਦਾ ਖੂਹ ਸੀ ਨਾ ਉਥੇ ਟੁੱਟ ਗਿਆ ਅੱਛਾ ਉਹ ਕਿੱਥੇ ਸੀ ਸਾਡੇ ਪਿੰਡ ਦੇ ਏਰੀਏ ਚ ਵੇ ਹਾਂਜੀ ਸਾਡੇ ਪਿੰਡ ਦੇ ਏਰੀਏ ਚ ਵੇ ਉਹ ਖੂਹ ਨਹੀਂ ਨਹੀਂ ਉਹ ਤੇ ਪੂਰਨ ਤੇ ਹੋਇਆ ਜਤੀ ਸਤੀ ਕਿਤੇ ਅੱਛਾ ਅੱਛਾ ਉਥੇ ਕਦੇ ਟੁੱਟ ਜਾਂਦਾ ਉਥੇ 6 ਮਹੀਨੇ ਰਿਹਾ ਸ਼ੋਰ ਨਾ ਕਰੋ ਬੱਚੋ ਉਹ ਫਿਰਦਾ ਫਰਾਂਦਾ ਫਿਰਦਾ ਫਰਾਂਦਾ ਕੋਈ ਦੁੱਖ ਸਾਦੀ ਕੇ ਢਾਈ ਸਾਦੀ ਫੇਰ ਪਿੰਡ ਆਇਆ ਅੱਛਾ ਉਹ ਫੇਰ ਬਾਬਾ ਰਮਜਾਨ ਜਿਹੜਾ ਸੀ ਉਸ ਆਖਿਆ ਭਰਾ ਇਹਦੇ ਕੋਲ ਫੈਸਲਾ ਲੈ ਲਈਏ ਸਹੀ ਹੈ ਇਹ ਤੇ ਇਸ ਤਰ੍ਹਾਂ ਫਿਰਨ ਲੱਗ ਪਿਆ ਤੇ ਹੁਣ ਕੀ ਕਰੀਏ ਸਹੀ ਹੈ ਉਸ ਆਖਿਆ ਕੋਈ ਕੁਝ ਨੀ ਹੋਣ ਲੱਗਾ ਖੈਰ ਸਲਾ ਹੋ ਜਾਏਗਾ ਠੀਕ ਚਲੋ ਬਾਬੇ ਸਮਝਾਇਆ ਸਮਝੋ ਜਾ ਫੇਰ ਰਹਿਣ ਲੱਗ ਪਿਆ ਇੱਥੇ ਚਲੋ ਫੇਰ ਇਹ ਕਰੀ ਨਿਕਲ ਗਿਆ ਫੇਰ ਕੋਈ 6 ਮਹੀਨੇ ਫਿਰਦਾ ਰਿਹਾ ਫੇਰ ਆ ਗਿਆ ਅੱਗੋਂ ਫਿਰ ਜਸਲ ਟੈਕ ਗਿਆ ਅੱਗੋਂ ਰੱਬ ਤੇਰਾ ਭਲਾ ਕਰੇ ਰੱਬ ਨੇ ਆਦਾਦ ਵੀ ਦੇ ਦਿੱਤੀ ਸਹੀ ਅੱਗੋਂ ਆਪਣਾ ਕਾਰੋਬਾਰ ਕਰਨ ਲੱਗ ਪਿਆ ਉਹਨੇ ਫਿਰ ਇਹਨੂੰ ਵੱਖਰਿਆਂ ਕਰ ਛੱਡਿਆ ਸਹੀ ਅੱਛਾ ਫਿਰ ਆਪਣੀ ਵੱਖਰੀ ਰੋਟੀ ਟੁੱਕੋ ਨਹੀਂ ਉਹ ਤੇ ਸਾਰੀ ਅੱਗੋਂ ਸਟੋਰੀ ਅੱਬੂ ਹੋਰਾਂ ਕੋਲ ਸੁਣੀ ਹੈ ਹੁਣ ਇਹਨਾਂ ਦੀਆਂ ਜਦੋਂ ਇਹ ਆਪਣੀ ਜਵਾਨੀ ਚ ਸਨ ਬਿਲਕੁਲ ਜਾਂ ਜਦੋਂ ਇਹਨਾਂ ਦੇ ਕੰਮ ਕਰਦੇ ਸਨ ਤੇ ਖੇਡਾਂ ਖੁਡਾਂ ਤੁਹਾਡੇ ਨਾਲ ਕੋਈ ਖੇਡਣਾ ਜਾਂ ਕਿੰਨਾ ਮੁੰਡਿਆਂ ਨਾਲ ਇਹਨਾਂ ਦੀਆਂ ਯਾਰੀਆਂ ਸਨ ਉਹ ਕਿਹੜੇ ਬੇਲੀ ਸਨ ਕੋਈ ਮੁੰਡਿਆਂ ਨਾਲ ਇਹਦਾ ਯਾਰਾਨਾ ਨਹੀਂ ਸੀ ਅੱਛਾ ਇਹਦਾ ਆਪਣੇ ਜਾਂ ਨਮਾਜ਼ ਪੜਨ ਨਾਲ ਯਾਰਾਨਾ ਸੀ ਅੱਛਾ ਜਾਂ ਆਪਣੇ ਕੰਮ ਨਾਲ ਯਾਰਾਨਾ ਬਸ ਤੇ ਦਾਦਾ ਅਬੂ ਦਾ ਮਜ਼ਹਬ ਵਾਲੇ ਪਾਸੇ ਕਿਵੇਂ ਰੁਝਾਨ ਮਲਕ ਰਮਜ਼ਾਨ ਨਮਾਜ਼ੀ ਸੀ ਬੰਦਾ ਮਲਕ ਰਮਜ਼ਾਨ ਨਮਾਜ਼ੀ ਨਮੂਜ਼ੀ ਸੀ ਨਹੀਂ ਤੇ ਦਾਦਾ ਅਬੂ ਦਾ ਇੱਕ ਉਸ ਘਰ ਦੇ ਕਿਉਂਕਿ ਬੱਚਿਆਂ ਦੇ ਵੱਡਿਆਂ ਦਾ ਅਸਰ ਹੁੰਦਾ ਦਾਦੇ ਦਾ ਕਿੱਧਰ ਫਿਰ ਦੀਨ ਵਾਲੇ ਪਾਸੇ ਕੰਮ ਲੱਗ ਗਿਆ ਗੱਲ ਸੁਣ ਇਹ ਆਪੋ ਆਪਣਾ ਜ਼ਿਹਨ ਹੁੰਦਾ ਇਨਸਾਨ ਦਾ ਸਹੀ ਹੈ ਜਿਹੜਾ ਜ਼ਿਹਨ ਤੇਰਾ ਹੈ ਉਹ ਮੇਰਾ ਨਹੀਂ ਜਿਹੜਾ ਮੇਰਾ ਹੈ ਤੇਰਾ ਨਹੀਂ ਸਹੀ ਹੈ
ਉਹਦੇ ਜ਼ਿਹਨ ਦੇ ਮੁਤਾਬਕ ਉਹ ਆਪਣੇ ਜ਼ਿਹਨ ਦੇ ਮੁਤਾਬਕ ਨਮਾਜ਼ ਪੜ੍ਹਦਾ ਸੀ, ਬਾਬਾ ਇਬਰਾਹਿਮ ਪੰਜੇ ਵਕਤ ਪੜ੍ਹਦਾ ਸੀ, ਮਸੀਤੇ ਰਹਿੰਦਾ ਸੀ, ਇਹਨਾਂ ਕੋਲ ਬੈਠ ਉੱਠਣ ਸੀ ਉਹਦਾ। ਅੱਛਾ ਆਉਣਾ ਜਾਣਾ ਜੇਸਰ ਇਸ ਤਰ੍ਹਾਂ ਵਕਤ ਬਚਾ ਲੰਘ ਰਿਹਾ। ਮੈਨੂੰ ਕੋਈ ਕੰਮ ਵੀ ਕਹਿਣਾ ਮੈਂ ਕਰਨਾ ਤੇ ਮੈਂ ਕਰਵਾ ਕੇ ਆਉਂਦਾ ਰਿਹਾ। ਇੱਕ ਵਾਰੀ ਪਹਿਲੀ ਸੀ ਦਸ ਕਰਾਉਣਾ ਉਹ ਵੇਲੀ ਹੋਈ ਸੀ ਤੇ ਉਹਦੇ ਚ ਇਹਨੇ ਕਣਕ ਬੀਜਣੀ ਛੋਲੇ। ਅੱਛਾ ਮੈਨੂੰ ਦਾਦਾ ਬੁਣੇ। ਆਹੋ ਅੱਛਾ ਮੈਨੂੰ ਆਉਂਦਾ ਗੱਲ ਹੈ ਮੇਰੀ ਜੋਗ ਕੱਲੀ ਹੈ ਤੇ ਦੋ ਦਿਨਾਂ ਚ ਬੀਜੇ ਜਾਣੇ ਤਿੰਨਾਂ ਚ ਤੇ ਜੋਗ ਦਿਓ। ਜੋਗ ਮਤਲਬ ਕਿ ਉਹ ਟੱਗਾ ਟੱਗਿਆ ਨੂੰ ਆਉਂਦਾ ਜੋਗ। ਸਹੀ ਹੈ। ਉਹ ਫਿਰ ਮੈਂ ਵੀ ਆਪਣੀ ਜੋਗ ਲੈ ਗਿਆ। ਅੱਛਾ ਅੱਛਾ ਉਹ ਅਸਾਂ ਦੋਰ ਲਾ ਕੇ ਉਸ ਪੈਲੀ ਨੂੰ ਸੁਹਾਗਾ ਮਾਰਿਆ। ਸਹੀ ਵੀਹ ਖਿਲਾਰਿਆ ਅਗਲੇ ਦਿਨ ਫੇਰ ਦੋਰ ਲਾ ਕੇ ਸੁਹਾਗਾ ਮਾਰਿਆ। ਮੈਂ ਉਹਨੂੰ ਦੋਵੇਂ ਉਹ ਪੈਲੀ ਬਜਾ ਕੇ ਆਇਆ ਸਵਾ। ਇਸ ਤਰ੍ਹਾਂ ਕਈ ਵਾਰੀ ਜਦੋਂ ਵੀ ਲੋੜ ਪੈਂਦੀ ਸਵਾਉਂਦਾ ਸੀ ਤੇ ਮੈਂ ਆਪਣੀ ਜੋਗ ਲੈ ਜਾਂਦਾ ਉਹਨੂੰ ਕੰਮ ਕਰਾ ਦੇਈਦਾ ਸੀ। ਤੇ ਜੇ ਉਹਨੂੰ ਮੈਂ ਕਦੇ ਆਖਿਆ ਨਾ ਮੌਲਵੀ ਦਾ ਕੰਮ ਹੈ ਸਾਨੂੰ ਤੇ ਉਹ ਵੀ ਆ ਜਾਂਦਾ। ਸਹੀ ਹਾਂ ਇਹ ਕੋਈ ਕੋਨੀ ਕਿਤਾਬ ਐਵੇਂ ਵੇਖੇ ਨਾ ਜਿਹੜੇ ਕਰਦੇ ਰਹੇ ਆ ਕਰਾਉਂਦੇ ਰਹੇ ਆ। ਸਹੀ ਹੈ। ਅੱਜ ਉਹ ਦੁਨੀਆਂ ਤੋਂ ਟੋਰ ਕੇ ਨਿਕਾਲਾ ਸਾਨੂੰ ਟੋਰ ਜਾਣਾ। ਅੱਲਾਹੁ ਅਕਬਰ ਬਚਾ ਗੱਲ ਤਿਆਰ। ਬਚਪਨ ਤੋਂ ਨੇ ਅਕਸਰੀ ਇਹ ਮੁੰਡਿਆਂ ਚ ਵੜਿਆ ਹੀ ਨੇ। ਸਹੀ ਹੈ। ਮੁੰਡਿਆਂ ਨੇ ਵੜਿਆ ਸੀ। ਅੱਛਾ ਉਹ ਜਿਹੜੇ ਆਮ ਬੀਟ ਕਹਿੰਦੇ ਨਾ ਨਰਗੇ। ਆਹੋ ਉਹ ਵੀ ਸੁਣੀ ਉਹ ਜਿਹੜੀ ਤੂੜੀ ਉਹਨਾਂ ਚਕਾਈ। ਆਹੋ ਉਹ ਵੀ ਸੁਣੀ ਹੈ ਉਹ ਤਾਂ ਰੋਜ਼ ਪੰਡ ਪਾ ਕੇ ਲਿਆ ਤੇ ਕਹਾਂਗਾ ਤੂੜੀ ਚੁਕਾਈ ਤੀ ਤੇ ਜਿਹੜਾ ਆਏ ਪੰਡ ਚੁੱਕ ਤੇ ਨਿਕਲ। ਸੁਣੀ ਸੀ ਉਹੀ ਵਾਕਿਆ। ਇੱਕ ਪਾਣੀ ਤੋਂ ਵੀ ਲੜਾਈ ਹੋਈ ਗੱਲ ਉਹ ਵੀ ਦਲੇਰ ਬੰਦਾ। ਸਹੀ ਹੈ ਸਹੀ ਹੈ। ਜੇ ਦਲੇਰ ਨਾ ਹੁੰਦਾ ਤੇ ਸਿੱਖਾਂ ਦੇ ਘਰਾਂ ਦੇ ਵਿੱਚ ਵੱਛੀ ਕਰਦਾ ਸਹੀ ਨਹੀਂ ਸੀ ਕਰਦਾ ਉਹ ਦਲੇਰ ਸੀ। ਸਹੀ ਦੇਖਣਾ ਮੇਰੇ ਕੋਲ ਜਿਹੜੀਆਂ ਗੱਲਾਂ ਉਹ ਸੁਣਾਉਂਦੇ ਨੇ ਗਲਤ ਗੱਲਾਂ ਦਾ ਤਾਂ ਫਾਇਦਾ ਕੋਈ ਨਹੀਂ। ਅੱਛਾ ਜਦੋਂ ਇੱਥੋਂ ਪਾਕਿਸਤਾਨ ਬਣਿਆ ਤੇ ਲੋਕੀ ਗਏ ਨੇ ਸਿੱਖ ਇੱਥੋਂ ਗਏ ਨੇ ਉਹਦੇ ਬਾਅਦ ਕੁਛ ਅਰਸੇ ਬਾਅਦ ਦੁਬਾਰਾ ਆਏ ਨੇ ਸਿੱਖ ਵੇਖੀਏ ਜਾ ਕੇ ਕੀ ਹਾਲਾਤ ਹੈ ਇੱਥੇ ਅਸੀਂ ਰਹਿੰਦੇ ਰਹੇ ਹਾਂ ਇਹਨਾਂ ਇਹਨਾਂ ਦਾ ਹੁੰਦਾ ਹਿਸਾਬ ਤਾਂ ਵਿੱਚ। ਇੱਥੇ ਆਇਆ ਸੀ ਇੱਕ ਮਹਿਰਾ ਸੀ। ਅੱਛਾ ਅੱਛਾ ਉਹ ਗੱਲਾਂ ਸੁਣਾਉਂਦਾ ਸੁਣਦਾ ਰਿਹਾ ਜਿੰਨੀਆਂ ਵੀ ਉਹ ਸਰਦੀਆਂ ਆਏ ਸਨ। ਤੁਹਾਨੂੰ ਮਿਲੇ ਸਨ ਜਦੋਂ ਦੁਬਾਰਾ ਆਏ ਵਾਪਸ? ਆਹੋ। ਅੱਛਾ ਫਿਰ ਜਦੋਂ ਇੱਥੋਂ ਗਏ ਸਨ ਉਦੋਂ ਵੀ ਤੁਸੀਂ ਉਹਨੂੰ ਜਾਣਦੇ ਸੋ? ਕਿਹਨੂੰ? ਮੈਰੇ ਨੂੰ। ਆਹੋ ਜਾਣਦਾ ਹਾਂ। ਜਦੋਂ ਦੁਬਾਰਾ ਆਇਆ ਉਹਨੂੰ ਤੁਹਾਡਾ ਪਤਾ ਸੀ ਕਿ ਇਹ ਰਮ ਡਾਰ ਤੇ? ਆਹੋ। ਅੱਛਾ ਉਹ ਸਗੋਂ ਮੇਰਾ ਇੱਕ ਯਾਰ ਆਇਆ ਤੇ ਉਹ ਮੈਨੂੰ ਨਹੀਂ ਮਿਲ ਸਕਿਆ। ਅੱਛਾ ਉਹ ਮੈਂ ਤੇ ਉਹ ਰਲ ਕੇ ਡੰਗਰ ਵੀ ਚਾਰ ਲਿਆ ਉਹਨਾਂ ਦਾ ਘਰ ਦਾ ਵੀ। ਕੀ ਨਾਂ ਸੀ ਤੁਹਾਡੇ ਯਾਰ ਦਾ? ਉਹਦਾ ਨਾਂ ਸੀ ਮੇਲੂ ਮੇਲਾ ਸਿੰਘ। ਮੇਲਾ ਸਿੰਘ। ਅੱਛਾ ਉਹ ਉਦੋਂ ਉਹ ਵੀ ਮੁੰਡਾ ਸੀ ਮੈਂ ਵੀ ਮੁੰਡਾ ਸਾਂ। ਕਿੰਨੀ ਕਿੰਨੀ ਉਮਰ ਸਾ ਜੇ ਉਦੋਂ? ਉਹ ਉਸਲੇ ਮੇਰੀ 17-18 ਸਾਲ ਉਮਰ ਸੀ ਜਦੋਂ ਪਾਕਿਸਤਾਨ ਬਣਿਆ। ਅੱਛਾ ਤੇ ਉਹਦੀ ਵੀ ਇੰਨੀ ਹੋਈ ਸੀ ਉਹ 5ਵੀਂ 6ਵੀਂ ਚ ਪੜ੍ਹ। ਇਰਦ ਗਿਰਦ ਦੇ ਪਿੰਡ ਦੇ ਵਿੱਚ ਸਾਰਿਆਂ ਤੋਂ ਵੱਡਾ ਪਿੰਡ ਸਿੱਖਾਂ ਦਾ ਗੁਨਾਉਰ ਹੀ ਸੀ ਜਾਂ ਕੋਈ ਹੋਰ ਵੀ ਸੀ ਜਿਹੜਾ ਵੱਡਾ ਪਿੰਡ ਸੀ? ਇੱਥੇ ਵੱਡਾ ਪਿੰਡ ਸਾਡੇ ਲਾਗੇ ਕੋਈ ਸੀ ਹੋਰ ਜਾਂ ਨੰਗਲ ਸੀ। ਅੱਛਾ ਨੰਗਲ ਨਾਲੋਂ ਸਾਡਾ ਪਿੰਡ ਚੋਖਾ ਸੀ। ਅੱਛਾ ਹੁਣ ਭਾਵੇਂ ਨੰਗਲ ਵੱਡਾ। ਅੱਛਾ ਹੁਣ ਮੈਨੂੰ ਇਹ ਦੱਸੋ ਕਿ ਜਦੋਂ ਉਜਾੜੇ ਪਏ ਤੇ ਕੀ ਹਾਲਾਤ ਪਿੰਡ ਚ ਹੋਏ? ਸਿੱਖਾਂ ਨੂੰ ਉਮੀਦ ਸੀ ਕਿ ਇਹ 300-350 ਸਾਡਾ ਘਰ ਏ ਅਸਾਂ ਇੱਥੋਂ ਟੁਰ ਜਾਣਾ ਹੈ ਜਾਂ ਉਹ ਉੱਪਰ ਉਮੀਦ ਸਰ ਕੋਈ ਏਡਾ ਮਸਲਾ ਨਹੀਂ ਹੈਗਾ ਇੱਥੇ ਹੀ ਰਹਾਂਗੇ ਕੋਈ ਰੋਲਾ ਨਹੀਂ ਹੈ ਹਲ ਹੋ ਜਾਣਗੇ ਲਾ ਸਕੇ? ਪੁੱਤਰ ਗੱਲ ਇਹ ਸੀ ਇਹ ਜਦੋਂ ਰੌਲੇ ਪੈਣ ਲੱਗ ਪੈਣਾ ਪਹਿਲਾਂ ਜੀ ਉਹ 2 ਮਹੀਨੇ ਜੀ ਇਹ ਜਿਹੜੇ ਸਿਆਣੇ ਸਿਆਣੇ ਬੰਦੇ ਸਨ ਨਾ ਜੀ ਸਿੱਖਾਂ ਦੇ ਵੀ 5-7 ਅੱਛਾ ਉਹ ਵੀ ਆਉਣ ਕੇ ਬਹਿ ਗਏ ਨੇ ਬੈਠ ਕੇ ਫੈਸਲੇ ਇੱਥੇ ਹੀ ਹੁੰਦੇ ਹਨ ਬਾਬੇ ਨੈਤੁੱਲਾ ਕੋਲ ਇਹ ਜਿਹੜਾ ਹੁਣ ਇਹ ਜਿਹੜਾ ਖੜਾ ਬਣਿਆ ਇੱਥੇ ਆਹੋ ਅੱਛਾ
ਆੜਾ ਥਾੜਾ ਹੈ ਨਾ, ਇੱਥੇ ਜਾਣ ਕੇ ਫਾਇਦਾ ਇਹ ਨਹੀਂ ਸੋ ਛੇ ਚ ਬਣਨਾ ਹੈ ਮੇਰਾ ਇਹ ਜਿਹੜਾ ਥੜਾ ਹੈ ਕਸ਼ਮੀਰੀਆਂ ਦਾ 1906 ਚ ਬਣਿਆ। ਅੱਛਾ ਇਹ 1935 ਚ ਬਣਿਆ ਹੈ। 1935 ਚ ਅੱਛਾ ਇਹ ਬੈਠ ਕੇ 1935 ਦੀ ਛੱਤੀ ਜੀ ਹੈ। ਅੱਛਾ ਥਾਣਾ ਵਾਂਡੋ ਵੀ 1935 ਚ ਬਣਿਆ। ਇਹ ਸਰਕਾਰੀ ਸਰਕਾਰੀ ਜਗ੍ਹਾ ਕਿਹੜੀ ਇਹ ਜਿਹੜਾ ਇਹ ਕਸ਼ਮੀਰੀਆਂ ਥੜਾ ਜਾਂ ਇਹਨਾਂ ਆਪ ਬਣਾਇਆ ਹੈ? ਨਹੀਂ ਇਹਨਾਂ ਦਾ ਆਪਣੀ ਮਲਕੀ ਹੈ ਤੇ। ਅੱਛਾ ਅੱਛਾ ਸਹੀ ਹੈ। ਇੱਥੇ ਪਹਿਲਾਂ 2 ਕੋਠੀਆਂ ਹੁੰਦੀਆਂ ਹਨ। ਅੱਛਾ ਉਹ ਦੇੜ ਕੇ ਤੇ ਫਿਰ ਬਾਬੇ ਨੇ ਬੈਠ ਕੇ ਬਣਵਾਈ। ਬਾਬਾ ਇਬਰਾਹਿਮ ਨੇ? ਨਹੀਂ ਬਾਬਾ ਨਾਇਕ ਦਾ ਦਾਦਾ। ਇਹ ਜ਼ਕਾਉਲਾ ਦਾ ਕੁਛ ਲੱਗਦਾ ਸੀ। ਜ਼ਕਾਉਲਾ ਦਾ ਦਾਦਾ ਦਾਦਾ ਠੀਕ ਹੋ ਗਿਆ। ਇਹ ਉਮਰ ਚ ਵੱਡਾ ਰਾਇਤੁੱਲਾ ਸੀ, ਹਾਜੀ ਸੀ ਬਾਬਾ ਇਬਰਾਹਿਮ? ਨਹੀਂ ਇਹ ਬਾਬਾ ਨਾਇਕੁੱਲਾ ਵੱਡਾ ਸੀ। ਅੱਛਾ ਇਹ ਵੱਡਾ ਸੀ, ਸਹੀ ਹੈ ਸਹੀ ਹੈ। ਤੁਹਾਡੇ ਵਾਲਦ ਦਾ ਕੀ ਨਾਂ ਸੀ? ਤੁਹਾਡੇ ਵਾਲਦ ਦਾ ਬਦਰਦੀਨ। ਬਦਰਦੀਨ ਇਹ ਉਦੋਂ ਜਦੋਂ ਦੀਆਂ ਗੱਲਾਂ ਸੁਣਾਉਣ ਦੇ ਉਦੋਂ ਤੇ ਉਹ ਵੀ ਹੋ ਰਹੇ ਨੇ ਮਾਸ਼ਾਅੱਲਾ ਬਦਰਦੀਨ। ਇਹ ਕਿਹੜੇ ਸੰਘ ਚ ਫੋਤ ਹੋਏ ਨੇ ਬਦਰਦੀਨ? ਕੌਣ ਬਦਰਦੀਨ ਤੁਹਾਡੇ ਵਾਲਦ? ਮੇਰਾ ਵਾਲਦ ਇਹ ਤੇ ਫੌਤ ਹੁੰਦਾ ਹੈ, ਰੱਬ ਤੇਰਾ ਭਲਾ ਕਰੇ, 65 66 67 68 ਤੇ ਇਹ ਜਿਹੜਾ ਇਹ ਹਾਜੀ ਕਦੋਂ ਫੋਤ ਹੋਏ ਨੇ? ਮਲਕਰ ਰਮਜ਼ਾਨ ਜਿਹੜਾ ਇਹਨਾਂ ਨਾਲੋਂ ਪਹਿਲਾਂ ਫੌਤ ਹੋ ਗਿਆ। ਤੁਹਾਡੇ ਵਾਲਦ ਤੋਂ ਪਹਿਲਾਂ ਫੌਤ ਹੋ ਗਿਆ ਸੀ? ਅੱਛਾ ਯਾਨੀ ਕਿ 65 ਤੋਂ ਪਹਿਲਾਂ? ਹੈ 65 ਤੋਂ ਪਹਿਲਾਂ? ਆਹੋ। ਅੱਛਾ ਇਹ ਪਹਿਲਾਂ ਫੌਤ ਹੋਏ ਹੈ ਤੇ ਜਿਹੜਾ ਹੈ ਨਾ ਰੱਬ ਤੇਰਾ ਭਲਾ ਕਰੇ ਬਾਬਾ ਇਬਰਾਹਿਮ। ਇਹ ਬਾਬਾ ਕਾਫੀ ਚਿਰ ਮਗਰੋਂ ਫੌਤ ਹੁੰਦਾ। ਅੱਛਾ 70 76 ਕਿਧਰੇ ਜਾ ਗਿਆ ਬਾਬਾ ਨਾਇਤੁੱਲਾ ਵੀ? ਉਦੋਂ ਬਾਅਦ ਫੌਤ ਹੁੰਦਾ। ਪਹਿਲਾਂ ਬਾਬਾ ਹਾਜੀ ਫੌਤ ਹੋਇਆ ਜਾਂ ਬਾਬਾ ਨਾਇਤੁੱਲਾ? ਹਾਂ ਬਾਬਾ ਨਾਇਤ ਪਹਿਲਾਂ ਫੌਤ ਹੋਇਆ ਜਾਂ ਬਾਬਾ ਹਾਜੀ ਇਬਰਾਹਿਮ? ਨਹੀਂ ਨਾਇਤੁੱਲਾ ਪਹਿਲਾਂ ਫੌਤ ਹੋਇਆ। ਅੱਛਾ ਨਾਇਤੁੱਲਾ ਚੰਗਾ ਭਲਾ ਫਿਰਦਾ ਟੁੱਟਦਾ, ਮਸੀਤੇ ਸ਼ਾਮ ਦੀ ਨਮਾਜ਼ ਪੜ੍ਹੀ ਜੀ। ਜੀ ਨਮਾਜ਼ ਪੜ੍ਹ ਕੇ ਆਇਆ ਹੈ। ਇਹ ਮਸੀਤ ਇਹੀ ਹੁੰਦੀ ਸੀ ਉਤਲੇ ਕਿਲੇ ਵਾਲੀ? ਆਹੋ ਉਤਲੇ ਕਿਲੇ ਵਾਲੀ। ਅੱਛਾ ਨਮਾਜ਼ ਪੜ੍ਹ ਕੇ ਆਇਆ ਯਾਰ ਬਾਬਾ ਸ਼ਾਹ ਨੇ ਖੋਖਰ ਸੀ ਬੈਠਾ ਫੜੇ ਤੇ ਮੈਂ ਜੀ ਕੇ। ਕੌਣ? ਬਾਬਾ ਸ਼ਾਹ ਮਾਮਾ। ਅੱਛਾ ਖੋਖਰ। ਅੱਛਾ ਇੱਕ ਦੋ ਹੋਰ ਵੀ ਬੈਠੇ ਨੇ, ਉਹ ਸਾਥਿਆ ਬਈ ਆਪਣਾ ਸ਼ਾਹ ਮਾਮਾ ਇਹ ਡੇਰੇ ਦਾ ਧਿਆਨ ਕਰਿਆ ਜੇ। ਅੱਛਾ ਡੇਰਾ ਸੰਭਾਲ ਲਵੋ। ਅੱਛਾ ਡੇਰਾ ਫਰਾਣਾ ਮੇਰਾ ਮੈਨੂੰ ਫੜਾ ਦੇ। ਅੱਛਾ ਫਰਾਣਾ ਫੜ ਕੇ ਘਰ ਟੁਰ ਗਏ ਨੇ। ਘਰ ਜਾ ਕੇ ਬੈਦਾ ਵੇਖਿਆ ਅਰਸ਼ਦ ਦੀ ਮਾਂ ਨੇ। ਅੱਛਾ ਚਾਚਾ ਜੀ ਕੀ ਗੱਲ ਆ? ਤੂੰ ਮੰਜੀ ਡਾ ਪੁੱਤਰ। ਅੱਛਾ ਮੰਜੀ ਡਾ ਕੇ ਤੇ ਚੌਲਾਂ ਦਾ ਪਤੀਲਾ ਧਰਿਆ ਸੀ ਪਾਣੀ ਚੌਲ ਪਕਾਉਣ ਲਈ। ਸਹੀ ਹੈ। ਉਹਨੇ ਇਹਦੇ ਨਾਲ ਉਹਦੀਆਂ ਰਬੜ ਦੀਆਂ ਬੋਤਲਾਂ ਹੁੰਦੀਆਂ ਨੇ ਉਹ ਪਾਣੀ ਪਾ ਕੇ ਮੈਨੂੰ ਦਰਦ ਹੁੰਦੀ ਆ, ਉਹ ਸੇਕ ਕੱਟੋ ਹੋਰ ਕਰਨ ਲੱਗ ਪਈ। ਅੱਛਾ ਫੇਰ ਵੀ ਇਹ ਢਿੱਡ ਤੇ ਉਹ ਬੋਤਲ ਜਾਈ ਉਹਨੇ ਦਮ ਦੇ ਤੇ। ਅੱਛਾ ਇਹ ਸਰਾ ਫੌਤ ਹੋ ਜਾ। ਅੱਛਾ ਤੇ ਜਦੋਂ ਉਹ ਕਹਿੰਦੇ ਪਏ ਹੋ ਕਿ ਉਹ ਬਾਬੇ ਸਾਰੇ ਵੱਡੇ ਬੈਠੇ ਕਿ ਯਾਰ ਹਾਲਾਤ ਖਰਾਬ ਹੋ ਗਏ ਨੇ, ਸਿੱਖ ਵੀ ਬੈਠੇ ਮੁਸਲਮਾਨ ਵੀ ਬੈਠੇ, ਇਹਨਾਂ ਆਪਸੇ ਚ ਖੜੀ ਜਰ ਨਹੀਂ ਪੈਂਡੇ ਚ ਪਾਉਣਾ। ਅੱਛਾ ਇਹਨਾਂ ਆਪਸ ਚ ਫੈਸਲਾ ਕੀਤਾ ਕਿ ਮੁਸਲਮਾਨ ਮਾਰਨ ਆਉਣਗੇ ਤੇ ਮੁਸਲਮਾਨ ਡੱਕਣਗੇ, ਸਿੱਖ ਮਾਰਨ ਆਏ ਤੇ ਸਿੱਖਾਂ ਡੱਕਣਾ। ਆਹੋ। ਅੱਛਾ ਤੇ ਉਹ ਸਾਡਾ ਸਹੀ ਗਿਆ ਸੀ ਫੈਸਲਾ? ਅੱਛਾ ਜਿੱਦਣ ਜਾਂਦੇ ਨੇ ਉਦਣ ਵੀ ਇਸੇ ਤਰ੍ਹਾਂ ਆਰਾਮ ਨਾਲ ਉੱਠ ਕੇ ਗਏ ਨੇ। ਅੱਛਾ ਉਹ ਜਿਸ ਰੱਬ ਤੇਰਾ ਭਲਾ ਕਰੇ ਗੁਜਰਾਂਵਾਲੇ ਲੋ ਉੱਠ ਉੱਠ ਕੇ ਨਾ ਦੁਨੀਆ ਸਹੀ ਹੈ। ਇੱਥੇ ਸਾਡੇ ਪਿੰਡ ਆ ਗਈ ਸੀ ਸਹੀ, ਇੱਥੇ ਸੀ 40,000 ਬੰਦਾ ਹੋ ਗਿਆ ਸਹੀ ਹੈ ਇਕੱਠਾ ਸਹੀ ਹੈ। ਉਹ ਫਿਰ ਇੱਥੇ 3-4 ਖਰਾਬ ਸਨ, 3-4 ਮਸ਼ੀਨਾਂ ਚੱਲਦੀਆਂ ਤਾਂ ਫਿਰ ਪੂਰਾ ਨਹੀਂ ਸੀ ਆਉਂਦਾ ਪਿਆ। ਅੱਛਾ ਉਹ ਰਹੇ 3-4 ਦਿਨ ਬੈਠੇ ਰਹੇ ਨੇ। ਨਹੀਂ ਤੇ ਉਹ ਆਂਦੇ ਨੇ ਕਿ ਜਦੋਂ ਉਹ ਟੁਰ ਗਏ ਤੇ ਮੁਸਲਮਾਨਾਂ ਦੇ ਘਰਾਂ ਚੋਂ ਵੀ ਮਾਲ ਮੂਲ ਵੀ ਖਿੱਚਿਆ। ਉਹ ਤੇ ਯਾਰ ਬਾਅਦ ਵਿਚ ਜਾਂਦੇ ਨਾ ਫਿਰ। ਅੱਛਾ ਉਹ ਜਿਸਲੇ 4-5 ਦਿਨ ਉਹ ਰਹੇ ਨੇ। ਅੱਛਾ ਇੱਥੇ ਆਉਂਦੀ ਹੈ ਸ਼ਾਮ ਵੇਲੇ ਨਾਲ ਨਾ ਫੌਜੀਆਂ ਦੀ ਗੱਡੀ। ਅੱਛਾ ਉਹਨੇ 14 ਬੰਦੇ। ਅੱਛਾ ਉਹਨਾਂ ਪਹਿਲਾਂ ਖਿਲਾਰੀ ਹੈ ਨਿੱਠਾਂ ਵਾਲੀ ਗੱਡੀ, ਉੱਥੇ ਝੜ ਕੋ ਖਲੋ ਕੇ ਤੇ ਫੇਰ ਉਹ ਆ ਜਾਂਦੇ ਨੇ ਹੈਗਾ। ਉੱਥੇ ਪਾਣੀ ਕੰਡੇ ਖਿਲਾਰੀ ਉਹਨਾਂ ਹੜ ਚੜਿਆ ਆ ਸੀ। ਅੱਛਾ ਆ ਦੰਦੀ ਵਾਲੇ ਤੋਂ ਪਰਾਂ ਉਥੋਂ ਫੇਰ ਚੜਿਆ ਚੜੀ ਜੇ ਤੇ ਫੇਰ ਦੰਦੀ ਵਾਲੇ ਉਰਲੇ ਪਾਸੇ ਆਣ ਖਲੋਤੇ ਜੀ। ਫੇਰ ਉਹ ਅਗਾਂਹ ਆਏ ਨੇ ਉਹ ਜਿੱਥੇ ਨਾ ਹੁਣ ਸ਼ੇਰ ਕਾ ਡੇਰਾ ਉਦੋਂ ਇਸ ਪਾਸੇ ਨਾ ਪਹਾੜ ਵਾਲੀ ਬਾਈ ਉੱਥੇ ਜਨਾਬ ਉਹਨਾਂ ਆਣ ਕੇ ਗੱਡੀ ਖਿਲਾਰ ਕੇ ਸਾਰੇ ਖਿਲਰ ਗਏ ਉਹਨਾਂ ਸਿਸਤਾਂ ਬੰਨ ਲਈਆਂ ਨੇ। ਅੱਛਾ ਉਹ ਰੱਬ ਤੇਰਾ ਭਲਾ ਕਰੇ ਇੱਕ ਉਹਨਾਂ ਆਵਾਜ਼ ਦਿੱਤੀ ਤੇ ਕੋਈ ਲੰਬੜਦਾਰ ਜਾਂ ਚੌਧਰੀ ਆਇਆ ਤੇ ਆਵੇ ਸਾਡੀ ਗੱਲ ਸੁਣੇ। ਉਹ ਮੈਂ ਅਸੀਂ ਸਾਂ ਕੋਠੇ ਤੇ ਚੜੇ
ਮੇਰੇ ਪਿਓ ਨੇ ਪੱਗ ਲਾ ਕੇ ਨਾ ਸਿਰ ਤੋਂ ਆਂਜ ਐ ਸਰਾ ਡਾਂਗ ਸੀ ਜਿਵੇਂ ਮੇਰੇ ਕੋਲ ਐ ਸਰਾ ਡਾਂਗ ਤੇ ਪੱਲਾ ਪਾ ਲਿਆ ਇੱਕ ਅਨਵਰ ਹੁੰਦਾ ਸੀ ਖੋਖਰ ਉਹਦਾ ਪਿਓ ਸੀ ਫਤਿਹਮੰਦ ਇਹ ਦੋਵੇਂ ਜਣੇ ਟੁਰ ਪਏ ਨੇ ਤੇ ਮਗਰੋਂ ਉੱਥੇ ਅਪੜੇ ਨੇ ਉਹਨੇ ਆਖਿਆ ਤੁਹਾਡੇ ਚੋਂ ਲੰਬੜਦਾਰ ਉਹਨੇ ਆਖਿਆ ਜ਼ੈਲਦਾਰ ਵੀ ਇੱਥੇ ਹੀ ਹੈ ਤੇ ਲੰਬੜਦਾਰ ਵੀ ਹੈ ਇਹ ਫਿਰ ਬਾਬੇ ਨਾਇਤੁੱਲਾ ਨੂੰ ਤੇ ਜ਼ੈਲਦਾਰ ਨੂੰ ਸਲਾਮ ਮਿਲਿਆ ਇਹ ਵੀ ਗਏ ਉੱਥੇ ਜਾ ਕੇ ਉਹਨਾਂ ਗੱਲਬਾਤ ਹੋਈ ਸਾਰੀ ਉਹਨੇ ਆਖਿਆ ਜੀ ਸਿੱਖਾਂ ਨੂੰ ਬਾਹਰ ਆਰਾਮ ਤੁਸੀਂ ਟੁਰ ਜਾਓ ਤੁਹਾਨੂੰ ਆਰਡਰ ਹੋ ਗਿਆ ਆ ਫੌਜੀ ਅਫਸਰ ਨੇ ਖਲੀਜੜ ਨਹੀਂ ਪਾਉਣਾ ਜੇ ਖਲੀਜੜ ਪਾਓਗੇ ਤਾਂ ਮੈਂ ਨਿਠਾਲੀ ਮੇਰੇ ਕੋਲ ਫਾਓ ਜੇ ਰਾਤ ਨੂੰ ਚਾਰ ਗੱਡੀਆਂ ਪੰਜ ਹੋਰ ਆਉਣੀਆਂ ਤੇ ਅਸੀਂ ਤੁਹਾਡਾ ਫਿਰ ਨੁਕਸਾਨ ਕਰਾਂਗੇ ਉਹ ਵੱਡੇ ਉਸ ਵੇਲੇ ਚੌਧਰੀ ਖੋਕੀਏ ਗੱਡੀ ਆਈ ਪੁਲਿਸ ਦੀ ਬਾਬਾ ਰਾਮ ਅਸੀਂ ਉਠਾਣੇ ਟੁਰ ਗਿਆ ਉਹ ਪੁਲਿਸ ਦੀ ਗੱਡੀ ਲੈ ਆ ਉਹਨਾਂ ਆਪਣੇ ਬਣਾਇਆ ਸਨ ਮਾਂ ਆਈ ਜਾਵੇ ਬੰਬ ਅੱਗ ਲਾਈ ਕੋਨਾ ਚੱਲਿਆ ਜੇ ਮਸ਼ੀਨ ਗੰਨਾਂ ਬਣਾਈਆਂ ਉਹ ਵੀ ਕੋਨਾ ਚੱਲੀ ਧੂੰਆਂ ਸੁੱਟਣ ਉਹ ਰੇੜ ਕੇ ਸੁੱਟ ਕੇ ਉੱਥੇ ਬਾਜ ਰਿਹਾ ਚਾਹ ਬਾਹਰਲਾ ਗੁਰਦੁਆਰਾ ਜਿੱਥੇ ਮਸੀਹ ਕੇ ਉਹਦੇ ਹੀ ਸੁੱਟੀਆਂ ਨੇ ਆਪ ਇੱਥੇ ਗੱਡੀ ਹੈਗਾ ਆ ਗਈ ਨਹੀਂ ਇਹ ਸ਼ਰਾਰਤ ਕੀਤੀ ਸੀ ਸ਼ਰਾਰਤ ਹੋਈ ਸੀ ਸ਼ਰਾਰਤ ਹੋਈ ਸੀ ਹਿੰਦੂ ਸਨ ਨਾ ਉਹ ਅੱਛਾ ਹਿੰਦੂਆਂ ਅੱਗ ਲਾਈ ਨਾ ਅੱਗੋਂ ਗੱਡੀ ਆਈ ਹੈ ਖਾਓ ਪੀਏ ਜਵਾਈ ਗੱਡੀ ਇੱਥੇ ਆਣ ਕੇ ਜਿੱਥੇ ਉਤਰੇ ਨੇ ਉਹ ਥੱਲੇ ਅੱਛਾ 14-15 ਬੰਦਿਆਂ ਨੂੰ ਪੁਲਿਸ ਦੇ ਨਹੀਂ ਤੁਸੀਂ ਦੱਸਦੇ ਪਏ ਨਾ ਬਾਬਾ ਰਹਿਮਤ ਜਿਹੜਾ ਉਹ ਗਿਆ ਉੱਥੇ ਥਾਣੇ ਗਿਆ ਸੀ ਨਾ ਉਹ ਕਿਸ ਵਜੇ ਤੋਂ ਗਿਆ ਹੈ ਕਿਸ ਵਜੇ ਤੋਂ ਗਿਆ ਥਾਣੇ ਉਹ ਗਿਆ ਸੀ ਕੋਈ 12-1 ਵਜੇ ਤੇ ਕੀ ਕਰਨ ਕੀ ਲੈਣ ਗਿਆ ਉਹ ਪੁਲਿਸ ਨੂੰ ਦੱਸਣ ਗਿਆ ਸੀ ਘੋੜੀ ਤੇ ਗਿਆ ਸੀ ਉੱਥੇ ਰੋਲਾ ਪੈ ਗਿਆ ਉਹਨੇ ਜਾ ਕੇ ਗੱਲ ਕੀਤੀ ਸੀ ਵੀ ਉੱਥੇ ਪਿੰਡ ਦੇ ਵਿੱਚ ਇੰਨੀ ਦੁਨੀਆਂ ਇਕੱਠੀ ਹੋਈ ਤੇ ਸਾਨੂੰ ਤੇ ਪੈਰਾਂ ਦਾ ਲਪਾੜ ਕੇ ਮਾਰ ਜਾਣਗੇ ਟੁਰ ਪੈ ਤੇ ਉੱਥੋਂ ਪੁਲਿਸ ਆ ਗਈ ਉਹ ਪੁਲਿਸ ਦੀ ਗੱਡੀ ਇੱਥੇ ਖਲੋਤੀ ਜਾਣ ਕੇ ਉਹ ਠਾਣੇਦਾਰ ਆਖਿਆ ਜੀ ਮੇਰੇ ਨਾਲ ਟੁਰੋ ਫੇਰਾ ਮਾਰਿਆ ਪਿੰਡ ਚ ਉਹਨੇ ਆਖਿਆ ਚਾਚੇ ਅਬਦਰਮਾਨ ਉਸ ਆਖਿਆ ਮਲਕੋ ਕੀ ਕੀਤਾ ਯਾਰ ਉਸ ਆਖਿਆ ਐਸਾ ਮੇਰੇ ਕੋਲ ਸਾਰਾ 20,000 ਰਹਾਉਂਦੇ ਅੱਛਾ 20,000 ਗੋਲੀ ਹੈ ਪੱਕੇ ਹੀ ਰਫਲ ਸਹੀ ਹੈ ਤੇ ਇਹ 40,000 ਬੰਦਾ ਇੱਥੇ ਤੁਹਾਡੇ ਪਿੰਡ ਚ ਸਹੀ ਹੈ ਬੰਦੇ ਮੇਰੀਆਂ ਇੰਨੀਆਂ ਗੋਲੀਆਂ ਕੀ ਕਰਦੀਆਂ ਨੇ ਸਹੀ ਹੈ ਮਾਰ ਕੇ ਚੱਕਰ ਤੇ ਆ ਗਿਆ ਅੱਛਾ ਆਂਦਾ ਸਾਈ 5-7 ਸਦੋ ਅੱਛਾ ਸਾਈ ਸਦਦਾ ਹੈ ਇੱਥੇ ਭੁੱਖਰ ਜੇ ਮਿੱਟੀ ਜੇ ਸੁੱਟੋ ਉੱਤੇ ਬੈਠ ਗਏ ਉਹ ਫਾਇਦਾ ਤੇ ਆਪਣਾ ਉਹ ਸੋਚਦਾ ਸੀ ਵੀ ਕੋਈ ਬੰਬ ਮਾਰੇ ਮਿੱਟੀ ਤੇ ਪੈ ਕੇ ਵੱਜ ਜਾਈਏ ਸਹੀ ਹੈ ਉਹਨੇ ਆਖਿਆ ਜੀ ਤੋਫ ਲੱਗਣ ਲੱਗੀ ਹੈ ਅੱਛਾ ਰਾਤ ਰਾਤ ਪਿੰਡ ਵਿਹਲਾ ਕਰਦੇ ਉਹਨੇ ਤੇ ਭੁੱਲ ਦਿਆਂਗੇ ਸਵੇਰੇ ਸਰਗੀ ਤੋਂ ਲੱਗ ਕੇ ਚੱਲ ਜਾਏਗੀ ਤਰਾ ਪਾਇਆ ਠਾਣੇਦਾਰ ਨੇ ਅੱਛਾ ਉਹ ਵਿਚਾਰੇ ਖਾਉ ਪੀਏ ਨਿਕਲਣ ਲੱਗ ਪਿਆ ਬੰਨ ਬੰਨ ਕੇ ਭਾਜੜਾਂ ਸਾਡਿਆਂ ਤੇ ਲੱਭ ਲੱਭ ਕੇ ਹੋ ਜਾਂਦੇ ਉਹ ਗੇਮ ਨਾ 15 ਦਿਨ ਗੇਮ ਪਾ ਦੇਣੀ ਸੀ ਜੇ ਉਹ ਐਵੇਂ ਨਾ ਕਰਦਾ ਤੇ ਉਹਨਾਂ ਰੌਲਾ ਪਾ ਦੇਣਾ ਸੀ ਇੱਥੇ ਨਹੀਂ ਕੋਨੇ ਸਿਰ ਰੌਲਾ ਪੈਣਾ ਉਹ ਟੁਰ ਪਿਆ ਨੁਕਸਾਨ ਨਾ ਕਰ ਗੱਲ ਅੱਛਾ ਮੈਂ ਤੁਹਾਨੂੰ ਦੱਸਣਾ ਵਾ ਨਾ ਕੀ ਕਰਨੇ ਨੇ ਯੂਟਿਊਬ ਤੇ ਨਾ ਮੁਖਲਿਫ ਚੈਨਲ ਬਣੇ ਨੇ ਨੈਟ ਨੀ ਹੁੰਦਾ ਜਿਹੜੇ ਮੁੰਡੇ ਨੈਟ ਯੂਜ ਕਰਦੇ ਨੇ ਉਹਦੇ ਉੱਤੇ ਨਾ ਤੇ ਉਹ ਜਿਹੜੇ ਹਿੰਦੂਆਂ ਦੇ ਵੀ ਜਿਹੜੇ ਬੰਦੇ ਇੱਥੋਂ ਪਾਕਿਸਤਾਨ ਚ ਗਏ ਨਾ ਜਾਂ ਉਧਰੋਂ ਮੁਸਲਮਾਨ ਇੱਥੇ ਆਏ ਨੇ ਉਹ ਕਈ ਐਸੇ ਨੇ ਜਿਹੜੇ ਉਹਨਾਂ ਦੇ ਇੰਟਰਵਿਊ ਕਰਦੇ ਨੇ ਫਿਰ ਉਹ ਮੈਂ ਪਿਛਲੇ ਦਿਨ ਇੱਕ ਸ਼ੇਖਪੁਰੇ ਦਾ ਲੈਕਚਰਾਰ ਹੈ ਬੰਦਾ ਮੁਸਲਮਾਨ ਉਹ ਨਾ ਸਿੱਖਾਂ ਦੇ ਬੜੇ ਇੰਟਰਵਿਊ ਕਰਦਾ ਜਿਹੜੇ ਇਧਰੋਂ ਉਧਰ ਗਏ ਨੇ ਤੇ ਉਧਰੋਂ ਮੁਸਲਮਾਨ ਇੱਧਰ ਆਏ ਨੇ ਉਹਨੂੰ ਮੈਂ ਫੋਨ ਕੀਤਾ ਮੈਂ ਕਿਹਾ ਕਿ ਮੈਨੂੰ ਦੱਸੋ ਕਿ ਸਾਡਾ ਗੁਨਾਹੂਰ ਪਿੰਡ ਤੇ ਇੱਥੇ ਬੜੇ ਸੁਣਿਆ ਸਿੱਖ ਰਹਿੰਦੇ ਰਹੇ ਨੇ ਉਹ ਕਹਿੰਦਾ ਪੁੱਤਰ ਐਵੇਂ ਨਹੀਂ ਪਤਾ ਲੱਗਣਾ ਜਿਹੜੇ ਕਰਤੇ ਧਰਦੇ ਸਿੱਖ ਰਹੇ ਨੇ ਨਾ ਵੱਡੇ ਵੱਡੇ ਜਿਹੜੇ ਇੱਥੋਂ ਫਿਰ ਇੰਡੀਆ ਟੁਰ ਗਏ ਸਨ ਉਹਨਾਂ ਦੇ ਨਾਂ ਤੇ ਉਹਨਾਂ ਦੇ ਬੱਚਿਆਂ ਦੇ ਨਾਂ ਪੁੱਛ ਕੇ ਉਹ ਫਿਰ ਮੈਂ ਕੋਈ ਟੇਵਾ ਲਵਾਂਗਾ ਤੇ ਮੈਂ ਤਾਂ ਦੱਸਣਾ ਕਿ ਉਹ ਸਾਨੂੰ ਚਲੋ ਜੇ ਕੋਈ ਕਦੀ ਜ਼ਿੰਦਗੀ 'ਚ ਮੌਕਾ ਮਿਲੇ ਹੋ ਸਕਦਾ ਨਾ ਹੀ ਅਸੀਂ ਅੱਪੜ ਸਕੀਏ ਲੇਕਿਨ ਚਲੋ ਅੱਜ ਬੈਠੇ ਹਾਂ ਜੇ ਤੁਹਾਨੂੰ ਕੁਛ ਨਾ ਆਉਂਦੇ ਤਾਂ ਸਾਨੂੰ ਦੱਸ ਦੇਵੋ ਲੈ ਮੈਂ ਤੁਹਾਨੂੰ ਕੋਈ ਚੀਜ਼ਾਂ ਲਿਖਾ ਦੇਣਾ ਹਾਂਜੀ ਦੱਸੋ ਬੋਲਦੇ ਜਾਓ ਰਿਕਾਰਡ ਹੋਣ ਡਿਆ ਰਿਕਾਰਡ ਹੋਣ ਡਿਆ ਬੋਲੋ ਅੱਛਾ ਉਹ ਜਨਾਬ ਇੱਕ ਸੀ ਆਪਣਾ ਕੀ ਉਹਦਾ ਨਾਮ ਬੁੱਢਾ ਸਿੰਘ ਅੱਛਾ ਬੁੱਢਾ ਸਿੰਘ ਦਾ ਪੁੱਤਰ ਸੀ ਕੰਮਾ ਅੱਛਾ ਧੰਨਾ ਅੱਛਾ ਤੇ ਮਲੂਕਾ ਤੇ ਬਣਸੂ ਤੇ ਇਹ ਬੁੱਢਾ ਸਿੰਘ ਜਿਹੜਾ ਸੀ ਇਹ ਜ਼ਰਾ ਕਰੂ ਬੰਦਾ ਸੀ ਪਿੰਡ ਦਾ ਆਹੋ ਚੌਧਰੀ ਬੰਦਾ ਸੀ ਚੰਗਾ ਅੱਛਾ ਮਲਕਾਂ ਨਾਲ ਆਦੀ ਸੀ ਸਾਡਿਆਂ ਨਾਲ ਅੱਛਾ ਇਹਦੀ ਜ਼ਮੀਨ ਕਿੰਨੀ ਕੁ ਹੋਣੀ ਹੈ ਪਿੰਡ 'ਚ ਉਹਦੀ ਜ਼ਮੀਨ ਹੈ 35-40 ਕਿੱਲੇ ਅੱਛਾ ਅੱਗੋਂ ਆ ਗਿਆ ਖਜਾਨ ਸਿੰਘ ਅੱਛਾ ਇਹ ਉਹਦਾ ਭਰਾ ਸੀ ਖਜਾਨ ਸਿੰਘ ਨਹੀਂ ਅੱਛਾ ਖਜਾਨ ਸਿੰਘ ਹੋਰ ਸੀ ਇਹ ਦੂਜਾ ਹੀ ਹੋਈ ਅੱਛਾ ਖਜਾਨ ਸਿੰਘ ਜਿਹੜਾ ਸੀ ਉਹ ਇੱਥੇ ਕਮੇਟੀ ਦਾ ਮੈਂਬਰ ਹੁੰਦਾ ਸੀ ਅੱਛਾ
ਤੇ ਓਹਦੇ ਮੁੰਡੇ ਦਾ ਨਾਂ ਇੱਕ ਦਾ ਬਣਸੂ ਸੀ, ਇੱਕ ਦਾ ਨਾਂ ਦਲੀਪਾ ਸੀ। ਇਹ ਦੋ ਮੈਂ ਜਾਣਨਾ ਉਹਨਾਂ ਦੇ। ਅੱਛਾ, ਅੱਗੋਂ ਆ ਜਾ ਇੱਥੇ ਪਿੰਡ ਤੈਨੂੰ ਦੱਸ ਦੇਣਾ। ਦਿਆਲ ਸਿੰਘ, ਦਿਆਲ ਸਿੰਘ ਓਹਦੇ ਮੁੰਡੇ ਕਿਹੜੇ ਹਨ? ਓਹਦਾ ਮੁੰਡਾ ਸੀ ਅੱਛਰ। ਅੱਛਾ, ਓਹਦਾ ਪੁੱਤਰ ਦਾ ਨਾਂ ਅੱਛਰ ਸੀ। ਅੱਛਾ ਅੱਛਾ, ਤੇ ਰੱਬ ਦਾ ਭਲਾ ਕਰਿਆ ਕਿ ਫਕੀਰ ਸਿੰਘ ਆ ਜਾ। ਇਹ ਸਾਰੇ ਮੁਖਲਿਫ ਖਾਨਦਾਨ ਸਨ ਜਾਂ ਇੱਕੋ ਖਾਨਦਾਨ? ਚਾਚਾ ਬਾਬੇ ਦੇ ਦੋ ਵੱਡੇ ਘਰ ਨੇ, ਇੱਕ ਖਾਨਦਾਨ ਕੋਈ ਨਹੀਂ। ਅੱਛਾ, ਅੱਗੇ ਫਕੀਰ ਸਿੰਘ। ਅੱਛਾ, ਓਹਦਾ ਵੈਸੇ ਮੁੰਡਾ ਵੱਡਾ ਸ਼ਰਮਾ ਸੀ। ਅੱਛਾ, ਛੋਟਾ ਧੰਨਾ ਸੀ। ਅੱਛਾ, ਦੋ ਮੁੰਡੇ ਓਹਦੇ ਸਨ। ਜਿਹੜੇ ਉਹਨਾਂ ਦੇ ਮੁੰਡੇ ਨੇ ਸਾਰੇ ਤੁਹਾਡੇ ਬੇਲੀ ਸਨ? ਇਹ ਮੇਰੇ ਕੋਈ ਹਾਣੀ ਸਨ, ਕੋਈ ਮੇਰੇ ਨਾਲ ਵੱਡੇ ਸਨ, ਕੋਈ ਛੋਟੇ ਸਨ, ਜਿਹੜੇ ਮੈਂ ਨਾਲ ਰਹਾ ਨਾ। ਅੱਛਾ, ਜਿਹੜਾ ਚੰਗੀ ਹੋਸ਼ ਹੈ ਮੈਂ ਉਹਨਾਂ ਦੀ ਗੱਲ ਕਰ ਰਿਹਾ। ਸਹੀ ਹੈ। ਜਦੋਂ ਇਹ ਜਿਹੜੇ ਤੁਹਾਡੇ ਬੇਲੀ ਸਨ, ਜਦੋਂ ਉਹ ਇੱਥੋਂ ਗਏ, ਬੇਲੀ ਹਨ ਜਦੋਂ ਇੱਥੋਂ ਗਏ, ਤੇ ਤੁਹਾਨੂੰ ਮਿਲੇ ਹੋ ਕਿ ਯਾਰ ਅਸੀਂ ਚੱਲੇ ਹਾਂ? ਯਾਰਾਂ ਦੀਆਂ ਜ਼ਰਾ ਆਪਣੀਆਂ ਗੱਲਾਂ ਹੁੰਦੀਆਂ ਨੇ ਕਿ ਅਸੀਂ ਚੱਲੇ ਹਾਂ ਤੇ ਪੁੱਤਰ ਉਸ ਵੇਲੇ ਆਪਾਂ ਆਪੋ ਆਪਣੀ ਉਹਨਾਂ ਨੂੰ ਪਈ ਸੀ, ਕਿਸੇ ਨੂੰ ਕੁਝ ਨਹੀਂ ਸੀ। ਨਹੀਂ, ਜਦੋਂ ਤੁਸੀਂ ਦੱਸ ਦਿਓ ਨਾ, ਜਦੋਂ ਮਾਹੌਲ ਬਣਨ ਚ ਕੋਈ ਹਫ਼ਤਾ ਤੇ ਲੱਗਾ ਨਾ ਸੀ, ਜਿਹੜਾ ਸੀ ਨਾ ਉਸ ਵੇਲੇ ਖਤਮ ਹੋਇਆ ਸੀ ਰਾਤੋ ਰਾਤ, ਫਿਰ ਕੋਈ ਕਿਸੇ ਮੱਥੇ ਵੀ ਨਹੀਂ ਕੋਈ ਲੱਗਾ ਜਾਣ ਲੱਗਾ। ਅੱਛਾ, ਇਹਦੇ ਕਿਹੜੇ ਚਕਾ ਹੈ ਜਾਣ ਲੱਗੇ ਕੋਈ ਕਿਸੇ ਨੂੰ ਮਿਲੇ? ਤੇ ਬਾਅਦ ਚ ਜਦੋਂ ਤੁਸੀਂ ਦੱਸ ਦਿਓ ਇੱਕ ਤੁਹਾਡਾ ਬੇਲੀ ਆਇਆ ਸੀ ਪਰ ਤੁਹਾਡੇ ਨਾਲ ਉਹਦੀ ਮੁਲਾਕਾਤ ਨਹੀਂ ਹੋਈ, ਉਹ ਕੋਈ ਪੈਗਾਮ ਛੱਡ ਕੇ ਗਿਆ ਤੁਹਾਡੇ ਵਾਸਤੇ? ਤੁਹਾਡੇ ਵਾਸਤੇ ਕੋਈ ਪੈਗਾਮ ਛੱਡ ਕੇ ਗਿਆ ਕਿ ਰਹਿਮਤ ਡਾਰ ਕਹੀਂ? ਉਹ ਇਹਨੇ ਹੀ ਦੱਸਿਆ ਸੀ ਇੱਥੇ ਬੰਦਿਆਂ ਨੂੰ ਵੀ ਮੈਂ ਉਹ ਦੋਸਤ ਹੈ ਰਹਿਮਤ। ਅੱਛਾ, ਮੈਂ ਤਾਂ ਇਕੱਠੇ ਖੇਡਦੇ ਰਹਿਣਾ ਚਾਰਦੇ ਰਹਿਣਾ, ਇਹ ਨਹੀਂ ਗੱਲ ਦੱਸ ਗਿਆ ਸੀ, ਹੋਰ ਉਸ ਕੀ ਦੱਸਣਾ? ਉਹਦੇ ਬਾਅਦ ਕਦੀ ਨੀ ਆਏ ਕੋਈ ਐਸੇ ਕੋਈ ਮੁਲਾਕਾਤ? ਉਹ ਬਾਅਦ ਨਹੀਂ ਆਇਆ। ਅੱਛਾ, ਉਹਨਾਂ ਦਾ ਖੂਹ ਇਸ ਪਾਸੇ ਸੀ, ਉਹਦਾ ਨਾਂ ਸਰਦਾਰੂ ਸੀ, ਉਹਦਾ ਨਾਂ ਅੱਗੋਂ ਮੇਲੂ ਸੀ, ਮੇਲਾ ਸਿੰਘ। ਉਹ ਉਦੋਂ ਇੱਥੇ ਪਿੰਡ ਦਾ ਪੜ੍ਹਦਾ ਸੀ, ਨਾਲੇ ਡੰਗਰ ਚਾਰਦਾ ਹੁੰਦਾ ਸੀ ਆਪਣੇ। ਤੁਸੀਂ ਵੀ ਸਕੂਲ ਪੜ੍ਹੇ ਹੋ ਕੁਛ? ਮੈਂ ਕੋਈ ਨੀ ਪੜ੍ਹਿਆ ਪੁੜਿਆ, ਪਾਇਆ ਤੇ ਐਸੇ ਜੰਮਣ ਵਾਲਿਆਂ ਨਹੀਂ ਸੀ, ਪੜ੍ਹੇ ਐਵੇਂ ਬੰਦਾ ਪਿਆ ਕੇ। ਤੁਸੀਂ ਆਪਣੇ ਭੈਣ ਭਰਾਵਾਂ ਜਾਂ ਸਾਰਿਆਂ ਤੋਂ ਵੱਡੇ ਹੋ? ਅੱਛਾ, ਮਾਸ਼ਾਅੱਲਾ ਮਾਸ਼ਾਅੱਲਾ, ਸਹੀ ਬਹੁਤ ਹੋ ਗਿਆ ਜੀ। ਸੱਤ ਭਰਾ ਸੋ? ਨੌ ਅੱਠ ਭਰਾ। ਤੇ ਭੈਣਾਂ? ਭੈਣ ਇੱਕ ਸੀ। ਤੇ ਭੈਣ ਇੱਕ ਸੀ, ਭੈਣ ਜਿੰਦਾ ਜੇ? ਹਾਂ, ਭੈਣ ਛੋਟੀ ਹੈ ਸਾਰੀ। ਉਹ ਇਸੇ ਪਿੰਡ 'ਚ ਵਿਆਹੀ ਹੈ? ਨਹੀਂ, ਗੁਡਾਉਰ ਹੈ। ਤੁਹਾਡੇ ਉਹ ਮੇਰੇ ਨਾਨਾ ਬੂ ਦੀ ਜਿਹੜੀ ਭੈਣ ਸੀ ਉਹ ਤੁਹਾਡੇ ਇੱਕ ਭਰਾ ਦੇ ਨਾਲ ਵਿਆਹ ਸੀ, ਅਮਾਨੁੱਲਾ ਨਾਲ। ਹਾਂ, ਅਮਾਨੁੱਲਾ ਭਾਈ ਸੀ ਨਾ ਤੁਹਾਡਾ? ਆਹੋ। ਤੇ ਉਹ ਜਦੋਂ ਉਹ ਫੋਤ ਹੋਇਆ ਨਾ ਅਮਾਨੁੱਲਾ, ਸਾਨੂੰ ਇਹ ਨੀ ਸੀ ਪਤਾ ਕਿ ਸਾਡਾ ਰਿਸ਼ਤੇਦਾਰ ਹੈ ਜਾਂ ਕੀ ਹੈ, ਲੇਕਿਨ ਉਹ ਸਾਡੇ ਘਰ ਦੇ ਨਾ ਅੰਮੀ ਵਗੈਰਾ ਸਾਰੇ ਉਹ ਤੁਹਾਡੇ ਉਹਨਾਂ ਘਰਾਂ ਚ ਗਏ ਸਨ ਨਾ, ਉੱਥੇ ਡੈਡ ਬਾਡੀ ਪਈ ਸੀ। ਤੇ ਮੈਨੂੰ ਹੁਣ ਯਾਦ ਆਉਂਦਾ ਕਿ ਯਾਰ ਉਹ ਅੱਛਾ ਅੱਛਾ ਉਹ ਅਸੀਂ ਫਿਰ ਡਾਰਾਂ ਦੇ ਘਰ ਗਏ ਸਾਂ, ਹੁਣ ਤੇ ਉਹ ਸਾਰੇ ਰਿਸ਼ਤੇ ਸਮਝ ਚ ਆ ਗਏ ਨੇ ਨਾ। ਉਹ ਚੀਜ਼ ਇਹ ਸੀ, ਮੈਂ ਤੈਨੂੰ ਉਹ ਵੀ ਦੱਸਿਆ, ਅਰੇ ਆ ਜਾ ਸੀ ਨੇ ਤੁਹਾਡਾ ਨਾਲ ਸਾਡਾ। ਹਾਂਜੀ, ਇਹਦੀ ਭੈਣ ਸੀ ਮਾਨੁੱਲਾ ਦਾ ਘਰ। ਆਹੋ, ਮੈਨੂੰ ਪਤਾ ਹੈ। ਆਹੋ, ਤੇ ਉਹ ਫਿਰ ਉਦੋਂ ਅਸੀਂ ਗਏ ਸਨ, ਲੇਕਿਨ ਮੈਂ ਉਦੋਂ ਯਾਰ ਅੱਛਾ ਉਹ ਡਰ, ਹੁਣ ਤੇ ਉਹ ਪਤਾ ਚੱਲ ਗਿਆ ਨਾ ਕੀ ਰਿਸ਼ਤਾ ਸੀ ਕੀ ਤਾਲੁਕ ਸੀ, ਲੇਕਿਨ ਉਦੋਂ ਅਸੀਂ ਬੱਚੇ ਹੁੰਦੇ ਸਨ, ਲੇਕਿਨ ਮੈਨੂੰ ਉਦੋਂ ਪਤਾ ਜਦੋਂ ਫੋਤ ਹੋਏ। ਬਾਲਾਂ ਨੂੰ ਕੀ ਪਤਾ ਹੁੰਦਾ ਉਹ ਕਿਹੜੇ ਸਨ ਜੇ ਫੋਤ ਹੋਏ ਸਨ? ਇਹ ਮੇਰੇ ਖਿਆਲ ਫੋਤ ਹੁੰਦਾ ਹੈ ਨਾ ਨੂਰ ਤੋਂ ਬਾਅਦ ਫੋਤ ਹੋਏ ਨੇ, ਮੇਰੇ ਖਿਆਲ ਨਾਲ ਨਾ ਨੂਰ ਤੋਂ ਬਾਅਦ ਫੋਤ ਹੋਏ ਨੇ ਉਹ। ਪੱਕਾ ਖਿਆਲ ਨੇ ਮੈਨੂੰ ਨੂਰ ਦੇ, ਮੇਰਾ ਖਿਆਲ ਨੂਰ ਮਗਰੋਂ ਫੋਤ ਹੋਇਆ। ਅੱਛਾ, ਉਹ ਪਹਿਲਾਂ ਹੋਇਆ। ਹਰ ਚੀਜ਼ ਛੁੱਟੀ ਤੇ ਗਿਆ ਸਾਡੇ ਵੱਲ ਮਿਲਣ ਵਾਸਤੇ। ਅੱਛਾ, ਤੇ ਮੈਂ ਉਸ ਵੇਲੇ ਪਿੰਡ ਚ ਬਾਥਰੂਮ ਕਿਸੇ ਨੇ ਸੀ ਬਣਾਇਆ ਬਾਥਰੂਮ। ਅੱਛਾ, ਅੱਛਾ, ਮੈਂ ਘਰ ਆਪਣੇ ਵਿਵਾਹ ਨਾਲ ਪੁੱਟ ਕੇ ਤੇ ਗਲੀ ਚ ਸਹੀ ਉਹ ਬਾਥਰੂਮ ਬਣਾਇਆ ਸੀ, ਤੇ ਵੇਖ ਕੇ ਤੇ ਆਉਂਦਾ ਭਾ ਤੂੰ ਤੇ ਬਾਥਰੂਮ ਵੀ ਬਣਾ ਲਿਆ, ਪਿੰਡ ਚ ਤਾਂ ਸਾਰੇ ਚੌਧਰੀ ਜਿਹੜੇ ਨੇ ਜਿੰਨੇ ਕਿਸੇ ਦੇ ਘਰ ਨਹੀਂ, ਤੂੰ ਬਾਥਰੂਮ। ਮੈਂ ਕਿਹਾ ਪੁੱਤਰ ਵੀਰ ਮੇਰੇ ਆ, ਇਹ ਇੱਕ ਦਿਨ ਬਣਾਉਣਾ ਹੀ ਬਣਾਉਣਾ ਸੀ। ਮੈਂ ਕਿਹਾ ਹੁਣ ਕੰਮ ਸ਼ੁਰੂ ਕੀਤਾ ਹੈ, ਮੈਂ ਕਿਹਾ ਮਕਾਨ ਬਣਾਇਆ ਸੀ, ਦੋ ਕਮਰੇ ਬਣਾਏ ਨੇ, ਇੱਕ ਅੱਗੇ ਇੱਕ ਪਿੱਛੇ, ਇੱਥੇ ਪਹਿਲਾਂ ਬੈਠਕ ਬਣਾਈ ਸੀ ਫਿਰ ਪਿੱਛੇ। ਚਲੋ, ਇੱਕ ਗੱਲ ਦਾ ਹੋਰ ਪਤਾ ਲੱਗਾ, ਆਮ ਤੌਰ ਤੇ ਮੰਨੂ ਆਂਦੇ ਹੁੰਦੇ ਨੇ ਕਿ ਜਿਹੜਾ ਤੇਰਾ ਚਾਚਾ ਆਰਫ ਹੈ ਨਾ, ਉਹ ਇਸ ਪਿੰਡ ਚ ਗੇਂਦ ਬੱਲੇ ਨੂੰ ਉਹਨੇ ਮੁਤਾਰਫ ਕਰਾਇਆ, ਉਹ ਕਰਾਚੀਓਂ ਸਿੱਖ ਕੇ ਆਇਆ ਸੀ। ਅੱਛਾ, ਤੇ ਅੱਜ ਇਹ ਪਤਾ ਚੱਲਿਆ ਕਿ ਇਸ ਪਿੰਡ ਦੇ ਵਿੱਚ ਬਾਥਰੂਮ ਦੀ ਬੁਨਿਆਦ ਤੁਸਾਂ ਰੱਖੀ ਏ, ਹੈ? ਇਹ ਵੀ ਇੱਕ ਤਾਰੀਖ ਦਾ ਇੱਕ ਪਹਿਲੂ ਸਾਨੂੰ ਪਤਾ ਚੱਲ ਗਿਆ, ਕਿਉਂਕਿ ਵੇਖੋ ਜੇ ਸਾਡੇ ਵੱਡੇ ਨਹੀਂ ਰਹੇ ਤੇ ਅਸਾਂ ਵੀ ਨਹੀਂ ਰਹਿਣਾ, ਲੇਕਿਨ ਇੱਕ ਗੱਲ ਦਾ ਅੱਜ ਪਤਾ ਚੱਲਿਆ ਕਿ ਇਸ ਪਿੰਡ ਚ ਬਾਥਰੂਮ ਦੀ ਬੁਨਿਆਦ ਤੁਸਾਂ ਪਾਈ ਸੀ, ਹੈ? ਵਾਹ ਜੀ ਵਾਹ, ਜ਼ਬਰਦਸਤ, ਸਹੀ ਹੈ ਸਹੀ ਹੈ। ਤੇ ਇਹ ਨਾ ਨੂਰ ਦੀ ਕਿੰਨੀ ਕੁ ਉਮਰ ਸੀ ਜਦੋਂ ਫੋਤ ਹੋਏ ਨੇ?
ਨਾਨਾ ਨੂਰ ਦੀ ਉਮਰ ਕਿੰਨੀ ਸੀ ਜਿਹਨਾਂ ਫੋਤ ਹੋਏ ਨੇ? ਨੂਰ ਦੀ ਉਮਰ 40 ਤੋਂ ਥੱਲੇ ਹੀ ਸੀ। 35-36 ਸਾਲ ਉਮਰ ਅੱਛਾ ਮੈਨੂੰ ਯਾਦ ਹੋ ਜਾਗਾ ਜਦੋਂ ਫੋਤ ਹੋਏ ਨੇ ਨਾ ਮੈਂ ਉਹ ਡੈਡ ਬਾਡੀ ਦੇ ਨਾਲ ਉਹਦੇ ਤੇ ਆਇਆ ਸਾਂ ਐਂਬੂਲੈਂਸ ਦੇ ਨਾਲ ਅੱਬੂ ਦੇ ਨਾਲ ਆਇਆ ਸਾਂ ਮੀਓ ਸੱਤਾ ਚੋਂ। ਪਰ ਪੁੱਤਰੇ ਮੈਂ ਤੈਨੂੰ ਗੱਲ ਸੁਣਾਉਂਦਾ ਨੂਰ ਦਾ ਆਹੋ ਉਹ ਮੇਰਾ ਯਾਰ ਸੀ ਰਹਿਮਤ ਡਾਰ ਆਹੋ ਆਹਾ ਉਹ ਕਾਰੀਗਰ ਹੋ ਵੀ ਅੱਛਾ ਉਹ ਮੇਰਾ ਯਾਰ ਸੀ ਮੰਡੀਆਂ ਦੇ ਕੀ ਬਣਿਆ ਪਹਿਲਾਂ ਅੱਛਾ ਅੱਛਾ ਅੱਗੋਂ ਫਿਰ ਨਾ ਅਗਲਾ ਹਿੱਸਾ ਜਿਹੜਾ ਸੀ ਨਾ ਉਹਦਾ ਪਿੱਛਾ ਮੈਂ ਵੀ ਜਾਣਦਾ ਹਾਂ ਅੱਛਾ ਮੇਰਾ ਪਿੱਛਾ ਜਾਣਦਾ ਅੱਛਾ ਅਸੀਂ ਫਿਰ ਇੱਕ ਦੂਜੇ ਦੀ ਗੱਲ ਸੁਣਦੇ ਰਹੇ ਅੱਛਾ ਕੁਦਰਤ ਦੇ ਨਾਲ ਜਦੋਂ ਕੰਮ ਕੋਈ ਵੀ ਹੋਵੇ ਨਾ ਸਹੀ ਹੈ ਮੰਡੀ ਚ ਕਿਤੇ ਵੀ ਕੋਈ ਕੰਮ ਹੋਇਆ ਨਾ ਤੇ ਪੁੱਠੀਆਂ ਵਾਲੇ ਕੰਮ ਬੜਾ ਕਰਦੇ ਸਨ ਬੰਦਿਆਂ ਕੋਲ ਇਹ ਹੁਣ ਤੁਹਾਡੇ ਅੱਬੇ ਕੋਲ ਨਾ ਉਹਦੇ ਭਣੇਵੇਂ ਸਨ ਉਹਨਾਂ ਝੂਠੀ ਦਵਾਈ ਦੇ ਰੁਪਇਆ ਕੋਈ 100-150 ਲਾ ਲਏ ਉਹਨੇ ਅੱਛਾ ਉਹ ਮੇਰੇ ਕੋਲੋਂ ਆਣ ਕੇ ਪੈਸੇ ਦੇ ਅੱਛਾ ਆਧਾਰੇ ਮੰਗਦਾ ਰਿਹਾ ਜਾਣ ਕੇ ਅੱਛਾ ਮੈਨੂੰ ਵੱਟ ਚੜਿਆ ਮੈਂ ਕਿਹਾ ਵੀ ਇਹ ਹੁਣ 50-100 ਮੇਰੇ ਕੋਲ ਮੰਗਣ ਰਿਹਾ ਆ ਤੇ ਇਹਨਾਂ ਮੈਨੂੰ ਨਹੀਂ ਆਖਿਆ ਝੂਠੀ ਲੈ ਦੇ ਤੇ ਮੈਂ ਇਹਨਾਂ ਰੁਪਈਆ ਚੱਲੇ ਲੈਣੀ ਸੀ ਅੱਛਾ ਜਿਹੜੇ ਇਹਨਾਂ ਦੇ ਕੋਲ ਸਨ ਸਗੋਂ ਵੱਧ ਜਾਣੇ ਹਨ ਹੁਣ ਵਿਚੋਂ ਰੁਪਈਏ ਲਾ ਲੈਣੇ ਇਹਨਾਂ ਸਹੀ ਉਹ ਆਪਣਿਆਂ ਤੋਂ ਬਾਦਰ ਬਣ ਕੇ ਨਾ ਤੇ ਮੈਨੂੰ ਆਉਂਦੇ ਨੇ ਉਹ ਦਿੰਦਾ ਨਹੀਂ ਰੁਪਈਏ ਮੈਂ ਜਾ ਕੰਮ ਕਰ ਤੂੰ ਤੂੰ ਕੌਣ ਹੈ ਮੇਰੇ ਕੋਲ ਰੁਪਈਏ ਪੁੱਛਣ ਦੇ ਰੁਪਈਏ ਮੈਂ ਜਾ ਭਾਜਾ ਪਰਾ ਉਹ ਮੇਰੇ ਗੱਲ ਪੈ ਗਿਆ ਦੋਵੇਂ ਭਰਾ ਅੱਛਾ ਉਹ ਗੱਲ ਪੈ ਗਿਆ ਮੈਂ ਡਹਿ ਪਿਆ ਫਿਰ ਮੈਂ ਉਹਨਾਂ ਨੂੰ ਪਾ ਕੇ ਨਾ ਦੋਵੇਂ ਭਰਾ ਕਿਹਦੀ ਗੱਲ ਕੀਤੀ ਜੇ ਕਿਹਦੀ ਗੱਲ ਕੀਤੀ ਜੇ ਇਹ ਉਹਦੇ ਭਣੇਵੇ ਸਨ ਰਹਿਮਤ ਦੇ ਨੂਰ ਦਾ ਸਹੁਰਾ ਜਿਹੜਾ ਅੱਛਾ ਉਹਦੇ ਭਣੇਵੇ ਸਹੀ ਅੱਛਾ ਉਹ ਜਿਸ ਵੇਲੇ ਮੈਂ ਇੱਥੋਂ ਗਲਮੇ ਫੜ ਕੇ ਨਾ ਦੋ ਟੱਕਰਾ ਇੱਕ ਨੂੰ ਛੱਡੀਆਂ ਨਾ ਉਹ ਪਿਆ ਦੋ ਦੂਜੇ ਨੂੰ ਉਹ ਦੂਜਾ ਹੈਗਾ ਉਹਨੂੰ ਵੀ ਇੱਥੋਂ ਫੜਿਆ ਅੱਛਾ ਉਹਨੂੰ ਵੀ ਛੱਡੀਆਂ ਦੋਤਰ ਉਹ ਵੀ ਉਹ ਪਿਆ ਆ ਅੱਛਾ ਇਹਨੂੰ ਮੈਂ ਤੁਹਾਡੇ ਆਪਣਾ ਆਪੂ ਨੂੰ ਨਾ ਦਾਦੇ ਨੂੰ ਮੈਂ ਬਹੁ ਫੜ ਕੇ ਆ ਮੈਂ ਕਿਹਾ ਤੇਰਾ ਇਹਨਾਂ ਦਾ ਪਰਚਾ ਕਰਾਉਣਾ ਥਾਣੇ ਉਹ ਫੇਰ ਭੱਜੇ ਉਹਦੇ ਮਗਰ ਉਹਨੂੰ ਲੱਭ ਕੇ ਆਉਂਦਾ ਉਹਨੇ ਤਾਂ ਸਾਡੀ ਜਾਨ ਛਡਾ ਉਹਦੇ ਕੋਲ ਉਹ ਪੈ ਗਿਆ ਸਾਨੂੰ ਸਹੀ ਹੈ ਉਹ ਆਇਆ ਫੇਰ ਉਹਦਾ ਆਖਣ ਲੱਗਾ ਪੁੱਤਰ ਮੇਰੇ ਭਣੇਵੇਂ ਨਾਲ ਛੱਡ ਦੇ ਜਾਣ ਦੇ ਅੱਛਾ ਮੈਂ ਇਹਨਾਂ ਨੂੰ ਅੱਗੋਂ ਸਮਝਾ ਦੇ ਵੀ ਜਿੱਥੇ ਮੈਂ ਖੜਾ ਵਾਂ ਕੰਮ ਕਰਨ ਸਹੀ ਹੈ ਮੈਂ ਇਹਨਾਂ ਨੂੰ ਕੁਆਂਦਾ ਕੋ ਨਹੀਂ ਜੇ ਸਾਡੇ ਬੰਦੇ ਸੱਜਣ ਨੂੰ ਕਿਸੇ ਨੂੰ ਲੁੱਟਿਆ ਭਣੇਵੇਂ ਦਾ ਨਾਂ ਕੀ ਸੀ ਨਾਂ ਹੁੰਦਾ ਜੇ ਉਹਨਾਂ ਦਾ ਕਿਹਦਾ ਉਹ ਮੁੰਡਿਆਂ ਦੇ ਨਾਂ ਹੁੰਦੇ ਜੇ ਇੱਕ ਦਾ ਮਾਮਦਾ ਜੀ ਇੱਕ ਦਾ ਸ਼ਹੀਦਾ ਅੱਛਾ ਉਹ ਰੱਬ ਤੇਰਾ ਭਲਾ ਕਰੇ ਮੈਂ ਜੇ ਮੇਰੇ ਜਿਹੜੇ ਸੋਹਣੇ ਲੋਕ ਨੇ ਨਾ ਬੰਦੇ ਉਹਨਾਂ ਨੂੰ ਲੁੱਟਣ ਤੇ ਮੈਂ ਇਹਨਾਂ ਨੂੰ ਆਖਣਾ ਵਾਪਸ ਦਿਓ ਨਾ ਮੇਰੇ ਸੋਹਣੇ ਹੋਣ ਤੇ ਲਈ ਫਿਰ ਜੋ ਮਰਜ਼ੀ ਕਰਦੇ ਸਹੀ ਹੈ ਉਸ ਆਖਿਆ ਮਾਂ ਜੀ ਅੱਕੋ ਇਹਨਾਂ ਨੇ ਇਹਨੂੰ ਵੇਖ ਕੇ ਚਾਚੇ ਨੂੰ ਕੰਮ ਕਰਿਆ ਕਰੋ ਮੇਰਾ ਭਰਾ ਹੈ ਉਹ ਆਉਂਦਾ ਇਹ ਗੱਲ ਤੇ ਫਿਰ ਜਦੋਂ ਇਹ ਵਿਆਹ ਵੀ ਹੋ ਗਿਆ ਫਿਰ ਰਹਿਮਤ ਡਾਰ ਮੈਂ ਗੱਲ ਸੁਣਾਉਣ ਲੱਗਾ ਵਿਆਹ ਦੀ ਅੱਛਾ ਮੁੰਡੇ ਨੂੰ ਅੱਛਾ ਨੂਰ ਨੂੰ ਨੂਰ ਨੂੰ ਅੱਛਾ ਤੇ ਗੱਲ ਇਹ ਬਾਬਾ ਖਾਂ ਤੇ ਫੌਤ ਹੋ ਗਿਆ ਸੀ ਉਦੋਂ ਅੱਛਾ ਰਮਜ਼ਾਨ ਬਾਬਾ ਰਮਜ਼ਾਨ ਫੌਤ ਹੋ ਗਿਆ ਸਹੀ ਹੈ ਸਹੀ ਹੈ ਅੱਛਾ ਜਿਸ ਵੇਲੇ ਉਹ ਵੇਖਣ ਲਈ ਆਇਆ ਨਾ ਤੇ ਜਿਹੜਾ ਯਕੂਬ ਸੀ ਨਾ ਉਹਦਾ ਪੁੱਤਰ ਆਹੋ ਉਹ ਸਿਰ ਫੇਰ ਗਿਆ ਅੱਛਾ ਉਸ ਆਖਿਆ ਗਰੀਬ ਘਰ ਬੜਾ ਅੱਛਾ ਮੈਨੂੰ ਸ਼ਾਇਦ ਕੋਈ ਨਜ਼ਰ ਆਉਂਦੀ ਅੱਛਾ ਮੈਂ ਕਿਹਾ ਯਕੂਬ ਮੇਰੀ ਗੱਲ ਸੁਣ ਰਿਜਕ ਨੂੰ ਨਹੀਂ ਵੇਖੀਦਾ ਸਹੀ ਹੈ ਮੈਂ ਤੂੰ ਬੱਚਾ ਵੇਖ ਸਹੀ ਹੈ ਮੈਂ ਬੱਚਾ ਨੇ ਕੇ ਔਰ ਨੌਕਰੀ ਤੇ ਲੱਗ ਗਿਆ ਆ ਤੇਰੀ ਭੈਣ ਰੋਟੀ ਖਾਏਗੀ ਉਦੋਂ ਬਾਹਰ ਨਹੀਂ ਸੀ ਗਿਆ ਨੂਰ ਮੁਹੰਮਦ ਨਾ ਨਾ ਅਜੇ ਬਾਹਰ ਨਹੀਂ ਸਹੀ ਹੈ ਮੈਂ ਕਿਹਾ ਗੱਲ ਇਹ ਤੇਰੀ ਭੈਣ ਰੋਟੀ ਰੱਜ ਕੇ ਖਾਏਗੀ ਸਹੀ ਹੈ ਬੱਚਾ ਬਹੁਤ ਨੇਕ ਹੈ ਅੱਛੇ ਕੰਮ ਕਰਦਾ ਸਹੀ ਨੇਕ ਕੰਮ ਕਰਦਾ ਬਾਦ ਨਹੀਂ ਤੁਹਾਨੂੰ ਲਾਮਾ ਨਹੀਂ ਆਵੇਗਾ ਤੇ ਤੂੰ ਰਿਸ਼ਤਾ ਕਰ ਜਾ ਸੋਚ ਸਾਰੀ ਕੇ ਫਿਰ ਵੱਡੇ ਦੇ ਰਾਤ ਰਿਹਾ ਵੱਡੇ ਦੇ ਮੈਨੂੰ ਆਉਂਦਾ ਲਿਆ ਮੈਂ ਭਾ ਤੇਰੇ ਸਿਰ ਤੇ ਕਰ ਹਾਂ ਕਰ ਚੱਲਿਆ ਨਹੀਂ ਜੇ ਮੈਂ ਕੋਈ ਸੀ ਮੈਂ ਟੁਰ ਜਾਣਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਕਿਹਾ ਜਿਸ ਦਿਨ ਤੇਰੀ ਭੈਣ ਨੂੰ ਤਕਲੀਫ ਹੋਵੇ ਮੈਨੂੰ ਸੱਦ ਲੈ ਸਹੀ ਹੈ ਅੱਛਾ ਉਹ ਵੱਡੀ ਸੀ ਫਕੀਰ ਮਾਮਨ ਦੇ ਘਰ ਆਹੋ ਅੱਛਾ ਉਹ ਫਕੀਰ ਮਾਮਨ ਮੈਂ ਜਾਣਦਾ ਹਾਂ ਉਹ ਭੈਣ ਇਹਦੀ ਮੈਨੂੰ ਜਾਣਦੀ ਸੀ ਅੱਛਾ ਮੈਂ ਕਿਹਾ ਜੇ ਬਹੁਤੀ ਗੱਲ ਪੁੱਛੇ ਫਕੀਰ ਮਾਮਨ ਨੂੰ ਪੁੱਛ ਲਿਆ ਜਾ ਕੇ ਸਹੀ ਹੈ ਮੈਂ ਕੋਈ ਉਹਦੇ ਭੁਲੇਖੇ ਵਾਲੇ ਨੀ ਕਰਨੀ ਯਕੂਬ ਗੱਲ ਮੈਂ ਕਿਹਾ ਮੈਂ
ਇਸ ਘਰ ਚ ਕੋਈ ਸ਼ੈ ਨੀ ਅਦਾਲ ਮੈਂ ਤੈਨੂੰ ਆਖਾਂ ਬੜਾ ਕੁਝ ਏ ਸਿਰਫ ਮੁੰਡਾ ਮੈਂ ਤੈਨੂੰ ਆਨਾ ਨੇਕ ਤੇ ਤੇਰੀ ਭੈਣ ਭੁੱਖੀ ਨਹੀਂ ਰਹੇਗੀ ਉਹਨੇ ਆਖਿਆ ਜਾ ਫਰਮਾਨ ਦਾ ਜਿਸ ਪਰ ਭਰ ਜਾਣ ਐਸਾ ਰੇਸ਼ਾ ਹੋਇਆ ਸੁਣਨ ਚ ਵੀ ਇਹੀ ਆਉਂਦਾ ਸੁਣਿਆ ਤਾਂ ਇਹ ਵੀ ਦਾਦਾ ਜੀ ਕਿ ਇਸੇ ਤਰ੍ਹਾਂ ਹੀ ਜਿਵੇਂ ਕਹਿੰਦੇ ਮੈਂ ਆਪਣੇ ਗੱਲ ਲੜਾਈ ਪਾ ਲੈਂਦਾ ਰਿਹਾ ਅੱਛਾ ਮੈਨੂੰ ਹੁਣ ਤੁਸੀਂ ਇਹ ਦੱਸੋ ਕਿ ਮਾਸ਼ਾਅੱਲਾ 90-95 ਸਾਲ ਤੁਹਾਡੀ ਉਮਰ ਹੋ ਗਈ ਹੈ ਇੱਕ ਜ਼ਿੰਦਗੀ ਸਾਰੀ ਤੁਸੀਂ ਹਲੇ ਵੀ ਮਾਸ਼ਾਅੱਲਾ ਆਵਾਜ਼ ਫਿੱਟ ਲੱਗ ਰਹੀ ਸਿਰਫ ਸ਼ਾਇਦ ਉੱਚਾ ਥੋੜਾ ਸੁਣਦੇ ਹੋ ਨਾ ਤੇ ਹੁਣ ਮੈਨੂੰ ਦੱਸੋ ਕਦੀ ਹੁਣ ਬੈਠੇ ਹੋਵੋ ਲੇਟੇ ਹੋਵੋ ਇਕੱਲੇ ਇਨਸਾਨ ਬੀਵੀ ਤੁਹਾਡੀ ਜ਼ਿੰਦਾ ਹੈ ਅੱਛਾ ਤੇ ਮੈਨੂੰ ਦੱਸੋ ਕਿ ਜਦੋਂ ਤੁਸੀਂ ਕਦੀ ਮਾਜ਼ੀ ਦੇ ਵਿੱਚ ਕਿਉਂਕਿ ਸਾਡੇ ਦਾਦਾ ਦਾਦੀ ਅਕਸਰ ਦੱਸਦੇ ਹਨ ਪੁੱਤਰ ਮੈਂ ਤੇ ਸਾਰੀ ਸਹੀ ਰਾਤ ਸੁਣਦੀ ਨਹੀਂ ਮੈਨੂੰ ਖਿਆਲ ਹੀ ਆਉਂਦੇ ਰਹਿੰਦੇ ਨੇ ਕਿ ਕਿਵੇਂ ਬਚਪਨ ਗੁਜ਼ਰਿਆ ਸਾਰਾ ਇਨਸਾਨ ਹੈ ਨਾ ਤੇ ਤੁਸੀਂ ਵੀ ਕਦੀ ਇਸ ਤਰ੍ਹਾਂ ਪੁਰਾਣੀਆਂ ਯਾਦਾਂ ਤੇ ਖੋ ਜਾਂਦੇ ਹੋ ਸਾਰੀ ਸਹੀ ਰਾਤ ਨੀਂਦਰ ਨਾ ਪੈਂਦੀ ਬੱਚੂ ਜਿਹੜਾ ਵਕਤ ਹੁੰਦਾ ਨਾ ਇਨਸਾਨ ਤੇ ਆਉਂਦਾ ਸਹੀ ਹੈ ਜਿਹੜਾ ਦਿਨ ਚੜ੍ਹਦਾ ਉਹ ਲੰਘ ਜਾਂਦਾ ਸਹੀ ਹੈ ਕੁਝ ਦਿਨ ਪਰੇਸ਼ਾਨੀ ਦੇ ਬੰਦਾ ਵੇਂਦਾ ਸਹੀ ਹੈ ਕੁਝ ਦਿਨ ਅੱਛੇ ਵੇਂਦਾ ਸਹੀ ਹੈ ਜਦੋਂ ਅੱਛੇ ਵੇਂਦਾ ਹੋਵੇ ਤੇ ਪਿਛਾਂ ਧਿਆਨ ਮਾਰੇ ਤੇ ਆਖੀਦਾ ਮੇਰੇ ਤੇ ਆ ਮੁਸੀਬਤ ਆਈ ਮੇਰੇ ਤੇ ਆ ਮੁਸੀਬਤ ਆਈ ਕੀ ਆਂਦਾ ਸਹੀ ਹੈ ਉਹ ਬੰਦੇ ਨੂੰ ਗੱਲ ਯਾਦ ਆਉਂਦੀ ਰਹਿੰਦੀ ਹੈ ਤੇ ਜਿਹੜਾ ਬੰਦਾ ਯਾਦ ਕਰੇਗਾ ਨਾ ਆਪਣੀ ਗਰੀਬਤ ਉਹ ਬੰਦਾ ਥੜੇਗਾ ਕਦੀ ਨਹੀਂ ਉਹ ਬੰਦਾ ਥਿੜਦਾ ਨਹੀਂ ਜੇ ਸਕਣਾ ਨਾ ਮੈਂ ਅਮੀਰ ਹੀ ਪੈਦਾ ਹੋਇਆ ਵਾ ਉਹ ਕਦੇ ਨਾ ਕਦੀ ਥਿੜ ਜਾਏਗਾ ਇਹ ਵੀ ਤੈਨੂੰ ਦੱਸਾਂ ਅੱਛਾ ਸਾਨੂੰ ਤੇ ਜਿੰਨੀ ਕੁ ਸਮਝ ਅਸੀਂ ਉਹ ਗੱਲ ਬਚਾ ਕਰਦੇ ਬਣਾਓ ਪਿਕਚਰ ਸਾਨੂੰ ਕਰ ਦੋ ਅੱਛਾ ਉਹ ਮੇਰੇ ਤੋਂ ਛੋਟੇ ਨੂੰ ਨਾ ਤੀਸਰੇ ਥਾਂ ਸਲਾਮਿਆਂ ਨੂੰ ਗਾਲਾਂ ਕੱਢੀ ਜੋ ਅੱਛਾ ਮੈਂ ਹਾਂ ਚਾਚਾ ਉਹਨੇ ਗਾਲਾਂ ਰੋ ਪਿਆ ਕੱਢ ਤੇ ਗੁੱਸੇ ਨਾਲ ਗਾਲਾਂ ਨਹੀਂ ਕੱਢੀ ਸਹੀ ਅੱਛਾ ਉਹ ਅਸੀਂ ਥੋੜੇ ਜਿਹਾ ਡੰਗੇ ਹੋ ਗਏ ਅੱਛਾ ਉਹ ਡੰਗੇ ਹੋ ਗਏ ਜੇ ਸਲੇ ਤੇ ਉਧਰੋਂ ਬਾਬੇ ਰਮਜਾਨ ਨੇ ਉੱਥੇ ਲੜਾਈ ਕਰਦੇ ਨਿਕਲੇ ਨਾ ਪਰ ਬੰਦੇ ਪੰਜ ਸੱਤ ਜਿਹੜਾ ਸੀ ਨਾ ਮਲਕ ਨਜ਼ੀਰ ਇਹ ਆਂਦਾ ਭਰਾ ਅੱਲਾ ਤੇ ਆ ਉੱਥੇ ਅਰਦੀਆਂ ਖਾਣ ਜਾਣਾ ਹੈ ਲੋਕਾਂ ਕੋਲ ਡੰਡੇ ਖਾਣੇ ਨਾ ਇਹਨਾਂ ਮੁੰਡਿਆਂ ਨੂੰ ਨਾਲ ਲੈ ਲਈਏ ਉਸ ਆਖਿਆ ਅਸੀਂ ਗਾਲਾਂ ਪੈ ਰਹੀਆਂ ਸਨ ਜਿਨ੍ਹਾਂ ਨੂੰ ਗਾਲਾਂ ਪੈ ਰਹੀਆਂ ਸਨ ਮੈਨੂੰ ਆਉਂਦਾ ਪੁੱਤਰ ਮੈਂ ਕਿਹਾ ਅਸੀਂ ਕੀ ਲੈਣ ਜਾਂਦੇ ਜਦੋਂ ਤੁਹਾਡਾ ਤੁਸੀਂ ਸਾਨੂੰ ਕੁਆਣਾ ਨੀ ਚਾਹੀਦਾ ਉਸ ਗੱਲ ਨੂੰ ਛੱਡ ਉਹ ਆ ਕੇ ਨੀ ਬਣਾਂਗੇ ਅੱਗੇ ਲੱਗੋ ਅਸੀਂ ਫਿਰ ਚਾਰੇ ਮੈਂ ਵੀ ਮਾਨੁੱਲਾ ਸਨਾਉਲਾ ਦੁਪਹਿਰ ਅਸੀਂ ਸਾਰੇ ਟੁਰ ਗਏ ਫਿਰ ਚਲੋ ਜੋ ਵੀ ਹੋ ਗਿਆ ਹੋਇਆ ਉੱਥੇ ਲੜਾਈ ਝਗੜਾ ਬੰਦ ਹੋ ਗਿਆ ਸੀ ਪਿਛਾਂ ਆ ਗਿਆ ਫਿਰ ਆ ਰਹੇ ਉੱਥੋਂ ਤੇ ਚੀਜ਼ ਇਹ ਹੁੰਦੀ ਹੈ ਵਕਤ ਵਕਤ ਦੀ ਬੇਟਾ ਖੇਡ ਅੱਜ ਨਵੀਂ ਖੇਡ ਕੋਈ ਨਹੀਂ ਅੱਜ ਜਿਹੜਾ ਪੰਗਾ ਕਹੇ ਪਾਉਣਾ ਨਾ ਕਹਿੰਦਾ ਉਹ ਗਲਤ ਪਾਉਂਦਾ ਇਹ ਉਹ ਜਿਹੜੇ ਅਸਾਂ ਵਕਤ ਲੰਘਾਇਆ ਨਾ ਉਹ ਕੁਝ ਹੋਰ ਸਨ ਅੱਛਾ ਤੇ ਜਿਹੜਾ ਸੀ ਨਾ ਆਪਣਾ ਈਦਾ ਉਹ ਪਾਣੀ ਲੈਣ ਗਿਆ ਸੀ ਅੱਛਾ ਨੂਰ ਦਿਨ ਕਣਕ ਵੜ ਲੈ ਕੇ ਅੱਛਾ ਉਹ ਅੱਗੇ ਗਿਆ ਤਾਂ ਢਾਡਾ ਖੂਹ ਹੀ ਡਿੱਗ ਪਿਆ ਆ ਅੱਛਾ ਇੱਥੇ ਇੱਕ ਸਤਰ ਦੀ ਖੋਖੜ ਸੀ ਉਹਦਾ ਸੀ ਉਹ ਅੱਛਾ ਉਸ ਆਖਿਆ ਬਾਬਾ ਕਿਹਾ ਝੱਲਾਂ ਟੁੱਟ ਗਿਆ ਢਾਗਾ ਖੂਹ ਹੀ ਡਿੱਗ ਪਿਆ ਅੱਛਾ ਉਹ ਵੇਖਿਆ ਧਿਆਨ ਮਾਰਿਆ ਢਾਗਾ ਵੇਚ ਤਰਿਆ ਪਿਆ ਵਾ ਮੈਂ ਇਹਨੂੰ ਰੱਸਾ ਪਾ ਕੇ ਬੰਨਣਾ ਅੱਛਾ ਇਹ ਪਿੰਡ ਜਾਣਾ ਬੰਦੇ ਲਿਆਉਣਾ ਤੇ ਫੇਰ ਅੱਛਾ ਉਸ ਆਖਿਆ ਇਹਨੂੰ ਰੱਸਾ ਸਿੰਘਾਂ ਨੂੰ ਪਾ ਕੇ ਬੰਨ ਤੇ ਸਹੀ ਅੱਛਾ ਉਹ ਵੱਲ ਖੋਲੀ ਉਹ ਪੰਜਾਬੀ ਵਿੱਚ ਵੜਿਆ ਪਿੰਡਾਂ ਰਾਜ ਸਰਕੋ ਦੇ ਸਿੰਘਾਂ ਨੇ ਰੱਸਾ ਪਾਇਆ ਉਹਨੂੰ ਝੱਲਾਂ ਨਾਲ ਬੰਨ ਦਿੱਤਾ ਉਹ ਆਉਂਦਾ ਰੱਸੇ ਲਿਆ ਕੋ ਦੋਤਰਾ ਉਹ ਪੰਜਾਲੀਆਂ ਦਾ ਵੱਲਾਂ ਹੁੰਦੀਆਂ ਹਨ ਉਹ ਲਿਆਦੀਆਂ ਦੋਤਰਾ ਲਾ ਕੇ ਤੇ ਉਹਨੇ ਆਪਣੇ ਭਰਾ ਛੋਟੇ ਨੂੰ ਆਵਾਜ਼ ਮਾਰੀ ਨੂਰਦੀਨ ਨੂਰਦੀਨ ਬਣਾਇਆ ਉਹ ਗਏ ਰੱਸਾ ਪਾ ਕੇ ਨਾ ਢਗੇ ਨੂੰ ਤੇ ਦੋਵਾਂ ਭਰਾਵਾਂ ਢਗਾ ਖੂਹ ਚੋਂ ਖਿੱਚਿਆ ਜਿੱਥੇ ਚਿੱਤੀ ਤੀ ਬੰਦੇ ਲਾ ਕੇ ਡੰਗਰ ਕੱਢ ਗਏ ਉਹ ਸ਼ਾਮ ਨੂੰ ਜੇ ਘਰ ਆਇਆ ਨਾ ਇੱਕ ਉਹਨਾਂ ਦੀ ਭੈਣ ਸੀ ਉਹਨਾਂ ਤੋਂ ਵੱਡੀ ਸੀ ਜਿੰਨੀ ਗੱਲ ਸੁਣੀ ਕਰੀ
ਉਹ ਮਾਂ ਨੂੰ ਪੁੱਛਦਾ ਹੈ ਮਾਂ ਮੇਰੇ ਨਾਲ ਰੋਟੀ ਵੀ ਤੂੰ ਇਹਨੂੰ ਨੂਰ ਗਈ ਨੂੰ ਚੰਗੀ ਦੇਣੀ ਹੈ ਹਰ ਸ਼ਹਿ ਚੰਗੀ ਖਵਾਉਣੀ ਹੈ ਤੇ ਅੱਜ ਆਹ ਢੱਗਾ ਦੋਵਾਂ ਭਰਾਵਾਂ ਖਿੱਚਿਆ ਤੇ ਚਲੋ ਰਸਾ ਨੀ ਮਾਂ ਕਿਉਂ ਰਹਿੰਦਾ ਉਹ ਆਉਂਦਾ ਜੀ ਪੁੱਤਰ ਛੱਡ ਦੇ ਜੀ ਉਹਦੀਆਂ ਗੱਲਾਂ ਨਹੀਂ ਮਾਵਾਂ ਨੂੰ ਕੋਈ ਉਸਦਾ ਕਹਿ ਨਹੀਂ ਮਾਂ ਮੈਂ ਜ਼ਰੂਰ ਪੁੱਛਣੀ ਉਸਦਾ ਕਿਹਾ ਜ਼ਰੂਰ ਪੁੱਛਣੀ ਆਇਆ ਹੋਇਆ ਉਸਦਾ ਕਿਹਾ ਬੱਚਾ ਜਿੱਦਾਂ ਤੇਰੀ ਭੈਣ ਪੈਦਾ ਹੋਈ ਸੀ ਮੈਂ ਤਾਂ ਕਰੂ ਇੱਥੇ ਕੋਈ ਜਨਾਨੀ ਨਹੀਂ ਹੈ ਉਹਨੂੰ ਅਨੁਪਾਉ ਫੜ ਲੈਂਦਾ ਤੇ ਜਾ ਨਹੀਂ ਸਕਦੀ ਭੈਣ ਤੁਹਾਡੀ ਅੱਛਾ ਤੇ ਜਿੱਦਣ ਤੂੰ ਪੈਦਾ ਹੋਇਆ ਉਦਣ ਮੈਂ ਤਾਂ ਕਰੂ ਸਹੀ ਸਾ ਜਿੱਦਣ ਇਹ ਨੂਰਦੀਨ ਪੈਦਾ ਹੁੰਦਾ ਉਦਣ ਮੈਨੂੰ ਵੱਡਾ ਤਾਪ ਚੜ੍ਹਦਾ ਸੀ ਮਹੀਨਾ ਹੋ ਗਿਆ ਸੀ ਡੇਢ ਤਾਪ ਚੜ੍ਹਦੇ ਨੇ ਅੱਛਾ ਉਹ ਜਿਸ ਵੇਲੇ ਪੈਦਾ ਹੋ ਪਿਆ ਮੇਰੇ ਘਰ ਤੇ ਮੈਂ ਇਹਨੂੰ ਦੁੱਧ ਨਹੀਂ ਸੀ ਪਿਆਇਆ ਦੁੱਧ ਗਾਂ ਦਾ ਪਿਆਂਦੀ ਸਾਂ ਇਹਨੂੰ ਤੇ ਮੇਰਾ ਜਿੱਦਣ ਬੁਖਾਰ ਲੱਥ ਆਇਆ ਤੇ ਮੈਂ ਮਹੀਨਾ ਦੇ ਬੁਖਾਰ ਤੋਂ ਮਗਰੋਂ ਵੀ ਦੁੱਧ ਨਹੀਂ ਪਿਆਇਆ ਤਿੰਨ ਮਹੀਨੇ ਦੁੱਧ ਇਹਨੂੰ ਮੈਂ ਨਹੀਂ ਪਿਆਇਆ ਉਹ ਤਾਕਤ ਇਹਦੇ ਵਿੱਚ ਤੇਰੇ ਨਾਲੋਂ ਘੱਟ ਹੈ ਉਹ ਪੂਰੀ ਨਹੀਂ ਹੋ ਸਕਦੀ ਜਿੰਨਾ ਮਰਜ਼ੀ ਮੈਂ ਪਾਉਂ ਜਿਹੜੀ ਮੇਰੇ ਦੁੱਧ ਦੀ ਤਾਕਤ ਸੀ ਉਹ ਘੱਟ ਹੈ